नमस्कार दोस्तों, मैं थोड़ा अपना वरुण VMP कमर्स हाउस मलेरकोटला तो इंडियन इकोनॉमिक्स दा चैप्टर नंबर 6 न्यू इकोनॉमिक पॉलिसी या तुसी कह लो इकोनॉमिक रिफॉर्म्स 1991 ਦੇ ਲਾਸਟ ਵੀਡੀਓ ਦੇ ਵਿੱਚ ਅਸੀਂ ਲਿਬਰਲਾਈਜੇਸ਼ਨ ਨੂੰ ਕੰਪਲੀਟ ਕਰ ਲਿਆ ਸੀਗਾ। ਹੁਣ ਅਸੀਂ ਪ੍ਰਾਈਵੇਟਾਈਜੇਸ਼ਨ ਐਂਡ ਗਲੋਬਲਾਈਜੇਸ਼ਨ ਇਸ ਚੈਪਟਰ ਦੀ ਅਗਲੀ ਵੀਡੀਓ ਤੇ ਵੱਲ ਜਾਣਾ। ਇਕਨੋਮਿਕ ਰਿਫਾਰਮ ਸਿੰਸ 1991 ਜਾਂ ਨਿਊ ਇਕਨੋਮਿਕ ਪੋਲਿਸੀ ਇਸ ਚੈਪਟਰ ਨੂੰ ਅਸੀਂ ਬੋਲਦੇ ਹਾਂ, ਜਿਹਦੇ ਵਿੱਚ ਤਿੰਨ ਮੇਜਰ ਸਟੈਪ ਚੱਕੇ ਸੀ। ਅਸੀਂ ਲਾਸਟ ਟਾਈਮ ਗੱਲ ਕਰੀ ਸੀ LPG ਦੀ, ਲਿਬਰਲਾਈਜੇਸ਼ਨ, ਗਲੋਬਲਾਈਜੇਸ਼ਨ ਐਂਡ ਪ੍ਰਾਈਵੇਟਾਈਜੇਸ਼ਨ। ਚਲੋ ਪ੍ਰਾਈਵੇਟਾਈਜੇਸ਼ਨ ਸੈਕਿੰਡ ਨੰਬਰ ਤੇ ਬੋਲਣਾ ਸੀ, ਗਲੋਬਲਾਈਜੇਸ਼ਨ ਲਾਸਟ ਤੇ ਆ ਗਿਆ। ਠੀਕ ਹੈ, ਤਾਂ ਬੱਚੇ ਹੁਣ ਅਸੀਂ ਗੱਲ ਕਰਾਂਗੇ ਪ੍ਰਾਈਵੇਟਾਈਜੇਸ਼ਨ ਦੀ। ਪ੍ਰਾਈਵੇਟਾਈਜੇਸ਼ਨ ਦਾ ਸਿੰਪਲੀ ਮੀਨਿੰਗ ਇਹ ਹੈ ਕਿ ਗਵਰਨਮੈਂਟ ਜਿਹੜੀ ਹੈਗੀ ਹੈ ਕੁਛ ਸੈਕਟਰ ਜਿਹੜੇ ਬਹੁਤ ਪਹਿਲਾਂ ਗਵਰਨਮੈਂਟ ਨੇ 17 ਸੈਕਟਰ ਆਪਣੇ ਕੋਲ ਰੱਖੇ ਹੋਏ ਸੀਗੇ, ਉਹ ਘਟਾ ਕੇ 8 ਸੈਕਟਰ ਕਰ ਲਏ ਸੀਗੇ, ਜਿਹਦੇ ਵਿੱਚ ਪਬਲਿਕ ਕੰਪਨੀਜ਼ ਹੀ ਉਸ 8 ਬਿਜ਼ਨਸਿਸ ਦੇ ਵਿੱਚ ਐਂਟਰ ਹੋ ਸਕਦੀਆਂ ਸੀ, ਉਸ 8 ਸੈਕਟਰ ਦੇ ਵਿੱਚ ਜਾਂ 8 ਮੇਜਰ ਬਿਜ਼ਨਸ ਸੀ। ਲੇਕਿਨ ਹੌਲੀ ਹੌਲੀ ਅਸੀਂ ਇਹਨਾਂ ਨੂੰ ਘਟਾ ਕੇ 2 ਤੱਕ ਲਿਆਤਾ। ਰੇਲਵੇ ਦੀ ਅਸੀਂ ਗੱਲ ਕਰ ਰਹੇ ਸੀ ਕਿ ਰੇਲਵੇ ਜਿਹੜੀ ਹੈਗੀ ਹੈ ਉਹ ਹਾਲੇ ਪਬਲਿਕ ਹੈ। ਡਿਫੈਂਸ ਜਿਹੜੀ ਹੈਗੀ ਹੈ, ਰੇਲਵੇ ਦੇ ਨਾਲ ਇੱਕ ਪੁਆਇੰਟ ਹੋਰ ਸੀਗਾ, ਅਸੀਂ ਲਾਸਟ ਟਾਈਮ ਪੜ੍ਹਿਆ ਸੀ, ਨਹੀਂ ਲਾਸਟ ਟਾਈਮ ਨਹੀਂ ਪੜ੍ਹਿਆ, ਹਾਲੇ ਆਪਾਂ ਨੇ ਅੱਗੇ ਪੜ੍ਹਨਾ ਇਸ ਚੀਜ਼ ਨੂੰ। ਠੀਕ ਹੈ, ਚਲੋ ਜਦੋਂ ਆਊਗਾ ਆਪਾਂ ਦੇਖ ਲਾਂਗੇ ਉਸ ਚੀਜ਼ ਨੂੰ। ਗਲੋਬਲਾਈਜੇਸ਼ਨ ਆ ਗਿਆ, ਉਸ ਤੋਂ ਬਾਅਦ ਤਾਂ ਅਗਲਾ ਆਪਣੇ ਕੋਲ ਪੁਆਇੰਟ ਤਾਂ ਅਸੀਂ ਕਰਦੇ ਹਾਂ ਇਹਦੇ ਚੈਪਟਰ ਦੇ ਵਿੱਚ ਅੱਗੇ। ਠੀਕ, ਐਟੋਮਿਕ ਐਨਰਜੀ ਐਂਡ ਰੇਲਵੇ ਸੀਗਾ। ਠੀਕ ਹੈ, 2 ਸੈਕਟਰ ਦੇ ਵਿੱਚ ਜਾ ਹਲੇ ਵੀ ਗਵਰਨਮੈਂਟ ਹੈ, ਮਤਲਬ ਪਬਲਿਕ ਸੈਕਟਰ ਹੈ, ਬਾਕੀ ਸਭ ਕੰਮਾਂ ਦੇ ਵਿੱਚ ਸੌਰੀ ਪ੍ਰਾਈਵੇਟ ਪਲੇਅਰਸ ਆ ਚੁੱਕੇ। ਪ੍ਰਾਈਵੇਟਾਈਜੇਸ਼ਨ ਦਾ ਸਿੰਪਲ ਮੀਨਿੰਗ ਹੈ ਕਿ ਪ੍ਰਾਈਵੇਟ ਪਲੇਅਰਸ ਨੂੰ ਐਂਟਰ ਕਰ ਦੇਣਾ ਬਿਜ਼ਨਸਿਸ ਦੇ ਵਿੱਚ, ਸੈਕਟਰਸ ਦੇ ਵਿੱਚ, ਉਹ ਏਰੀਆਜ਼ ਦੇ ਵਿੱਚ ਜਿੱਥੇ ਪਹਿਲਾਂ ਓਨਲੀ ਗਵਰਨਮੈਂਟ ਦਾ ਵਰਚਸਵ ਸੀ, ਮੋਨੋਪੋਲੀ ਸੀ, ਗਵਰਨਮੈਂਟ ਹੀ ਰਾਜ ਕਰਦੀ ਸੀਗੀ। ਤਾਂ ਪ੍ਰਾਈਵੇਟਾਈਜੇਸ਼ਨ ਇੱਕ ਐਸਾ ਪ੍ਰੋਸੈਸ ਹੈ ਜਿਹਦੇ ਵਿੱਚ ਓਨਰਸ਼ਿਪ ਪ੍ਰਾਈਵੇਟ ਲੋਕਾਂ ਨੂੰ ਦੇ ਦਿੱਤੀ ਜਾਂਦੀ ਹੈ। ਸਟੇਟ ਦੇ ਪਾਵਰ ਦੇ ਵਿੱਚ ਜੋ ਚੀਜ਼ ਹੁੰਦੀ ਹੈ ਉਸਨੂੰ ਸਟੇਟ ਦੇ ਪਾਵਰ 'ਚ ਨਹੀਂ ਰਹਿਣ ਦਿੱਤਾ ਜਾਂਦਾ। ਇਸ ਨੂੰ ਅਸੀਂ ਡਿਸਇਨਵੈਸਟਮੈਂਟ ਨਾਲ ਵੀ ਬੋਲਦੇ ਹਾਂ ਕਿ ਡਿਸਇਨਵੈਸਟਮੈਂਟ ਕਰਤੀ। ਠੀਕ ਹੈ, ਤਾਂ ਗਵਰਨਮੈਂਟ ਹੌਲੀ ਹੌਲੀ ਵਿਡਰੋਲ ਕਰਦੀ ਹੈ, ਇੱਕੋ ਦਮ ਹੀ ਨਹੀਂ ਕਰਦੀ। ਲੇਕਿਨ ਕਈ ਬਿਜ਼ਨਸ ਦੇ ਵਿੱਚ ਆਲਰੇਡੀ ਗਵਰਨਮੈਂਟ ਦਾ 51% ਸ਼ੇਅਰ ਹੁੰਦਾ, ਗਵਰਨਮੈਂਟ ਨੂੰ ਕੁਝ ਪਰਸੈਂਟੇਜ ਘਟਾ ਦਿੰਦੀ ਹੈ, ਜਿਹਦੇ ਨਾਲ ਗਵਰਨਮੈਂਟ ਦਾ ਕੰਟਰੋਲ ਉਸ ਬਿਜ਼ਨਸ ਤੋਂ, ਉਸ ਸੈਕਟਰ ਤੋਂ, ਉਸ ਪਬਲਿਕ ਸੈਕਟਰ ਅੰਡਰਟੇਕਿੰਗ ਤੋਂ ਰਿਮੂਵ ਹੋ ਜਾਂਦਾ ਔਰ ਪ੍ਰਾਈਵੇਟ ਹੋ ਜਾਂਦਾ ਉਹ ਬਿਜ਼ਨਸ। ਠੀਕ ਹੈ, ਰੀਸੈਂਟਲੀ IDBI ਤੇ LIC ਇਹ ਪ੍ਰਾਈਵੇਟ ਹੋਣ ਜਾ ਰਹੇ ਨੇ। ਠੀਕ ਹੈ, ਅਸੀਂ ਇਹ ਬਜਟ ਦੇ ਵਿੱਚ ਸੁਣਿਆ ਸੀਗਾ ਔਰ ਰੀਸੈਂਟਲੀ ਕਈ ਬੈਂਕਾਂ ਦੀ ਸਟ੍ਰਾਈਕਸ ਹੋਈਆਂ ਨੇ ਕਿ ਬੈਂਕਸ ਨੂੰ ਵੀ ਪ੍ਰਾਈਵੇਟ ਕਰਿਆ ਜਾ ਰਿਹਾ ਔਰ ਪ੍ਰਾਈਵੇਟ ਕੁਛ ਜਿਹੜੇ ਆਪਣੇ ਬੈਂਕਸ ਵੀ ਪ੍ਰਾਈਵੇਟ ਛੋਟੀ ਛੋਟੀ ਸ਼ਾਪਸ ਦੇ ਵਿੱਚ ਬੈਂਕਿੰਗ ਦੇ ਬਿਜ਼ਨਸ ਨੂੰ ਲਿਜਾਇਆ ਜਾ ਰਿਹਾ ਹੈ। ਮਤਲਬ ਸਿਸਟਮ ਚੇਂਜ ਹੋ ਰਿਹਾ, ਹਾਲਾਤ ਬਦਲ ਰਹੇ ਨੇ, ਡਾਈਵਰਜ਼ਨ ਹੋ ਰਹੀ ਹੈ। ਠੀਕ ਹੈ, ਤਾਂ ਕੁੱਲ ਮਿਲਾ ਕੇ ਅਸੀਂ ਪ੍ਰਾਈਵੇਟਾਈਜੇਸ਼ਨ 'ਤੇ ਮੁੜਦੇ ਹਾਂ ਵਾਪਸ। ਗਵਰਨਮੈਂਟ ਐਂਟਰਪ੍ਰਾਈਜ਼ਾਂ ਨੇ ਜਿਹੜੀਆਂ ਉਹ ਪ੍ਰਾਈਵੇਟ ਐਂਟਰਪ੍ਰੈਨਰਸ ਨੂੰ ਆਪਣਾ ਆਊਟਰਾਈਟ ਸੇਲ ਕਰ ਦਿੰਦੇ ਨੇ। ਠੀਕ ਹੈ, ਔਰ ਗਵਰਨਮੈਂਟ ਓਨਰਸ਼ਿਪ ਦੇ ਵਿੱਚੋਂ ਵਿਡਰਾਅ ਕਰ ਲੈਂਦੀ ਹੈ, ਗਵਰਨਮੈਂਟ ਮੈਨੇਜਮੈਂਟ 'ਚੋਂ ਵਿਡਰਾਅ ਕਰ ਲੈਂਦੀ ਹੈ। ਇਹ ਡਿਸਇਨਵੈਸਟਮੈਂਟ ਵੀ ਇਹਦਾ ਇੱਕ ਪਾਰਟ ਹੈ। ਅਤੇ ਡਿਸਇਨਵੈਸਟਮੈਂਟ ਕੀ ਹੈ? ਡਿਸਇਨਵੈਸਟਮੈਂਟ ਇੱਕ ਐਸੀ ਪੋਲਿਸੀ ਹੈ ਜਿਹਦੇ ਵਿੱਚ ਪ੍ਰਾਈਵੇਟਾਈਜੇਸ਼ਨ ਨੂੰ ਬੜਾਵਾ ਦਿੱਤਾ ਜਾਂਦਾ ਹੈ। ਠੀਕ ਹੈ, ਗਵਰਨਮੈਂਟ ਸੈਲ ਕਰ ਦਿੰਦੀ ਹੈ ਪਬਲਿਕ ਸੈਕਟਰ ਕੰਪਨੀ ਦੇ ਸ਼ੇਅਰਸ ਨੂੰ ਪ੍ਰਾਈਵੇਟ ਲੋਕਾਂ ਨੂੰ, ਪ੍ਰਾਈਵੇਟ ਪਲੇਅਰਸ ਨੂੰ ਜਾਂ ਪ੍ਰਾਈਵੇਟ ਇਨਵੈਸਟਰਸ ਨੂੰ। ਠੀਕ ਹੈ, ਤਾਂ ਡਿਸਇਨਵੈਸਟਮੈਂਟ ਦੇ ਉਹੀ ਲੱਛਣ ਨੇ ਜਾਂ ਉਹੀ ਫੀਚਰ ਨੇ ਜੋ ਪ੍ਰਾਈਵੇਟਾਈਜੇਸ਼ਨ ਦੇ ਨੇ। ਠੀਕ ਹੈ, ਤਾਂ ਕੁੱਲ ਮਿਲਾ ਕੇ ਮੈਨੇਜਰਲ ਐਫੀਸ਼ੀਐਂਸੀ ਨੂੰ ਇਨਕਰੀਜ਼ ਕਰਨ ਲਈ, ਪ੍ਰੋਡਕਸ਼ਨ ਨੂੰ ਇਨਕਰੀਜ਼ ਕਰਨ ਦੇ ਲਈ, ਮਾਡਰਨਾਈਜੇਸ਼ਨ ਨੂੰ ਸੁਵਿਧਾਜਨਕ ਬਣਾਉਣ ਦੇ ਲਈ ਹਵਾਲਾ ਦਿੱਤਾ ਜਾਂਦਾ ਹੈ ਕਿ ਸਾਨੂੰ ਪ੍ਰਾਈਵੇਟਾਈਜੇਸ਼ਨ ਕਰ ਦੇਣੀ ਚਾਹੀਦੀ ਹੈ। ਠੀਕ ਹੈ ਜੀ, ਤਾਂ ਕੁੱਲ ਮਿਲਾ ਕੇ ਸਾਨੂੰ ਡਿਸਇਨਵੈਸਟਮੈਂਟ ਵੀ ਕਰਨੀ ਪਈ ਕਿਉਂਕਿ ਅਸੀਂ ਫਿਸਕਲ ਡੈਫੀਸਿਟ ਨੂੰ ਵੀ ਪੂਰਾ ਕਰਨਾ ਸੀ, ਕਵਰ ਕਰਨਾ ਸੀ, ਕਿਉਂਕਿ ਪੈਸਾ ਉੱਥੋਂ ਆਊਗਾ ਤਾਂ ਜਾ ਕੇ ਅਸੀਂ ਰਾਜਕੋਸ਼ੀ ਘਾਟਾ ਕਵਰ ਕਰ ਲਵਾਂਗੇ। ਓਕੇ, ਨੈਕਸਟ ਸਾਡੇ ਕੋਲ ਟੌਪਿਕ ਆ ਗਿਆ ਪ੍ਰਾਈਵੇਟਾਈਜੇਸ਼ਨ ਦੀ ਜ਼ਰੂਰਤ ਕਿਉਂ ਹੈ ਜਾਂ ਕਿਉਂ ਪਈ ਸਾਨੂੰ ਜ਼ਰੂਰਤ। ਤਾਂ ਸਭ ਤੋਂ ਪਹਿਲਾ ਪੁਆਇੰਟ ਮੈਂ ਤੁਹਾਨੂੰ ਇਹ ਕਹਿਣਾ ਚਾਹੂੰਗਾ ਕਿ ਇੰਡਸਟਰੀਅਲਾਈਜੇਸ਼ਨ ਜਿਹੜੀ ਹੈਗੀ ਉਹ ਅਸੀਂ ਸਟਾਰਟ ਕਰਤੀ ਸੀ
ਸੈਕਿੰਡ 5 ਈਅਰ ਪਲਾਨ ਦੇ ਲਈ, ਔਰ ਅਸੀਂ ਉਹ ਸੈਕਿੰਡ 5 ਈਅਰ ਪਲਾਨ ਦੇ ਵਿੱਚ ਜ਼ਿੰਮੇਵਾਰੀ ਦਿੱਤੀ ਸੀ ਦੇਸ਼ ਦੀ ਤਰੱਕੀ ਦੀ ਵਿਕਾਸ ਦੇ ਲਈ ਪਬਲਿਕ ਸੈਕਟਰ ਅੰਡਰਟੇਕਿੰਗਸ ਨੂੰ। ਇੱਕ ਗੱਲ ਡਾਟਾ ਦੈਨ ਇੰਡਸਟਰੀਅਲ ਪੋਲਿਸੀ ਰੈਜ਼ੋਲਿਊਸ਼ਨ 1956 ਆਇਆ। ਕਲੀਅਰਲੀ ਅਸੀਂ ਪਬਲਿਕ ਸੈਕਟਰ ਅੰਡਰਟੇਕਿੰਗਸ ਨੂੰ, ਸਰਕਾਰੀ ਕੰਪਨੀਆਂ ਨੂੰ ਇਹ ਮੰਨਿਆ ਕਿ ਇਹ ਸਾਡਾ ਵਿਕਾਸ ਕਰਨਗੇ, ਸਾਡਾ ਗਰੋਥ ਕਰਨਗੇ, ਸਾਡਾ ਡਿਵੈਲਪਮੈਂਟ ਕਰਨਗੀਆਂ। ਡਾਟਾ ਹੈ ਨੰਬਰ 3। ਇਹ ਗੱਲ ਤੇ ਤੁਹਾਨੂੰ ਬਿਲਕੁਲ ਵੀ ਸ਼ੱਕ ਨਹੀਂ ਕਰਨਾ ਚਾਹੀਦਾ ਕਿ ਦੇਸ਼ ਦੇ ਵਿੱਚ ਜਿਹੜੀ ਪਬਲਿਕ ਸੈਕਟਰ ਅੰਡਰਟੇਕਿੰਗਸ ਨੇ ਉਹਨਾਂ ਨੇ ਹੀ ਇੰਡਸਟਰੀ ਦਾ ਬੇਸ ਬਣਾਇਆ 1951 ਤੋਂ 1991 ਤੱਕ, ਔਰ ਇੰਡਸਟਰੀ ਦੇ ਵਿੱਚ, ਉਦਯੋਗ ਦੇ ਵਿੱਚ ਵਿਵਿਧਤਾ ਲੈ ਕੇ ਆਤੀ ਹੈ। ਇਸ 'ਚ ਕੋਈ ਡਾਊਟ ਨਹੀਂ ਹੈ, ਇਹਨਾਂ ਨੇ ਤਰੱਕੀ ਕੀਤੀ ਹੈ। ਲੇਕਿਨ ਸਮੇਂ ਦੇ ਨਾਲ ਨਾਲ ਇਹ ਲੈਥਾਰਜਿਕ ਹੁੰਦੀਆਂ ਗਈਆਂ, ਸਮੇਂ ਦੇ ਨਾਲ ਨਾਲ ਇਹ ਡੈਡ ਹੁੰਦੀਆਂ ਗਈਆਂ, ਸਮੇਂ ਦੇ ਨਾਲ ਨਾਲ ਕਰਪਸ਼ਨ ਵੱਧਦੀ ਗਈ, ਪ੍ਰੋਬਲਮਸ ਆਉਂਦੀ ਗਈ। ਇਸ ਕਰਕੇ ਇਹਨਾਂ ਦਾ ਪਤਨ ਹੋਇਆ ਜਾਂ ਸਾਨੂੰ ਪ੍ਰਾਈਵੇਟਾਈਜੇਸ਼ਨ ਦੀ ਤਰਫ ਵਧਣਾ ਪਿਆ, ਜਾਂ ਕਹਿ ਲਓ ਇੱਕ ਸਰਕਾਰ ਦੀ ਨਿਕੰਮਾਪਨ ਸੀਗਾ ਕਿ ਉਹ ਸਿਸਟਮ ਨੂੰ ਸੰਭਾਲ ਨਹੀਂ ਸਕੀ, ਸਿਸਟਮ ਨੂੰ ਚਲਾ ਨਹੀਂ ਸਕੀ ਚੰਗੇ ਤਰੀਕੇ ਨਾਲ। ਇਹ ਕੋਈ ਦਲੀਲ ਨਹੀਂ ਹੈ ਕਿ ਉਸਨੂੰ ਪ੍ਰਾਈਵੇਟ ਕਰ ਦਿੱਤਾ ਜਾਵੇ। ਚਾਈਨਾ ਦੀ ਜੇ ਅਸੀਂ ਐਗਜ਼ਾਮਪਲ ਲੈਂਦੇ ਹਾਂ ਤਾਂ ਚਾਈਨਾ ਇੱਕ ਐਸਾ ਕੰਟਰੀ ਜਿੱਥੇ ਸਾਰਾ ਕੁਝ ਸਰਕਾਰ ਨੇ ਸੰਭਾਲਿਆ ਹੋਇਆ, ਔਰ ਸਾਰੀ ਸਹੀ ਤਰੀਕੇ ਨਾਲ ਸਹੀ ਮੈਨੇਜਮੈਂਟ ਕੀਤੀ, ਔਰ ਉੱਥੇ ਵੀ ਮਤਲਬ ਸਰਕਾਰ ਦੀ ਇੱਕ ਕਮੀ ਨੂੰ ਤੁਸੀਂ ਪ੍ਰਾਈਵੇਟਾਈਜੇਸ਼ਨ ਦੀ ਤਰਫ ਇਸ਼ਾਰਾ ਕਰ ਸਕਦੇ ਹੋ। ਪਰ ਫਿਲਹਾਲ ਅਸੀਂ ਚੌਥੇ ਪੁਆਇੰਟ 'ਤੇ ਜਾਂਦੇ ਹਾਂ ਕਿ ਪ੍ਰਾਈਵੇਟਾਈਜੇਸ਼ਨ ਦੀ ਜ਼ਰੂਰਤ ਕਿਉਂ ਪਈ। ਦੇਖੋ ਪਬਲਿਕ ਸੈਕਟਰ ਅੰਡਰਟੇਕਿੰਗਸ ਜਿਹੜੀਆਂ ਬਹੁਤ ਜ਼ਿਆਦਾ ਫੈਲ ਰਹੀਆਂ ਸੀ ਇੰਡੀਅਨ ਇਕੋਨਮੀ ਦੇ ਵਿੱਚ। ਕੁੱਲ ਮਿਲਾ ਕੇ ਸਾਡੇ ਦੇਸ਼ ਦਾ ਢਾਂਚਾ ਚੇਂਜ ਹੋ ਰਿਹਾ ਸੀ, ਟਰਾਂਸਫੋਰਮੇਸ਼ਨ ਹੋ ਰਹੀ ਸੀ। ਲੋਕ ਖੇਤੀਬਾੜੀ ਤੋਂ ਸ਼ਿਫਟ ਹੋ ਕੇ ਉਦਯੋਗ ਵੱਲ ਜਾ ਰਹੇ ਸੀ, ਆਪਣੀ ਜੀਵਨੀ ਲਈ, ਆਪਣੀ ਜੀਵਨ ਨਿਰਵਾਹ ਲਈ, ਆਪਣੀ ਕਮਾਈ ਦੇ ਲਈ। ਐਂਡ ਹੌਲੀ ਇੰਡਸਟਰੀ ਦਾ GDP ਦੇ ਵਿੱਚ ਬਹੁਤ ਵੱਡਾ ਯੋਗਦਾਨ ਹੋਣ ਲੱਗ ਗਿਆ, ਲੇਕਿਨ ਜਿੰਨਾ ਯੋਗਦਾਨ ਚਾਹੀਦਾ ਸੀ ਉਹਨਾਂ ਨਹੀਂ ਹੋਇਆ। ਕੁੱਲ ਮਿਲਾ ਕੇ ਪਬਲਿਕ ਸੈਕਟਰ ਅੰਡਰਟੇਕਿੰਗਸ ਨੇ ਕਾਫੀ ਆਜ਼ਾਦੀ ਤੋਂ ਬਾਅਦ ਸਾਨੂੰ ਤਰੱਕੀ ਦਿੱਤੀ ਸਾਡੇ ਦੇਸ਼ ਨੂੰ, ਔਰ ਪਬਲਿਕ ਸੈਕਟਰ ਅੰਡਰਟੇਕਿੰਗਸ ਨੇ ਨਵਰਤਨ ਦਿੱਤੇ। ਮਹਾਰਾਜਾ ਵਿਕਰਮਾਦਿੱਤਿਆ ਦੇ ਸ਼ਾਸਨ ਦੇ ਵਿੱਚ 9 ਦਰਬਾਰੀ ਨੂੰ ਨਵਰਤਨ ਬੋਲਦੇ ਸੀ ਅਸੀਂ। ਉਸੀ ਪੁਆਇੰਟ ਆਫ ਵਿਊ ਤੋਂ ਜਿਹੜਾ ਹੈਗਾ ਇਹ ਨਵਰਤਨ ਇੰਡੀਆ ਦੇ ਸਰਕਾਰੀ ਟੌਪ 9 ਕੰਪਨੀਆਂ, ਮਹਾਰਤਨ ਵੀ ਹੈ, ਮਿਨੀ ਰਤਨ ਵੀ ਹੈ। ਇਹਦੇ ਬਾਰੇ ਆਪਾਂ ਕਰਦੇ ਹਾਂ ਚਰਚਾ ਅੱਗੇ। ਤਾਂ ਕੁੱਲ ਮਿਲਾ ਕੇ ਪਬਲਿਕ ਸੈਕਟਰ ਅੰਡਰਟੇਕਿੰਗਸ ਨੇ ਅੱਛਾ ਪਲੇ ਕਰਿਆ ਆਪਣੇ ਟਾਈਮ ਦੇ ਵਿੱਚ ਜਦੋਂ ਉਹ ਕਰਨਾ ਸੀਗਾ। ਲੇਕਿਨ 5th ਪੁਆਇੰਟ ਤੇ ਪਹੁੰਚ ਗਿਆ ਮੈਂ, ਹੌਲੀ ਗ੍ਰੈਜੂਅਲੀ ਜ਼ਿਆਦਾਤਰ ਪਬਲਿਕ ਸੈਕਟਰ ਜਿਹੜੇ ਐਂਟਰਪ੍ਰਾਈਜ਼ਸ ਨੇ, ਉਪਕਰਮ ਨੇ, ਉਹ ਸੋਸ਼ਲ ਡੈਡ ਵੇਟ ਬਣ ਗਏ। ਮਤਲਬ ਸਮਾਜ ਦੇ ਉੱਤੇ ਇੱਕ ਵਜਨ ਬਣ ਗਏ ਬਹੁਤ ਜ਼ਿਆਦਾ। ਇਹਨਾਂ ਕੰਪਨੀਜ਼ ਦੇ ਲੋਸ ਵੱਧਦੇ ਹੀ ਗਏ ਔਰ ਅਸਹਿਨੀय ਬਣ ਗਏ, ਅਨਸਸਟੇਨੇਬਲ ਹੋ ਗਏ। ਨੈਕਸਟ ਪੁਆਇੰਟ, ਇਹਨਾਂ ਕੰਪਨੀਜ਼ ਦੇ ਵਿੱਚ ਪਬਲਿਕ ਸੈਕਟਰ ਦੇ ਵਿੱਚ ਲੀਕੇਜਸ, ਪਿਲਫਰੇਜ ਹੁੰਦੀ ਹੈ, ਛੋਟੀ ਮੋਟੀ ਚੋਰੀ ਜਾਂ ਹੱਥ ਦੀ ਸਫਾਈ, ਇਨਐਫੀਸ਼ੀਐਂਸੀ, ਅਕਸ਼ਮਤਾ, ਕਰਪਸ਼ਨ, ਭ੍ਰਿਸ਼ਟਾਚਾਰ ਇੰਨਾ ਜ਼ਿਆਦਾ ਵੱਧ ਗਿਆ, ਇੰਨੀ ਤੇਜ਼ੀ ਨਾਲ ਵੱਧ ਗਿਆ, ਰੈਂਪੈਂਟ ਮਤਲਬ ਬਹੁਤ ਤੇਜ਼ੀ ਨਾਲ ਵੱਧ ਗਿਆ ਪਬਲਿਕ ਸੈਕਟਰ ਅੰਡਰਟੇਕਿੰਗਸ 'ਚ, ਕਿ ਇਹਨਾਂ ਦੀ ਪ੍ਰਾਈਵੇਟਾਈਜੇਸ਼ਨ ਬਾਰੇ ਸੋਚਣਾ ਹੀ ਇਹਨਾਂ ਦਾ ਸਹੀ ਉਪਚਾਰ ਸਮਝਿਆ ਗਿਆ, ਸਹੀ ਇਲਾਜ ਸਮਝਿਆ ਗਿਆ। ਤਾਂ ਕੁੱਲ ਮਿਲਾ ਕੇ ਇਸ ਅਨੁਸਾਰ 1991 ਦੇ ਵਿੱਚ ਗਵਰਨਮੈਂਟ ਨੇ ਡਿਸਾਈਡ ਕਰ ਲਿਆ ਸੀ ਕਿ ਹੁਣ ਸਾਨੂੰ ਅਗਲੇ ਕਦਮ ਵੱਲ ਵਧਣਾ ਚਾਹੀਦਾ, ਜਿਸ ਦੇ ਵਿੱਚ ਉਹਨਾਂ ਨੇ ਪਬਲਿਕ ਸੈਕਟਰ ਅੰਡਰਟੇਕਿੰਗਸ ਦੀ ਇਕੁਇਟੀ ਨੂੰ ਪ੍ਰਾਈਵੇਟ ਇਨਵੈਸਟਰਸ ਨੂੰ ਸੇਲ ਕਰਤਾ ਔਰ ਪਬਲਿਕ ਓਨਰਸ਼ਿਪ ਰਿਪਲੇਸ ਕਰਕੇ ਪ੍ਰਾਈਵੇਟ ਓਨਰਸ਼ਿਪ ਦੇ ਵੱਲ ਕਨਵਰਟ ਕਰ ਦਿੱਤਾ ਉਹਨਾਂ ਨੇ। ਲਾਸਟ ਜਾਂ ਜੋ ਵੀ ਮੇਰੇ ਕੋਲ ਪੁਆਇੰਟ ਹੈ 8th ਪੁਆਇੰਟ, ਹਾਊਐਵਰ ਬਹਰਹਾਲ ਹਾਲਾਂਕਿ ਐਫੀਸ਼ੀਐਂਟ ਪਰਫਾਰਮੈਂਸ ਨਵਰਤਨਸ ਨੇ ਦਿਖਾਈ, ਉਹਨਾਂ ਨੂੰ ਗਵਰਨਮੈਂਟ ਨੇ ਹਲੇ ਵੀ ਪਬਲਿਕ ਸੈਕਟਰ 'ਚ ਰੱਖਿਆ ਹੋਇਆ, ਲੇਕਿਨ ਹਲੇ ਗਵਰਨਮੈਂਟ ਉਹਨਾਂ ਨੂੰ ਵੀ ਵੇਚਣ ਦੀ ਤਿਆਰੀ ਕਰ ਰਹੀ ਹੈ। ONGC, ਹਿੰਦੁਸਤਾਨ ਪੈਟਰੋਲੀਅਮ, ਇੰਡੀਅਨ ਆਇਲ ਜਾਂ ਇਸ ਤਰ੍ਹਾਂ ਦੀਆਂ ਕੁਝ ਚੀਜ਼ਾਂ ਨੂੰ ਗਵਰਨਮੈਂਟ ਹਲੇ ਅੱਜ 2021 ਦੇ ਵਿੱਚ ਜਾਂ ਅੱਗੇ ਏਜੰਡਾ ਬਣਾ ਰਹੀ ਹੈ ਕਿ ਉਹਨਾਂ ਨੂੰ ਵੀ ਸੈਲ ਆਫ ਕਰ ਦਿੱਤਾ ਜਾਵੇ। ਲੇਕਿਨ 1991 ਦੇ ਵਿੱਚ ਇਸ ਤਰ੍ਹਾਂ ਦੇ ਬਿਜ਼ਨਸ ਨੂੰ ਵੇਚਣ ਦੇ ਬਾਰੇ ਨਾ ਸੋਚ ਕੇ ਇਹਨਾਂ ਨੂੰ ਪ੍ਰੋਫਿਟ ਚੱਲਦੇ ਸੀ, ਇਸ ਕਰਕੇ ਇਹਨਾਂ ਨੂੰ ਉਸ ਵਕਤ ਰੋਕ ਲਿਆ ਗਿਆ। ਤਾਂ ਕੁੱਲ ਮਿਲਾ ਕੇ ਗਵਰਨਮੈਂਟ ਨੇ ਮਿਨੀ ਨਵਰਤਨ ਆਪਣੇ
ਜਿਹੜੇ ਹੈਗੇ ਨੇ ਬੱਚੇ ਰਤਨ ਨਵਰਤਨ ਇਹਨਾਂ ਨੂੰ ਸਾਂਭ ਕੇ ਰੱਖਿਆ ਔਰ ਕੰਪੀਟੀਸ਼ਨ ਦਾ ਵਾਤਾਵਰਨ ਪੈਦਾ ਕਰਕੇ ਇਹਨਾਂ ਨੂੰ ਸਸ਼ਕਤਤਾ ਪ੍ਰਦਾਨ ਕੀਤੀ, ਮਤਲਬ ਮਜ਼ਬੂਤੀ ਪ੍ਰਦਾਨ ਕੀਤੀ। ਠੀਕ ਹੈ, ਲੋ ਬੱਚੇ ਨਵਰਤਨ ਦੀ ਗੱਲ ਕਰਦੇ ਹਾਂ। ਨਵਰਤਨ ਮੀਨਸ ਪਬਲਿਕ ਸੈਕਟਰ ਅੰਡਰਟੇਕਿੰਗਸ। ਇੰਡੀਆ ਦੀ ਸਰਕਾਰ ਦੇ ਉਹ 9 ਬਹੁਤ ਵੱਡੇ ਬਿਜ਼ਨਸ ਜਿਹੜੇ ਪ੍ਰੋਫਿਟ ਦੇ ਵਿੱਚ ਅੱਜ ਵੀ ਨੇ, ਉਹਨਾਂ ਨੂੰ ਅਸੀਂ ਨਵਰਤਨ ਬੋਲਦੇ ਹਾਂ। ਇਹ ਪ੍ਰੋਫਿਟ ਮੇਕਿੰਗ ਕੰਪਨੀਜ਼ ਨੇ। ਇਹਨਾਂ ਨੂੰ ਮਹਾਰਾਜਾ ਵਿਕਰਮਾਦਿੱਤੇ ਦੇ ਦਰਬਾਰ ਦੇ 9 ਦਰਬਾਰੀਆਂ ਨਾਲ ਕੰਪੇਅਰ ਕੀਤਾ ਜਾਂਦਾ ਹੈ, ਕਿਉਂਕਿ ਮਹਾਰਾਜਾ ਵਿਕਰਮਾਦਿੱਤੇ ਸੀ ਜਿਹੜੇ ਬਹੁਤ ਹੀ ਮਸ਼ਹੂਰ ਔਰ ਬਹੁਤ ਹੀ ਉੱਚ ਕੋਟੀ ਦੇ ਦਿਮਾਗ ਵਾਲੇ ਵਿਅਕਤੀ ਉਹ ਮੰਨੇ ਗਏ ਨੇ। ਤੇ ਇਹ 9 ਇੰਡਸਟਰੀਜ਼ ਨੇ ਜਿਹੜੀਆਂ ਉਹਨੇ ਬੱਚੇ IOC ਇੰਡੀਅਨ ਆਇਲ ਕਾਰਪੋਰੇਸ਼ਨ, BPCL ਭਾਰਤ ਪੈਟਰੋਲੀਅਮ ਕਾਰਪੋਰੇਸ਼ਨ ਲਿਮਿਟਡ, ONGC। ਤੁਹਾਡੇ ਕੋਲ ਪਿਕਚਰਸ ਵੀ ਬਣੀ ਹੋਈਆਂ ਇਹਨਾਂ ਦੇ, ਲੋਗੋ ਇਹਨਾਂ ਦੇ ਜਿਹੜੇ ਵੀ ਮੇਨ ਇਹਨਾਂ ਦੇ ਸਿੰਬਲ ਨੇ ਤੁਹਾਡੀ ਬੁੱਕ ਦੇ ਵਿੱਚ ਪਿਕਚਰ ਬਣੀ ਹੋਈ ਹੈ ਕਲਰਡ। ਭਾਰਤ ਹੈਵੀ ਇਲੈਕਟ੍ਰੀਕਲਸ ਲਿਮਿਟਡ BHEL, BHEL, ONGC ਆਇਲ ਐਂਡ ਨੈਚੁਰਲ ਗੈਸ ਕਾਰਪੋਰੇਸ਼ਨ, SAIL, SAL ਨਹੀਂ SAIL, ਸਟੀਲ ਅਥਾਰਟੀ ਆਫ ਇੰਡੀਆ ਲਿਮਿਟਡ, IPCL, ਇੰਡੀਅਨ ਪੈਟਰੋਕੈਮੀਕਲ ਕਾਰਪੋਰੇਸ਼ਨ ਲਿਮਿਟਡ। ਤੁਸੀਂ ਯਾਦ ਕਰਨੇ ਨੇ ਇਹ ਕਿਵੇਂ ਨਾ ਕਿਵੇਂ ਔਖੇ ਸੌਖੇ। VSNL, ਮੈਂ B ਨਹੀਂ ਕਿਹਾ, VSNL, ਸ਼ਾਇਦ ਇਹੀ VSNL ਬਾਅਦ ਵਿੱਚ BSNL ਬਣਿਆ, ਬਟ ਮੈਨੂੰ ਪੱਕਾ ਨਹੀਂ ਪਤਾ। ਇਹ ਹੈਗਾ ਵਿਦੇਸ਼ ਸੰਚਾਰ ਨਿਗਮ ਲਿਮਿਟਡ। ਹਾਲਾਂਕਿ BSNL ਵੀ ਪਬਲਿਕ ਸੈਕਟਰ 'ਚ ਆਉਂਦਾ ਏ, ਲੇਕਿਨ ਉਹ ਨਵਰਤਨ ਨਹੀਂ ਹੈਗਾ। BSNL ਨੂੰ ਵੀ ਵੇਚਣ ਦੀ ਤਿਆਰੀ ਚੱਲ ਰਹੀ ਹੈ ਇੰਡੀਆ ਦੇ ਵਿੱਚ, ਕਿਉਂਕਿ ਉਹ ਲਾਸ 'ਚ ਜਾ ਰਿਹਾ। ਸਰਕਾਰ ਚਾਹੇ ਤਾਂ ਹਰ ਇੱਕ ਕੰਪਨੀ ਨੂੰ ਪ੍ਰੋਫਿਟ 'ਚ ਲੈ ਕੇ ਆ ਸਕਦੀ ਹੈ, ਲੇਕਿਨ ਸਰਕਾਰ ਨਹੀਂ ਚਾਹੁੰਦੀ। ਚਲੋ NTPC, ਨੈਸ਼ਨਲ ਥਰਮਲ ਪਾਵਰ ਕਾਰਪੋਰੇਸ਼ਨ, ਐਂਡ ਲਾਸਟ ਆਪਣੇ ਕੋਲ ਹੈਗਾ ਜੀ HPCL, ਹਿੰਦੁਸਤਾਨ ਪੈਟਰੋਲੀਅਮ ਕਾਰਪੋਰੇਸ਼ਨ ਲਿਮਿਟਡ। ਇਹਨਾਂ ਤੋਂ ਇਲਾਵਾ ਸਾਡੇ ਕੋਲ ਮਹਾਰਤਨ ਦੀ ਕੈਟਾਗਰੀ ਵੀ ਹੈ। ਇਨ 2009 ਵਿੱਚ ਗਵਰਨਮੈਂਟ ਨੇ ਮਹਾਰਤਨ ਦੇ ਸਟੇਟਸ ਵੀ ਦੇਣੇ ਡਿਸਾਈਡ ਕੀਤੇ। ਇਹੀ ਨਵਰਤਨ ਦੇ ਵਿੱਚੋਂ ਕਾਫੀ ਮਹਾਰਤਨ ਵੀ ਨੇ। ਪਬਲਿਕ ਸੈਕਟਰ ਅੰਡਰਟੇਕਿੰਗ ਜਿਹੜੇ ਕੁਝ ਅੰਡਰਟੇਕਿੰਗਸ ਨੇ ਇਸ ਟਾਈਟਲ ਨੂੰ ਵੀ, ਇਸ ਸ਼ੀਰਸ਼ਕ ਨੂੰ ਵੀ ਕਮਾਇਆ ਏ, ਜਿਹਦੇ ਵਿੱਚ ਮੈਂ ਕੁਝ ਕੰਪਨੀਜ਼ ਦੇ ਨਾਮ ਬੋਲਦੇ ਹਾਂ। ਇਹ ਮਹਾਰਤਨ ਨੇ। ਦੇਖੋ ਤੁਹਾਨੂੰ ਸ਼ਾਰਟ ਕੁਐਸਚਨ 'ਚ ਕਦੇ ਵੀ ਪੁੱਛਿਆ ਜਾ ਸਕਦਾ ਹੈ। CBSE ਹੈ, ਕਾਫੀ ਅੱਛੀ ਸਟੱਡੀ ਇਹ ਮੰਗਦੇ ਨੇ ਕਿ ਬੱਚੇ ਦੀ ਇੰਟੈਂਸ ਸਟੱਡੀ ਹੋਣੀ ਚਾਹੀਦੀ ਹੈ। ਇੰਟੈਂਸਿਵ ਸਟੱਡੀ ਜੇ ਤੁਸੀਂ ਨਹੀਂ ਕਰੋਗੇ ਤਾਂ ਤੁਹਾਨੂੰ ਦਿੱਕਤ ਆਏਗੀ। ਠੀਕ ਹੈ, ਤਾਂ ਪਹਿਲਾ ਆ ਗਿਆ ਬੱਚੇ ਆਪਣੇ ਕੋਲ ਕੋਲ ਇੰਡੀਆ ਲਿਮਿਟਡ, CIL। ਸੈਕਿੰਡ ਆ ਗਿਆ ਬੱਚੇ ਇੰਡੀਅਨ ਆਇਲ ਕਾਰਪੋਰੇਸ਼ਨ, IOC ਲਿਮਿਟਡ। ਅਗਲਾ ਆ ਗਿਆ ਬੱਚੇ NTPC, ਨੈਸ਼ਨਲ ਥਰਮਲ ਪਾਵਰ ਕਾਰਪੋਰੇਸ਼ਨ। ਜਿੰਨਾ ਹੋ ਸਕੇ ਯਾਦ ਕਰਨ ਦੀ ਕੋਸ਼ਿਸ਼ ਕਰੋ ਇਹਨਾਂ ਨੂੰ। ਠੀਕ ਹੈ, ਐਂਡ ਆਇਲ ਐਂਡ ਨੈਚੁਰਲ ਗੈਸ ਕਾਰਪੋਰੇਸ਼ਨ, ONGC, ਸਟੀਲ ਅਥਾਰਟੀ ਆਫ ਇੰਡੀਆ, SAIL। ਉੱਪਰ ਵੀ ਪੜ੍ਹੇ ਸੀ ਆਪਾਂ ਨੇ, ਨਵਰਤਨ ਦੇ ਵਿੱਚ ਪੜ੍ਹਿਆ ਸੀ ਅਸੀਂ ਇਹਨਾਂ ਨੂੰ। ਹੁਣ ਅਸੀਂ ਮਹਾਰਤਨ ਦੀ ਗੱਲ ਕਰਦੇ ਹਾਂ। ਭਾਰਤ ਹੈਵੀ ਇਲੈਕਟ੍ਰੀਕਲਸ ਲਿਮਿਟਡ, BHEL, ਗੈਸ ਅਥਾਰਟੀ ਆਫ ਇੰਡੀਆ ਲਿਮਿਟਡ, GAIL, GAIL ਉੱਪਰ ਨਹੀਂ ਆਇਆ ਸੀਗਾ। ਭਾਰਤ ਪੈਟਰੋਲੀਅਮ ਕਾਰਪੋਰੇਸ਼ਨ ਲਿਮਿਟਡ, BPCL। ਤਾਂ ਕੁਝ ਇੰਡਸਟਰੀਜ਼, ਫਿਊ ਇੰਡਸਟਰੀਜ਼ ਕੁਝ ਐਸੀਆਂ ਜਿਹੜੀਆਂ ਨਵਰਤਨ ਤੋਂ ਮਹਾਰਤਨ ਦੇ ਸਟੇਟਸ 'ਚ ਮੂਵ ਕਰ ਗਈਆਂ। ਇਸ ਤੋਂ ਇਲਾਵਾ ਬੱਚੇ ਆਪਣੇ ਕੋਲ ਮਿਨੀ ਰਤਨ ਵੀ ਨੇ। ਮਿਨੀ ਰਤਨ ਇੱਕ ਹੋਰ ਸਟੇਟਸ ਹੈ ਗਵਰਨਮੈਂਟ ਦਾ। ਇਹ ਪਬਲਿਕ ਸੈਕਟਰ ਕੰਪਨੀਜ਼ ਨੂੰ ਐਨਕਰੇਜ ਕਰਨ ਵਾਸਤੇ, ਹੌਸਲਾ ਅਫਜ਼ਾਈ ਕਰਨ ਵਾਸਤੇ, ਉਹਨਾਂ ਦਾ ਮਨੋਬਲ ਵਧਾਉਣ ਵਾਸਤੇ, ਐਫੀਸ਼ੀਐਂਸੀ ਨੂੰ ਇਨਕਰੀਜ਼ ਕਰਨ ਵਾਸਤੇ, ਕਾਰਜਕਸ਼ਮਤਾ ਨੂੰ, ਲਾਭਦਾਇਕਤਾ ਨੂੰ ਵਧਾਉਣ ਵਾਸਤੇ ਇਹ ਸਟੇਟਸ ਅਸੀਂ ਪੈਦਾ ਕੀਤੇ हैं। ਤਾਂ ਕੁਝ 75 ਪਬਲਿਕ ਸੈਕਟਰ ਅੰਡਰਟੇਕਿੰਗਸ ਨੇ ਜਿਨ੍ਹਾਂ ਨੂੰ ਮਿਨੀ ਰਤਨ ਦਾ ਅਵਾਰਡ ਜਾਂ ਸਟੇਟਸ ਵੀ ਮਿਲਿਆ ਹੋਇਆ ਹੈ। ਤਾਂ ਕੁੱਲ ਮਿਲਾ ਕੇ ਬੱਚੇ ਗਵਰਨਮੈਂਟ ਜਿਹੜੀ ਹੈਗੀ ਹੈ ਉਹ ਇਕੋਨਮੀ, ਪਬਲਿਕ ਸੈਕਟਰ ਅੰਡਰਟੇਕਿੰਗਸ ਰਹੀਆਂ ਐਪੀਸੈਂਚਰ, ਮਤਲਬ ਸੈਂਟਰ ਰਹੀਆਂ, ਕੇਂਦਰ ਰਹੀਆਂ, ਧੁਰਾ ਰਹੀਆਂ ਵਿਕਾਸ ਦਾ ਇੰਡੀਆ ਦੇ ਵਿੱਚ। ਲੇਕਿਨ ਸਮੇਂ ਦੇ ਨਾਲ ਨਾਲ ਕੁਝ ਇੰਡਸਟਰੀ ਖਰਾਬ ਹੁੰਦੀ ਗਈ, ਵਿਗੜਦੀ ਗਈ, ਜਿਸ ਦੀ ਵਜ੍ਹਾ ਨਾਲ ਸਾਨੂੰ ਪ੍ਰਾਈਵੇਟਾਈਜੇਸ਼ਨ ਦੀ ਤਰਫ ਵਧਣਾ ਪਿਆ। ਤਾਂ ਕੁੱਲ ਮਿਲਾ ਕੇ ਮੈਂ ਹੁਣ ਤੁਹਾਡੇ ਨਾਲ ਡਿਸਕਸ ਕਰਨਾ ਚਾਹੂੰਗਾ ਕੁਝ ਫਾਇਦੇ ਜਿਹੜੇ ਪ੍ਰਾਈਵੇਟਾਈਜੇਸ਼ਨ ਦੇ ਹੁੰਦੇ ਨੇ ਔਰ ਕੁਝ ਐਸੇ ਨੁਕਸਾਨ ਜਿਨ੍ਹਾਂ ਤੋਂ ਬਚਿਆ ਨਹੀਂ ਜਾ ਸਕਦਾ, ਇੰਪੈਰੇਟਿਵ ਲੌਸਿਸ ਆਫ ਪ੍ਰਾਈਵੇਟਾਈਜੇਸ਼ਨ। ਤਾਂ ਸਭ ਤੋਂ ਪਹਿਲਾਂ ਅਸੀਂ ਫਾਇਦਿਆਂ ਦੀ ਗੱਲ ਕਰਦੇ ਹਾਂ, ਓਬਵੀਅਸ ਗੇਨ ਦੀ ਗੱਲ ਕਰਦੇ ਹਾਂ।
ਪ੍ਰਾਈਵੇਟਾਈਜੇਸ਼ਨ ਆਉਣ ਦੇ ਨਾਲ ਸੈਲਫ ਇੰਟਰਸਟ ਵੱਧ ਜਾਂਦਾ ਹੈ, ਸਮਾਜਿਕ ਇੰਟਰਸਟ ਹੈ ਜਿਹੜਾ ਉਹਦੇ ਤੋਂ ਉੱਪਰ ਹੋ ਜਾਂਦਾ ਹੈ ਸੈਲਫ ਇੰਟਰਸਟ। ਤਾਂ ਜਿਹੜੀ ਕੰਪਨੀ ਪਹਿਲਾਂ ਲੋਸ ਦੇ ਵਿੱਚ ਚੱਲ ਰਹੀ ਹੁੰਦੀ ਹੈ ਉਹ ਪ੍ਰੋਫਿਟ 'ਚ ਕਨਵਰਟ ਹੋ ਜਾਂਦੀ ਹੈ, ਕਿਉਂਕਿ ਹਰ ਇੱਕ ਬੰਦੇ ਨੂੰ ਆਪਣੇ ਸਰਵਾਈਵਲ ਦੀ ਪੈ ਜਾਂਦੀ ਹੈ। ਲੇਕਿਨ ਗਵਰਨਮੈਂਟ ਜੋਬ ਦੇ ਵਿੱਚ ਜੇ ਗਵਰਨਮੈਂਟ ਚਾਹੇ ਸਖਤਾਈ ਕਰਕੇ ਠੀਕ ਕਰ ਸਕਦੀ ਹੈ ਸਿਚੁਏਸ਼ਨਸ ਨੂੰ, ਲੇਕਿਨ ਗਵਰਨਮੈਂਟ ਸਿਚੁਏਸ਼ਨਸ ਨੂੰ ਠੀਕ ਨਾ ਕਰਕੇ ਉਹਨੂੰ ਕਮਜ਼ੋਰ ਪਾਇਦਾਨ 'ਤੇ ਹੀ ਰੱਖ ਰਹੀ ਹੈ। ਇਹ ਮੈਂ ਪਰਸਨਲੀ ਤੁਹਾਨੂੰ ਦੱਸ ਰਿਹਾ ਕਿ ਗਵਰਨਮੈਂਟ ਕੁਝ ਵੀ ਚਾਹੇ ਤਾਂ ਕਰ ਸਕਦੀ ਹੈ। ਗਵਰਨਮੈਂਟ ਕੰਪਨੀਜ਼ ਦੇ ਵਿੱਚ, ਗਵਰਨਮੈਂਟ ਸਕੂਲ ਦੇ ਵਿੱਚ, ਸਰਕਾਰੀ ਅਦਾਰਿਆਂ ਦੇ ਵਿੱਚ ਸਖਤਾਈ ਵਧਾ ਕੇ ਉਹਨਾਂ ਤੋਂ ਅੱਛੇ ਤਰੀਕੇ ਨਾਲ ਕੰਮ ਲੈ ਸਕਦੀ ਹੈ, ਕਿਉਂਕਿ ਪ੍ਰਾਈਵੇਟ ਨਾਲੋਂ ਕਿਤੇ ਜ਼ਿਆਦਾ ਤਨਖਾਹ ਦਿੰਦੀ ਹੈ ਗਵਰਨਮੈਂਟ। ਲੇਕਿਨ ਇਹ ਜਾਣਬੁੱਝ ਕੇ ਇੱਕ ਸਿਸਟਮ ਬਣਾਇਆ ਜਾ ਰਿਹਾ, ਸਰਕਾਰਾਂ ਦਾ ਭ੍ਰਸ਼ਟਾਚਾਰ ਹੈ ਇਹ। ਤਾਂ ਪ੍ਰਾਈਵੇਟਾਈਜੇਸ਼ਨ ਦੀ ਤਰਫ ਵਧਾਇਆ ਜਾ ਰਿਹਾ ਹੈ। ਹਰ ਇੱਕ ਚੀਜ਼ ਜਿਹੜੀ ਪ੍ਰਾਈਵੇਟਾਈਜੇਸ਼ਨ ਦੇ ਵਿੱਚ ਚਲੀ ਗਈ ਉਹ ਅਮੀਰਾਂ ਲਈ ਔਰ ਅਮੀਰਾਂ ਦੁਆਰਾ ਕੀਤੀ ਗਈ। ਉਹ ਕਦੇ ਵੀ ਤੁਸੀਂ ਐਕਸਪੀਰੀਅੰਸ ਕਰ ਲਿਓ ਇਸ ਚੀਜ਼ ਨੂੰ। ਪ੍ਰਾਈਵੇਟਾਈਜੇਸ਼ਨ ਦੇਸ਼ ਨੂੰ ਪਿੱਛੇ ਲੈ ਕੇ ਜਾਣ ਵਾਲੀ ਇੱਕ ਕੰਡੀਸ਼ਨ ਹੈ, ਸਥਿਤੀ ਹੈ। ਇੱਥੇ ਗਰੀਬ ਦੀ ਕੋਈ ਸੁਣਵਾਈ ਨਹੀਂ ਹੈ ਔਰ ਗਰੀਬ ਬੰਦੇ ਸਿਰਫ ਵਰਕਰਸ ਰਹਿਣਗੇ, ਉਹ ਡਾਊਨ ਹੀ ਰਹਿਣਗੇ ਹਮੇਸ਼ਾ, ਉਹ ਉੱਪਰ ਉੱਠ ਨਹੀਂ ਸਕਣਗੇ। ਬਹੁਤ ਥੋੜ੍ਹੇ ਚਾਂਸ ਨੇ ਉਹਨਾਂ ਦੇ ਉੱਪਰ ਉੱਠਣ ਦੇ ਲਈ। ਤਾਂ ਕੁੱਲ ਮਿਲਾ ਕੇ ਮੈਂ ਫਾਇਦੇ ਦੀ ਗੱਲ ਕਰਦਾ ਹਾਂ ਕਿ ਸੈਲਫ ਇੰਟਰਸਟ ਜ਼ਿਆਦਾ ਪ੍ਰਚਲਿਤ ਹੁੰਦਾ ਹੈ ਔਰ ਉਦਮੀ 100% ਮਿਹਨਤ ਕਰਦਾ ਹੈ, ਕਮਿਟਮੈਂਟ ਨਾਲ ਕੰਮ ਕਰਦਾ ਹੈ, ਕਿਉਂਕਿ ਉਹਨੂੰ ਪਤਾ ਹੈ ਮੈਨੂੰ ਪੈਸੇ ਕਮਾਣੇ ਨੇ। ਜਦੋਂ ਸਰਕਾਰੀ ਕੰਮ ਦੇ ਵਿੱਚ ਚੱਲ ਰਿਹਾ ਹੁੰਦਾ ਉਹਨੂੰ ਫਿਰ ਹੁੰਦਾ ਵੀ ਠੱਗੀ ਲੱਗ ਜਾਵੇ ਜਾਂ ਨੁਕਸਾਨ ਹੋ ਜਾਵੇ, ਇਸ ਤਰ੍ਹਾਂ ਦੀ ਗੱਲ ਆ ਜਾਂਦੀ ਹੈ। ਪ੍ਰਾਈਵੇਟ 'ਚ ਜਦ ਵਰਕਰ ਜਾਂਦਾ ਤਾਂ ਉਹਨੂੰ ਸਰਵਾਈਵਲ ਦਾ ਪੈ ਜਾਂਦਾ, ਪ੍ਰੋਡਕਟੀਵਿਟੀ ਜਿਹੜੀ ਹੈਗੀ ਹੈ, ਉਤਪਾਦਕਤਾ ਉਹ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਲੇਕਿਨ ਇਹ ਕੋਈ ਦਲੀਲ ਨਹੀਂ ਹੈ ਕਿ ਪ੍ਰਾਈਵੇਟਾਈਜੇਸ਼ਨ ਕਰ ਦੇਣੀ ਚਾਹੀਦੀ ਹੈ। ਇਸ ਗੱਲ 'ਤੇ, ਇਸ ਬੇਸ 'ਤੇ, ਇਸ ਗਰਾਊਂਡ ਦੇ ਉੱਤੇ ਤੁਸੀਂ ਨਹੀਂ ਕਹਿ ਸਕਦੇ ਕਿ ਪ੍ਰਾਈਵੇਟਾਈਜੇਸ਼ਨ ਕਰ ਦੇਣੀ ਚਾਹੀਦੀ ਹੈ। ਤਾਂ ਪ੍ਰਾਈਵੇਟਾਈਜੇਸ਼ਨ ਦਾ ਅਗਲਾ ਫਾਇਦਾ ਦੱਸਣ ਲੱਗਿਆ ਜੀ ਤੁਹਾਨੂੰ, ਕੰਪੀਟੀਸ਼ਨ ਦਾ ਵਾਤਾਵਰਨ ਪੈਦਾ ਹੁੰਦਾ। ਇਹ ਗੱਲ ਨਾਲ ਮੈਂ ਬਿਲਕੁਲ ਸਹਿਮਤ ਹਾਂ ਕਿ ਕੰਪੀਟੀਸ਼ਨ ਦਾ ਵਾਤਾਵਰਨ ਪੈਦਾ ਹੋਊਗਾ ਬੱਚੇ। ਲੇਕਿਨ ਐਸੇ ਕੰਪੀਟੀਸ਼ਨ ਤੋਂ ਮੈਂ ਕੀ ਕਰਾਂ? ਦਿੱਲੀ ਦੇ ਵਿੱਚ ਦੋ ਕੈਟਾਗਰੀ ਨੇ, ਬਹੁਤ ਰਿਚ ਔਰ ਬਿਲਕੁਲ ਹੀ ਡਾਊਨ ਬੰਦੇ। ਦਿੱਲੀ ਦੇ ਵਿੱਚ ਜਿੰਨੇ ਵੀ ਬ੍ਰਾਂਡਡ ਚੀਜ਼ਾਂ ਨੇ ਹਾਈ ਕੁਆਲਿਟੀ ਦੀਆਂ, ਉਹ ਤਾਂ ਅਮੀਰ ਲੋਕ ਪਹਿਨਦੇ ਨੇ ਜਾਂ ਅਮੀਰ ਲੋਕ ਉਸ ਨੂੰ ਯੂਜ਼ ਕਰਦੇ ਨੇ, ਚਾਹੇ ਉਹ ਕਾਰ ਹੈ ਮਹਿੰਗੀ ਤੋਂ ਮਹਿੰਗੀ, ਚਾਹੇ ਉਹ ਕੋਈ ਵੀ ਕੱਪੜਾ ਜਾਂ ਕੁਝ ਵੀ ਹੋਰ ਚੀਜ਼ ਹੈ। ਉਹ ਦਿੱਲੀ ਦੇ ਵਿੱਚ ਹਰ ਇੱਕ ਚੀਜ਼ ਸਸਤੀ ਵੀ ਮਿਲਦੀ ਹੈ, ਲੇਕਿਨ ਉਸਨੂੰ ਇੱਕ ਬਹੁਤ ਹੀ ਲੋਅਰ ਲੈਵਲ ਦਾ ਬੰਦਾ, ਉਸਨੂੰ ਉਹ ਸਸਤੀ ਚੀਜ਼ ਵੀ ਮਹਿੰਗੀ ਲੱਗਦੀ ਹੈ ਕਿਉਂਕਿ ਉਹਦੀ ਕਮਾਈ ਜਿਹੜੀ ਹੈਗੀ ਆ ਉਸ ਅਕੋਰਡਿੰਗ ਨਹੀਂ ਹੈਗੀ। ਔਰ ਜੋ ਅਮੀਰ ਬੰਦਾ, ਉਸ ਪ੍ਰਾਈਵੇਟਾਈਜੇਸ਼ਨ ਕਰਨ ਨਾਲ ਬੱਚੇ ਅਮੀਰ ਗਰੀਬ ਦਾ ਫਰਕ ਬਹੁਤ ਜ਼ਿਆਦਾ ਵੱਧਦਾ ਹੈ। ਸਰਕਾਰਾਂ ਨੇ ਪ੍ਰਾਈਵੇਟਾਈਜੇਸ਼ਨ ਕਰਕੇ ਵੀ ਦੇਖ ਲਿਆ ਨੁਕਸਾਨ ਹੈ, ਸਰਕਾਰਾਂ ਨੇ ਪਬਲਿਕ ਸੈਕਟਰ ਸੋਸ਼ਲਿਜ਼ਮ ਕਰਕੇ ਵੀ ਦੇਖ ਲਿਆ ਨੁਕਸਾਨ ਹੈ। ਕੁੱਲ ਮਿਲਾ ਕੇ ਸਰਕਾਰਾਂ ਨਿਕੰਮੀਆਂ ਨੇ। ਜੇ ਸਰਕਾਰਾਂ ਸਹੀ ਹੋਣ ਤਾਂ ਸਰਕਾਰਾਂ ਸੋਸ਼ਲਿਜ਼ਮ ਰੱਖ ਕੇ ਵੀ ਦੇਸ਼ ਦੀ ਤਰੱਕੀ ਕਰ ਸਕਦੀਆਂ ਨੇ, ਲੇਕਿਨ ਹਰ ਬੰਦੇ ਨੂੰ ਆਪੋ ਆਪਣੀ ਪਈ ਹੋਈ ਹੈ। ਤਾਂ ਮੈਂ ਪ੍ਰਾਈਵੇਟਾਈਜੇਸ਼ਨ ਦੇ ਫੇਵਰ ਦੇ ਵਿੱਚ ਬਿਲਕੁਲ ਵੀ ਨਹੀਂ ਹੈ। ਕੰਪੀਟੀਸ਼ਨ ਦਾ ਵਾਤਾਵਰਨ ਤਾਂ ਪੈਦਾ ਹੋ ਜਾਊਗਾ ਬੱਚੇ, ਕੰਪੀਟੀਸ਼ਨ ਨਾਲ ਚੀਜ਼ਾਂ ਵੀ ਸਸਤੀਆਂ ਹੋ ਜਾਣਗੀਆਂ, ਤੁਹਾਡੀ ਕਮਾਈ ਵੀ ਤਾਂ ਘਟ ਜੂਗੀ। ਇਹੋ ਜਿਹੀ ਸਸਤੀ ਚੀਜ਼ ਦਾ ਕਰਨਾ ਕੀ ਹੈ ਜਦੋਂ ਫਿਰ ਵੀ ਤੁਹਾਡੇ ਕੋਲ ਪੈਸਾ ਨਹੀਂ? ਓਵਰਆਲ ਕੰਡੀਸ਼ਨ ਫਿਰ ਉੱਥੇ ਹੀ ਰਹਿ ਗਈ, ਤੁਸੀਂ ਨੀਵੇਂ ਦੇ ਨੀਵੇਂ, ਤੁਸੀਂ ਗਰੀਬ ਦੇ ਗਰੀਬ। ਲੇਕਿਨ ਇਹੀ ਚੀਜ਼ਾਂ ਨੂੰ ਜੇ ਬਦਲਾਵ ਦੀ ओर ਲੈ ਕੇ ਜਾਏ, ਉੱਪਰ ਹਾਈ ਲੈਵਲ 'ਤੇ ਰੱਖਿਆ ਜਾਵੇ ਤਾਂ ਜ਼ਿਆਦਾ ਬੈਟਰ ਰਹਿੰਦਾ ਹੈ। ਤਾਂ ਡੋਮੈਸਟਿਕ ਐਜ਼ ਵੈਲ ਐਜ਼ ਇੰਟਰਨੈਸ਼ਨਲ ਲੈਵਲ 'ਤੇ ਕੰਪੀਟੀਸ਼ਨ ਵੱਧਦਾ ਹੈ। ਕੰਪੀਟੀਸ਼ਨ ਵਧਣ ਨਾਲ ਆਧੁਨਿਕੀਕਰਨ ਵੱਧਦਾ ਹੈ, ਮੋਡਰਨਾਈਜੇਸ਼ਨ ਹੁੰਦਾ ਹੈ, ਅਪਗ੍ਰੇਡੇਸ਼ਨ ਹੁੰਦਾ ਹੈ, ਮੰਨਦੇ ਹਾਂ ਜੀ ਹੁੰਦਾ ਭਾਈ। ਇਸੈਂਸ਼ੀਅਲ ਕੰਡੀਸ਼ਨ ਗਰੋਥ ਤੇ ਵਿਕਾਸ ਦੀ ਪ੍ਰਾਈਵੇਟਾਈਜੇਸ਼ਨ ਹੈ, ਇਹ ਕਹਿ ਰਹੇ ਨੇ। ਚਲੋ ਕੋਈ ਬਾਤ ਨਹੀਂ। ਨੰਬਰ 3 ਪ੍ਰਾਈਵੇਟਾਈਜੇਸ਼ਨ ਦਾ ਫਾਇਦਾ ਦੱਸਿਆ ਜਾ ਰਿਹਾ ਜੀ। ਪ੍ਰਾਈਵੇਟਾਈਜੇਸ਼ਨ ਦੇ ਨਾਲ ਵਿਵਿਧਤਾ ਆਈ ਹੈ। ਵਿਵਿਧਤਾ ਕੀ ਹੁੰਦੀ ਹੈ ਬੱਚੇ? ਡਾਈਵਰਸੀਫਿਕੇਸ਼ਨ। ਅੱਜ ਤੁਸੀਂ ਬੱਚੇ, ਅੱਜ ਤੋਂ 40-50 ਸਾਲ ਪਹਿਲਾਂ ਜੇ ਆਪਾਂ ਕਾਰਾਂ ਦੀ ਗੱਲ ਕਰਦੇ ਹਾਂ ਤਾਂ ਕਾਰਾਂ ਆਪਣੇ ਕੋਲ ਕੀ ਹੁੰਦੀਆਂ ਸੀ? ਜਸਟ ਇੱਕ ਫੀਏਟ ਦੀ ਕਾਰ ਹੁੰਦੀ ਸੀਗੀ, ਇੱਕ ਅੱਧਾ ਕੋਈ ਹੋਰ ਮਾਡਲ ਹੁੰਦਾ। ਅੱਜ ਦੇ ਟਾਈਮ ਦੇ ਵਿੱਚ ਬੱਚੇ ਵੈਰਾਈਟੀ ਦੇਖੋ ਕਿੰਨੀ ਵਧੀ ਹੈ ਹਰ ਇੱਕ ਚੀਜ਼ 'ਚ। ਤੁਸੀਂ ਮੋਬਾਈਲ ਦੀ ਗੱਲ ਕਰ ਲਓ, ਤੁਸੀਂ ਕੈਮਰਾ ਦੀ ਗੱਲ ਕਰ ਲਓ, ਤੁਸੀਂ ਕਿਸੇ ਵੀ ਗੁੱਡਸ ਦੀ ਗੱਲ ਕਰ ਲਓ, ਕਮਿਊਨਿਟੀ ਦੀ ਗੱਲ ਕਰ ਲਓ, ਅੱਜ ਵੈਰਾਈਟੀ ਵਧੀ ਹੈ। ਔਰ ਵੈਰਾਈਟੀ ਵਧਣ ਦਾ ਇਹ ਹੈ ਕਾਰਨ ਕਿ ਕੰਜ਼ਿਊਮਰ ਦਾ ਰਾਜ ਹੈ, ਕੰਜ਼ਿਊਮਰ ਰਾਜਾ ਹੈ, ਕੰਜ਼ਿਊਮਰ ਦਾ ਸ਼ਾਸਨ ਹੈ, ਕੰਜ਼ਿਊਮਰ ਸੋਵਰਨਿਟੀ ਹੈ। ਅੱਜ ਕੰਜ਼ਿਊਮਰ ਦੀ ਇੰਨੀ ਪਾਵਰ ਹੈ ਕਿ ਉਹ ਇੰਡੀਆ ਦੇ ਵਿੱਚ ਜਾਂ ਕਿਸੇ ਵੀ ਕੰਟਰੀ 'ਚ ਬੈਠ ਕੇ ਕਿਸੇ ਵੀ ਹੋਰ ਕੰਟਰੀ ਦੇ ਵਿੱਚੋਂ ਕਿਹੜੀ ਵੀ ਵਸਤੂ ਨੂੰ ਆਪਣੇ ਘਰ ਬੈਠੇ ਆਰਡਰ ਕਰ ਸਕਦਾ ਹੈ। ਕੰਜ਼ਿਊਮਰ ਐਡਾ ਵੱਡਾ ਰਾਜਾ ਬਣ ਚੁੱਕਿਆ ਹੈ। ਪ੍ਰਾਈਵੇਟਾਈਜੇਸ਼ਨ ਦੀ ਦੇਣ ਹੈ, ਮੰਨਦੇ ਹਾਂ ਜੀ ਇਹ ਗੱਲ ਦੇਣ ਹੈ।
ठीक है। तो कुल मिला के मैं हुण प्राइवेटाइजेशन के अगेंस्ट वगैरह कुछ नहीं बोलूँगा, जिमें भी तुहानूं अपना समझ आता ठीक है। आले दुआले हर एक बंदे की सोचण की अपनी कैपेसिटी अपनी क्षमता होंदी है, क्योंकि जो उन्हें पुराना सुनिया देखिया पढ़िया या करिया हुंदा है। ठीक है जी। सानू तो भाई प्रोफैसर नूं पहलां 1.5 ਲੱਖ तनख्वाहां होंदियां सीगियां, अज 21,600 27,000 20,000 25,000 30,000 प्राइवेटाइजेशन करन दा सानू तो कोई फायदा नहीं दिख रहा हैगा। इन्ना पढ़न लिखन तो बाद जे तुहानूं प्राइवेटाइजेशन का फिर फायदा समझ आ रहा है तो भाई ये तुहाडा मतलब पंजाब दे विच तुसीं नौकरी करदे हो तो तुहाडी बिल्कुल ही दुर्दशा हो जानी है। जे तुहाडा बिजनेस बहुत अच्छा चल रहा तो तुसीं एक वधिया लैवल ते हो, लेकिन किनू बिजनेस करना आंदा है बच्चे, और किन्ना क बिजनेस करना आंदा, किन्नी क अकल है उन्होंने बिजनेस करन दी, सोच के देखो। तो चलो पर्सनली नहीं लेना, थोड़ा जा गला खराब है, तुहानूं आवाज़ च भी महसूस होंदा होगा, कोई गल नहीं। कुल मिला के बच्चे असीं गल करांगे प्राइवेटाइजेशन दे नाल लोग बहुत ज़्यादा प्रॉफिट कमा लैंदे ने, कुछ क, सारे नहीं, बिल्कुल भी नहीं, कुछ क। ਇਹ ਐਕਸਪੈਂਸ਼ਨ ਤੇ ਡਾਈਵਰਸੀਫਿਕੇਸ਼ਨ ਜਿਹੜੀ ਹੈਗੀ ਹੈ ਕੰਜ਼ਿਊਮਰ ਨੂੰ ਕਾਫੀ ਅੱਛਾ ਬੈਨੀਫਿਟ ਦਿੰਦੀ ਹੈ। ਮਲਟੀਨੈਸ਼ਨਲ ਕਾਰਪੋਰੇਸ਼ਨ ਜਿਹੜੀ ਹੈਗੇ ਨੇ ਉਹ ਇਸ ਗੱਲ ਦਾ ਸਬੂਤ ਹੈ ਕਿ ਪ੍ਰਾਈਵੇਟਾਈਜੇਸ਼ਨ ਕਰਨ ਦੇ ਨਾਲ ਵਿਕਾਸ ਦਾ ਇੱਕ ਬੈਂਚਮਾਰਕ ਮਿਲਿਆ ਚਲੋ ਠੀਕ ਹੈ, ਮਿਲਿਆ ਭਾਈ। ਪ੍ਰਾਈਵੇਟਾਈਜੇਸ਼ਨ ਦੇ ਫੇਵਰ 'ਚ ਅਗਲੀ ਗੱਲ ਕੰਜ਼ਿਊਮਰ ਰਾਜਾ ਹੈ। ਕੰਜ਼ਿਊਮਰ ਨੂੰ ਇੰਨੀ ਜ਼ਿਆਦਾ ਕੁਆਲਿਟੀ ਆਫ ਲਾਈਫ, ਸਟੈਂਡਰਡ ਆਫ ਲਾਈਫ ਮਿਲ ਰਿਹਾ, ਉਹਦੀ ਚੁਆਇਸ ਉਹਨੂੰ ਬਹੁਤ ਮਿਲ ਰਹੀ ਹੈ, ਵਾਈਡਰ ਚੁਆਇਸ ਮਿਲ ਰਹੀ ਹੈ। ਤਾਂ ਪ੍ਰਾਈਵੇਟਾਈਜੇਸ਼ਨ ਦੇ ਅਗੇਂਸਟ ਕੁਝ ਗੱਲਾਂ ਨੇ ਜੀ, ਇੰਪਰੇਟਿਵ ਲੋਸਿਸ ਹੈ। ਦੇਖੋ ਬੱਚੇ, ਜਦੋਂ ਪਬਲਿਕ ਸੈਕਟਰ ਅੰਡਰਟੇਕਿੰਗ ਜਾਂ ਸਰਕਾਰ ਕਿਸੇ ਵੀ ਕੰਮ ਨੂੰ ਲੈ ਕੇ ਚੱਲਦੀ ਹੈ ਤਾਂ ਉਹ ਸਰਕਾਰ ਦੇ ਕੋਲ ਜਿਹੜਾ ਪੈਸਾ ਹੁੰਦਾ ਉਹ ਲੋਕਾਂ ਦਾ ਹੁੰਦਾ ਹੈ, ਟੈਕਸਸ ਨਾਲ ਇਕੱਠਾ ਹੋਇਆ ਹੁੰਦਾ। ਸਰਕਾਰ ਭਲਾਈ ਬਾਰੇ ਸੋਚਦੀ ਹੈ, ਭਾਵੇਂ ਗਰਾਊਂਡ ਲੈਵਲ 'ਤੇ ਉਹ ਥੋੜ੍ਹਾ ਦਿਖਦਾ ਹੈ। ਜੇ 100 ਰੁਪਏ ਦਾ ਭਲਾਈ ਦਾ ਗੌਰਮੈਂਟ ਸੋਚਦੀ ਹੈ ਤਾਂ 10-20 ਰੁਪਏ ਦੀ ਭਲਾਈ ਤਾਂ 20-30 ਰੁਪਏ ਦੀ ਭਲਾਈ ਤਾਂ ਹੋ ਹੀ ਜਾਂਦੀ ਹੈ। ਲੇਕਿਨ ਜਦ ਪ੍ਰਾਈਵੇਟਾਈਜੇਸ਼ਨ ਹੋ ਜਾਂਦਾ ਹੈ ਤਾਂ ਭਲਾਈ ਨਾਮ ਦੀ ਕੋਈ ਚੀਜ਼ ਗਰਾਊਂਡ 'ਤੇ ਨਹੀਂ ਆਉਂਦੀ, ਗੱਲਾਂ 'ਚ ਹੀ ਰਹਿ ਜਾਂਦੀ ਹੁੰਦੀ ਹੈ ਸਾਰੀ। ਸੋਸ਼ਲਿਸਟਿਕ ਪੈਟਰਨ ਆਫ ਸੁਸਾਇਟੀ, ਸੋਸ਼ਲ ਇੰਟਰਸਟ ਹੈ ਜਿਹੜਾ ਉਹ ਕਹਿਣ ਨੂੰ ਟੌਪ 'ਤੇ ਹੁੰਦਾ ਹੈ, ਲੇਕਿਨ ਐਕਚੁਅਲੀ ਦੇ ਵਿੱਚ ਇਹ ਸਿਰਫ ਥਿਓਰੈਟੀਕਲ ਹੁੰਦਾ ਹੈ, ਥਿਓਰੈਟੀਕਲ ਰਹਿ ਜਾਂਦਾ ਹੈ। ਤਾਂ ਇਸ ਕਰਕੇ ਪ੍ਰਾਈਵੇਟ ਐਂਟਰਪ੍ਰੈਨਰਸ ਨੂੰ ਵੇਚਣਾ ਨਹੀਂ ਚਾਹੀਦਾ। ਇਹ ਪ੍ਰਾਈਵੇਟਾਈਜੇਸ਼ਨ ਦਾ ਨੁਕਸਾਨ ਹੈ ਤੇ ਲੋਸ ਹੈ। ਪ੍ਰਾਈਵੇਟਾਈਜੇਸ਼ਨ ਕਰਨ ਦੇ ਨਾਲ ਮਾਰਕੀਟ ਦੇ ਵਿੱਚ ਜਿਹੜੀਆਂ ਪਾਵਰਸ ਨੇ ਉਹ ਫ੍ਰੀ ਪਲੇ ਕਰਦੀਆਂ ਨੇ। ਸਿਰਫ ਉਹੀ ਬੰਦੇ ਚੀਜ਼ਾਂ ਨੂੰ ਖਰੀਦ ਸਕਦੇ ਨੇ ਜਿਨ੍ਹਾਂ ਕੋਲ ਬਹੁਤ ਵਧੀਆ ਜਾਂ ਅੱਛਾ ਪੈਸਾ ਹੈ। ਤਾਂ ਮੈਂ ਤੁਹਾਨੂੰ ਪਹਿਲਾਂ ਹੀ ਕਹਿਣਾ ਹੁੰਦਾ ਕਿ ਪ੍ਰਾਈਵੇਟਾਈਜੇਸ਼ਨ ਦਾ ਸਿੱਧਾ ਮੀਨਿੰਗ ਹੈ ਅਮੀਰ ਬੰਦਾ ਕੰਮ ਕਰੂਗਾ ਔਰ ਅਮੀਰ ਬੰਦੇ ਦੇ ਲਈ ਕਰੂਗਾ। ਮੀਨਸ ਟੂ ਸੇ ਗਰੀਬ ਬੰਦਾ ਜਿਹੜਾ ਹੈਗਾ ਉਹ ਸਲੇਵਰੀ ਸਿਸਟਮ 'ਚ ਚਲਾ ਜਾਊਗਾ, ਨੌਕਰ ਦੇ ਸਿਸਟਮ 'ਚ ਚਲਾ ਜਾਊਗਾ। ਉਹ ਸਾਰੀ ਜ਼ਿੰਦਗੀ ਮਰੂਗਾ ਪੀਸੂਗਾ ਔਰ ਉਸ ਦੀ ਜ਼ਿੰਦਗੀ 'ਚ ਉਸ ਲੈਵਲ ਨੂੰ ਉਹ ਕਦੇ ਵੀ ਅਚੀਵ ਨਹੀਂ ਕਰ ਸਕਦਾ ਜਿਸ ਲੈਵਲ ਨੂੰ ਮਤਲਬ ਉਹ ਮਾਲਿਕ ਵਾਲੀ ਕੰਡੀਸ਼ਨ, ਮਾਲਿਕ ਵਾਲੀ ਸਥਿਤੀ 'ਤੇ ਕਦੇ ਵੀ ਨਹੀਂ ਪਹੁੰਚ ਸਕੂਗਾ। ਸਿਸਟਮ ਇਸ ਤਰ੍ਹਾਂ ਦਾ ਬਣਾਇਆ ਜਾ ਰਿਹਾ ਹੈ ਕਿ ਹਮੇਸ਼ਾ ਛੋਟਾ ਬੰਦਾ ਛੋਟਾ ਹੀ ਰਹੂਗਾ ਔਰ ਬੜਾ ਬੰਦਾ ਬੜਾ ਹੀ ਰਹੂਗਾ। ਛੋਟੇ ਬੰਦੇ ਨੂੰ ਕਦੇ ਵੀ ਬੜਾ ਸੋਚਣ ਦੀ, ਜਾਂ ਜੇ ਸੋਚੂਗਾ ਵੀ ਤਾਂ ਬਹੁਤ ਥੋੜ੍ਹਾ ਸੋਚਿਆ ਜਾਊਗਾ ਉਸ ਚੀਜ਼ ਤੋਂ। ਇਸ ਤਰ੍ਹਾਂ ਨਾਲ ਸੁਸਾਇਟੀ 'ਚ ਫਰਕ ਪਾਇਆ ਜਾ ਰਿਹਾ ਹੈ। ਕਿਉਂਕਿ ਰਿਜ਼ਰਵੇਸ਼ਨ, ਚਲੋ ਜੇ ਉਹ ਚੀਜ਼ਾਂ ਹੁਣ ਮੈਂ ਜ਼ਿਆਦਾ ਡੀਪ ਨਾਲ ਤੁਹਾਡੇ ਨਾਲ ਨਹੀਂ ਜਾਂਦਾ। ਕੁੱਲ ਮਿਲਾ ਕੇ ਬੱਚੇ ਗੌਰਮੈਂਟ, ਮੈਂ ਤੁਹਾਨੂੰ ਇੱਕ ਪੁਰਾਣੀ ਗੱਲ ਦੱਸਦਾ, ਤੁਹਾਡੀ ਬੁੱਕ ਦੇ ਵਿੱਚ ਹੀ ਲਿਖਿਆ ਹੋਇਆ ਹੈ ਸਰਸਿਲਾ ਟ੍ਰੈਜਡੀ। ਬੱਚੇ ਸਰਸਿਲਾ ਆਂਧਰਾ ਪ੍ਰਦੇਸ਼ ਦੇ ਵਿੱਚ ਇੱਕ ਜਗ੍ਹਾ ਹੈ। ਜਦੋਂ ਬੱਚੇ ਇਸ ਇੰਡਸਟਰੀ ਦੇ ਵਿੱਚ ਬੱਚੇ ਕੋਈ ਇਹ ਪਾਵਰ ਲੂਮ ਦੀ ਇੰਡਸਟਰੀ ਸੀਗੀ ਔਰ ਕਿਸੇ ਵਜ੍ਹਾ ਨਾਲ ਮਹਿੰਗਾਈ ਹੋ ਗਈ ਜਾਂ ਪ੍ਰਾਈਵੇਟਾਈਜੇਸ਼ਨ ਹੋ ਗਈ। ਪ੍ਰਾਈਵੇਟਾਈਜੇਸ਼ਨ ਹੋਣ ਦੇ ਨਾਲ ਚੀਜ਼ਾਂ ਹੋ ਗਈਆਂ ਮਹਿੰਗੀਆਂ, ਚੀਜ਼ਾਂ ਮਹਿੰਗੀਆਂ ਹੋਣ ਦੇ ਨਾਲ ਡਿਮਾਂਡ ਗਈ ਘੱਟ, ਡਿਮਾਂਡ ਗਈ ਘਟਣ ਦੇ ਨਾਲ ਫੈਕਟਰੀ ਦਾ ਗਿਆ ਕੰਮ ਘੱਟ, ਫੈਕਟਰੀ ਦੇ ਕੰਮ ਘਟਣ ਦੇ ਨਾਲ ਦਿਹਾੜੀ ਤਨਖਾਹ ਗਈ ਘੱਟ। ਇੰਨੀ ਜ਼ਿਆਦਾ ਘਟ ਗਈ ਬੱਚੇ ਕਿ ਉਹ ਮਜ਼ਦੂਰਾਂ ਨੂੰ ਆਪਣੇ ਜੀਵਨ ਦਾ ਨਿਰਵਾਹ ਕਰਨ ਦੇ ਲਈ ਈਵਨ ਫੂਡ ਖਾਣਾ ਖਾਣ ਤੱਕ ਵੀ ਉਹਨਾਂ ਨੂੰ ਮਿਲਿਆ ਨਹੀਂ। ਔਰ 50 ਵਰਕਰਸ ਨੇ ਸੁਸਾਈਡ ਕਰ ਲਿਆ ਸੀ, ਆਤਮ ਹੱਤਿਆ ਕਰ ਲਿਆ ਸੀ। 50 ਬੰਦਿਆਂ ਨੇ ਇੱਕੋ ਟਾਈਮ ਸੁਸਾਈਡ ਕਰਨਾ, ਇਹ ਕੋਈ ਛੋਟੀ ਮੋਟੀ ਚੀਜ਼ ਨਹੀਂ ਹੈਗੀ। ਤਾਂ ਪ੍ਰਾਈਵੇਟਾਈਜੇਸ਼ਨ ਦੇ ਅਗੇਂਸਟ ਏਡੀ ਬੜੀ ਉਹਨਾਂ ਨੇ ਗੱਲ ਲਿਖੀ ਹੈ ਕਿ ਜਦੋਂ ਪਬਲਿਕ ਸੈਕਟਰ ਕੰਪਨੀ ਮਤਲਬ ਇੱਕ ਗਰੀਬ ਮਜ਼ਦੂਰ ਇਨਸਾਨ, ਠੀਕ ਹੈ ਸਰਕਾਰੀ ਕੰਪਨੀ ਨੂੰ ਘਾਟਾ ਪੈ ਗਿਆ, ਕਿਸੇ ਵੱਡੇ ਅਫਸਰ ਨੇ ਉਹਦਾ ਕਰਪਸ਼ਨ ਕਰਕੇ ਫਾਇਦਾ ਉਠਾ ਲਿਆ, ਲੇਕਿਨ ਜਿਹੜਾ ਕਮਜ਼ੋਰ ਮਜ਼ਦੂਰ ਹੈ ਉਸ ਨੂੰ ਨੌਕਰੀ ਤੋਂ ਨਹੀਂ ਕੱਢਿਆ ਜਾਂਦਾ ਸੀ ਸਰਕਾਰੀ ਕੰਪਨੀ ਦੇ ਵਿੱਚ। ਕਿਉਂ? ਕਿਉਂਕਿ ਉਹ ਕਿਹਾ ਜਾਂਦਾ ਸੀ ਕਿ ਇਹ ਸਮਾਜ ਦੇ ਉੱਤੇ
ਇਹ ਸਮਾਜਿਕ ਤੌਰ ਤੇ ਗਲਤ ਹੈ ਉਹਨਾਂ ਨੂੰ ਨੌਕਰੀ ਤੋਂ ਕੱਢਣਾ। ਸਰਕਾਰ ਘਾਟਾ ਖਾ ਕੇ ਆਪਣੀ ਜੇਬ ਚੋਂ ਟੈਕਸਾਂ ਦੇ ਇਕੱਠੇ ਹੋਏ ਪੈਸਿਆਂ ਨਾਲ ਉਹ ਨੌਕਰਾਂ ਨੂੰ ਤਨਖਾਹ ਦੇ ਦਿੰਦੀ ਸੀ, ਮਜ਼ਦੂਰ ਵਿਚਾਰਾ ਬਚਿਆ ਰਹਿ ਜਾਂਦਾ ਸੀਗਾ। ਅੱਜ ਪ੍ਰਾਈਵੇਟਾਈਜੇਸ਼ਨ 'ਚ ਕੋਈ ਮਜ਼ਦੂਰ ਨਹੀਂ ਬਚਣਾ ਹੈਗਾ, ਰੋਟੀ ਦੇ ਲਾਲੇ ਪੈ ਜਾਣਗੇ। ਪ੍ਰਾਈਵੇਟਾਈਜੇਸ਼ਨ ਦੇ ਵਿੱਚ ਸਿਰਫ ਉਹ ਬੰਦਾ ਹੀ ਚੱਲੂਗਾ। ਪੋਪੂਲੇਸ਼ਨ ਦੇਖੋ ਕਿੰਨੀ ਜ਼ਿਆਦਾ ਤੁਹਾਡੇ ਸਾਹਮਣੇ, ਜਿਸ ਬੰਦੇ 'ਚ ਬਹੁਤ ਸੁਪਰੀਮ ਤੇ ਹਾਈ ਕੁਆਲਿਟੀ ਹੈ ਸਿਰਫ ਉਹੀ ਬੰਦਾ ਬਚੂਗਾ, ਉਹਨੂੰ ਹੀ ਕੰਮ ਮਿਲੂਗਾ। ਇੱਕ ਐਵਰੇਜ, ਇੱਕ ਨੋਰਮਲ, ਇੱਕ ਲੇਬਰ ਬੰਦੇ ਦੀ ਜ਼ਿੰਦਗੀ ਤਾਂ ਬਹੁਤ ਥੱਲੇ ਚਲੇਗੀ ਨਾ। ਫੋਰਨ ਦੇ ਵਿੱਚ ਇਸ ਤਰ੍ਹਾਂ ਨਹੀਂ ਹੈਗਾ। ਇੱਕ ਇੰਜੀਨੀਅਰ ਵੀ ਉਨੇ ਹੀ ਪੈਸੇ ਕਮਾਉਂਦਾ, ਇੱਕ ਲੇਬਰ ਵਾਲਾ ਵੀ ਉਨੇ ਹੀ ਪੈਸੇ ਕਮਾਉਂਦਾ। ਜੇ ਫਰਕ ਹੈ ਤਾਂ ਬਹੁਤ ਮਾਈਨਰ ਫਰਕ ਹੈ, ਲੇਕਿਨ ਇੰਡੀਆ ਦੇ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੈ ਇਸ ਚੀਜ਼ਾਂ ਦਾ। ਇਸ ਕਰਕੇ ਪ੍ਰਾਈਵੇਟਾਈਜੇਸ਼ਨ ਦੀ 1% ਵੀ ਜ਼ਰੂਰਤ ਨਹੀਂ। ਬੱਚੇ ਦੇਖੋ, ਮੈਂ ਤੁਹਾਨੂੰ ਇਹ ਚੀਜ਼ ਸਮਝਾਉਣਾ ਚਾਹੁੰਦਾ ਕਿਉਂਕਿ ਜਾਇਜ਼ ਹੈ, ਸਹੀ ਹੈ, ਰਿਐਲਿਟੀ ਹੈ। ਸਾਡੇ ਟੈਕਸਾਂ ਦਾ ਪੈਸਾ ਦਾ ਸਰਕਾਰ ਕੀ ਕਰੂਗੀ ਜਦ ਸਰਕਾਰੀ ਕੰਪਨੀਆਂ ਹੀ ਨਹੀਂ ਚਲਾਉਣੀਆਂ ਹੈਗੀਆਂ, ਜਦ ਸਰਕਾਰ ਨੇ ਕੋਈ ਕੰਮ ਕਰਨਾ ਹੀ ਨਹੀਂ, ਸਾਡੇ ਟੈਕਸ ਦੇ ਇਕੱਠੇ ਹੋਏ ਪੈਸੇ ਨਾਲ ਕਰੂਗੀ ਕੀ ਗਵਰਨਮੈਂਟ? ਮੈਨੂੰ ਇਹ ਸਮਝਾਓ। ਹਰ ਇੱਕ ਚੀਜ਼ ਤੋਂ ਪੱਲਾ ਝਾੜ ਰਹੀ ਹੈ ਸਰਕਾਰ। ਸਰਸਿਲਾ ਟ੍ਰੈਜੇਡੀ ਬੱਚੇ ਧਿਆਨ ਰੱਖਿਓ, CBSE ਵਾਲੇ ਬੱਚੇ 50 ਵਰਕਰਸ ਨੇ ਸੁਸਾਈਡ ਕੀਤਾ ਸੀ ਕਿਉਂਕਿ ਉਹਨਾਂ ਦਾ ਰੁਜ਼ਗਾਰ ਚਲਾ ਗਿਆ ਸੀ। ਅੱਜ ਜਦੋਂ ਪ੍ਰਾਈਵੇਟ ਕੰਪਨੀ ਕਦੇ ਘਾਟਾ ਖਾਊਗੀ, ਬੰਦ ਹੋਊਗੀ, ਮਜ਼ਦੂਰਾਂ ਨੂੰ ਕੌਣ ਮਿਲੂਗਾ, ਕੌਣ ਦੇਖੂਗਾ? ਸਰਕਾਰ ਸਾਂਭ ਲੈਂਦੀ ਸੀ ਪਹਿਲਾਂ, ਹੁਣ ਉਹਨਾਂ ਨੂੰ ਕਿਸੇ ਨੇ ਨਹੀਂ ਦੇਖਣਾ ਹੈਗਾ। ਤਾਂ ਕੁੱਲ ਮਿਲਾ ਕੇ ਆਪਾਂ ਬਹੁਤ ਕੀ ਕਹੀਏ ਤੁਹਾਨੂੰ, ਕੰਪੀਟੀਸ਼ਨ ਫਿਰ ਕਹਿੰਦੇ ਸਕੂਲ ਦੇ ਵਿੱਚ ਕੰਪੀਟੀਸ਼ਨ ਨਾ ਕਰਵਾਓ। ਕੰਪੀਟੀਸ਼ਨ ਕਰਨਾ ਮਜਬੂਰੀ ਹੈ ਕਿਉਂਕਿ ਸਰਵਾਈਵ ਹੀ ਉਹੀ ਕਰੂਗਾ ਜੋ ਕੰਪੀਟੀਸ਼ਨ ਨੂੰ ਲੜ ਪਾਊਗਾ। ਨੈਕਸਟ ਪੁਆਇੰਟ ਬੱਚੇ ਆਪਣੇ ਕੋਲ ਆ ਗਿਆ ਗਲੋਬਲਾਈਜੇਸ਼ਨ। ਇਹਨੂੰ ਆਪਾਂ ਥੋੜਾ ਜਿਹਾ ਜਲਦੀ ਕਵਰ ਕਰਾਂਗੇ। ਪ੍ਰਾਈਵੇਟਾਈਜੇਸ਼ਨ ਦੇ ਮੇਰੇ ਕੁਝ ਆਪਣੇ ਇਮੋਸ਼ਨ ਜੁੜੇ ਹੋਏ ਸੀ, ਮੈਂ ਥੋੜਾ ਜਿਹਾ ਸਰਕਾਰਾਂ ਨਾਲ ਵੀ ਮੈਂ ਤੁਹਾਡੇ ਨਾਲ ਥੋੜੀ ਗੱਲ ਸ਼ੇਅਰ ਕਰਨਾ ਚਾਹੁੰਦਾ ਸੀ, ਇਸ ਕਰਕੇ ਮੈਂ ਥੋੜਾ ਜਿਹਾ ਇਹਦੇ ਅਕੈਡਮਿਕ ਵੀਡੀਓ ਦੇ ਵਿੱਚ ਹੀ ਕਰ ਚੁੱਕਿਆ। ਗਲੋਬਲਾਈਜੇਸ਼ਨ ਦੀ ਗੱਲ ਕਰਦੇ ਹਾਂ। ਗਲੋਬਲਾਈਜੇਸ਼ਨ ਦਾ ਸਿੰਪਲੀ ਮੀਨਿੰਗ ਹੈ ਕਿ ਇੰਡੀਆ ਦੀ ਇਕਨੋਮੀ ਨੂੰ ਬਾਕੀ ਵਰਲਡ ਦੀ ਇਕਨੋਮੀਜ਼ ਦੇ ਨਾਲ, ਕੰਟਰੀਜ਼ ਦੇ ਨਾਲ ਸਿੰਪਲੀ ਅਟੈਚ ਕਰ ਦੇਣਾ, ਜੋੜ ਦੇਣਾ, ਤਾਂ ਕਿ ਵਸਤੂਆਂ ਸੇਵਾਵਾਂ ਦਾ ਟ੍ਰੇਡ ਫ੍ਰੀ ਫਲੋ ਕਰ ਸਕੇ, ਗੁੱਡਸ ਫ੍ਰੀ ਫਲੋ ਕਰ ਸਕਣ। ਦੈਟ ਇਜ਼ ਅ ਗਲੋਬਲਾਈਜੇਸ਼ਨ। ਆਪਣੀ ਇਕਨੋਮੀ ਪਹਿਲਾਂ ਕਲੋਜ਼ਡ ਨਹੀਂ ਸੀ, ਲੇਕਿਨ ਕਲੋਜ਼ਡ ਵਰਗੀ ਸੀ। ਅਸੀਂ ਬਹੁਤ ਰਿਸਟ੍ਰਿਕਸ਼ਨਸ ਲਗਾਈਆਂ ਹੋਈਆਂ ਸੀ, ਕੋਟਾ ਰਿਸਟ੍ਰਿਕਸ਼ਨ, ਇੰਪੋਰਟ ਬੈਰੀਅਰਸ, ਮਤਲਬ ਬਹੁਤ ਦਿੱਕਤਾਂ ਕਰ ਰਹੇ ਸੀ ਅਸੀਂ ਲੋਕਾਂ ਨੂੰ ਕਿ ਉਹ ਇੰਪੋਰਟ ਐਕਸਪੋਰਟ ਨਾ ਕਰਨ, ਆਪਾਂ ਅਵੋਇਡ ਕਰਵਾਉਂਦੇ ਸੀਗੇ। ਲੇਕਿਨ ਗਲੋਬਲਾਈਜੇਸ਼ਨ ਦਾ ਸਿੰਪਲੀ ਮੀਨਿੰਗ ਹੈ ਬੱਚੇ, ਗਲੋਬਲਾਈਜੇਸ਼ਨ ਨੂੰ ਅਸੀਂ ਇਹ ਕਹਿ ਸਕਦੇ ਹਾਂ ਕਿ ਓਪਨਨੈਸ ਜਾਂ ਇੱਕ ਐਸੀ ਇਕੋਨਮੀ ਵਿਕਸਿਤ ਕਰਨਾ ਜਿਹੜੀ ਇੱਕ ਕੰਟਰੀ ਦੂਸਰੀ ਕੰਟਰੀ ਤੇ ਇੰਟਰਡਿਪੈਂਡ ਹੋ ਜਾਵੇ ਔਰ ਇਕਨੋਮਿਕਲੀ ਇੰਟੈਗ੍ਰੇਸ਼ਨ ਹੋ ਜਾਵੇ ਵਰਲਡ ਇਕੋਨਮੀਜ਼ ਦਾ ਆਪਸ ਦੇ ਵਿੱਚ। ਤਾਂ ਇਹ ਗਲੋਬਲਾਈਜੇਸ਼ਨ 'ਚ ਇਹ ਅਸੀਂ ਉਦੇਸ਼ ਰੱਖਿਆ ਕਿ ਇੰਡੀਅਨ ਇਕੋਨਮੀ ਗਲੋਬਲ ਇਕੋਨਮੀ ਨਾਲ ਇੰਟੈਗਰੇਟ ਹੋ ਜੇ, ਅਖੰਡ ਹੋ ਜੇ। ਇੱਕ ਹੁੰਦਾ ਟੁਕੜੇ ਟੁਕੜੇ ਕਰ ਦੇਣਾ, ਖੰਡ ਖੰਡ, ਅਖੰਡ ਮੀਨਸ ਇੰਟੈਗਰੇਟ, ਇਕੱਠਾ ਕਰਨਾ, ਯੂਨੀਫਾਰਮ ਕਰਨਾ, ਯੂਨੀਫਾਈ ਕਰ ਦੇਣਾ। ਅੱਜ ਬੱਚੇ ਤੁਸੀਂ ਆਨਲਾਈਨ ਬੈਠੇ ਹੋ ਵੈਬਸਾਈਟ ਤੇ, ਕਿਸੇ ਵੀ ਕੰਟਰੀ ਤੋਂ ਕਿਸੇ ਵੀ ਵਸਤੂ ਨੂੰ, ਗੁੱਡ ਨੂੰ ਇੰਪੋਰਟ ਕਰ ਸਕਦੇ ਹੋ। ਤੁਹਾਨੂੰ ਜਸਟ ਪੇਪਾਲ ਦੇ ਥਰੂ ਜਾਂ HDFC ਬੈਂਕ ਦੇ ਕ੍ਰੈਡਿਟ ਕਾਰਡ ਦੇ ਥਰੂ ਪੇਮੈਂਟ ਕਰਨ ਦੀ ਜ਼ਰੂਰਤ ਆ। ਤੁਸੀਂ ਕਿਸੇ ਵੀ ਕੰਟਰੀ ਦੇ ਕਿਸੇ ਵੀ ਗੁੱਡਸ ਨੂੰ, ਚੀਜ਼ ਨੂੰ, ਕਾਰ ਨੂੰ, ਬਾਈਕ ਨੂੰ, ਕਿਸੇ ਵੀ ਚੀਜ਼ ਨੂੰ ਆਰਡਰ ਕਰ ਸਕਦੇ ਹੋ। ਮਤਲਬ ਆਊਟਸੋਰਸਿੰਗ ਵਧੀ ਹੈ ਗਲੋਬਲਾਈਜੇਸ਼ਨ ਨਾਲ। ਸਰ ਹੁਣ ਆਊਟਸੋਰਸਿੰਗ ਕੀ ਹੁੰਦਾ ਹੈ? ਦੇਖੋ ਬੱਚੇ, ਆਊਟਸੋਰਸਿੰਗ ਦਾ ਸਿੰਪਲ ਜਿਹਾ ਫੰਡ ਹੈ। ਮੈਨੂੰ ਸੇਮੀਆਂ ਖਾਣ ਨੂੰ ਚਾਹੀਦੀਆਂ ਨੇ, ਜਾਂ ਤਾਂ ਮੈਂ ਘਰ ਬਣਾ ਲਾਂ ਸੇਮੀਆਂ, ਜਾਂ ਫਿਰ ਬਾਹਰ ਮੈਂ ਇੱਕ ਸਪੈਸ਼ਲ ਸ਼ਾਪ ਦੇ ਉੱਤੇ ਜਾਵਾਂ ਔਰ ਉਹਨਾਂ ਨੂੰ ਸਾਮਾਨ ਦੇ ਦਾਂ ਔਰ ਉੱਥੋਂ ਬਣੀ ਬਣਾਈ ਚੀਜ਼ ਲੈ ਲਵਾਂ। ਉਹ ਮੇਰੇ ਵਾਸਤੇ ਸੇਮੀਆਂ, ਬਿਸਕਿਟ ਜਾਂ ਜੋ ਵੀ ਚੀਜ਼ ਮੈਂ ਮਤਲਬ ਸਰਵਿਸ ਦੇਣ ਵਾਲੇ ਬੰਦਿਆਂ ਤੋਂ ਸਰਵਿਸ ਲੈ ਲਾਂ, ਸਪੈਸ਼ਲਾਈਜ਼ਡ ਬੰਦਿਆਂ ਤੋਂ। ਇਹਦੇ ਨਾਲ ਚੀਜ਼ ਅੱਛੀ ਕੁਆਲਿਟੀ ਦੀ ਬਣਦੀ ਹੈ ਔਰ ਕੰਮ ਜਲਦੀ ਹੋ ਜਾਂਦਾ, ਸਟੈਂਡਰਡ ਮੇਨਟੇਨ ਹੋ ਜਾਂਦਾ। ਮੈਂ ਘਰ ਵੀ ਕਰ ਸਕਦਾ, ਲੇਕਿਨ ਇਨ ਹਾਊਸ ਕਰਨ ਦੀ ਬਜਾਏ ਇਟ ਇਜ਼ ਆਊਟਸੋਰਸਿੰਗ। ਜਦੋਂ ਇੱਕ ਕੰਟਰੀ ਦੇ ਕਿਤੇ ਦੂਸਰੀ ਕੰਟਰੀ ਤੋਂ ਕੰਮ ਕਰਵਾਉਂਦੀ ਹੈ। ਇੰਡੀਆ 'ਚ ਸਭ ਤੋਂ ਸਸਤੀ ਲੇਬਰ ਹੈ, ਇੰਡੀਆ 'ਚ ਕਾਲ ਸੈਂਟਰ ਨੇ, ਉਹ ਵੀ ਆਊਟਸੋਰਸਿੰਗ ਦਾ ਪਾਰਟ ਹੈ। ਤਾਂ ਗਲੋਬਲਾਈਜੇਸ਼ਨ ਨੇ ਇੱਕ ਤਰ੍ਹਾਂ ਦਾ ਸਾਡੀ ਸਟੈਗਨੈਂਟ ਇਕੋਨਮੀ ਨੂੰ ਬੂਸਟ ਕਰਤਾ, ਕਿਉਂਕਿ ਫੋਰਨ ਕੰਟਰੀਜ਼ ਦੇ ਲੋਕਾਂ ਨੇ ਇੰਡੀਆ ਦੇ ਵਿੱਚ ਆ ਕੇ ਆਊਟਸੋਰਸਿੰਗ ਕਰਵਾਈ ਸੌਰੀ, ਔਰ ਆਊਟਸੋਰਸਿੰਗ ਕਰਵਾਉਣ ਦੇ ਨਾਲ ਬੈਨੀਫਿਟ ਹੋਇਆ ਇੰਡੀਆ ਦੀ ਇਕੋਨਮੀ ਨੂੰ, ਕਿਉਂਕਿ ਪੈਸਾ ਬੂਸਟ ਹੋਇਆ, GDP ਇਨਕਰੀਜ਼ ਹੋਈ। ਉਸ ਟਾਈਮ ਦੀ ਗੱਲ ਕਰਦੇ 1991, ਅੱਜ ਤਾਂ 2021 ਆ ਗਿਆ, ਆਪਾਂ 30 ਸਾਲ ਪਹਿਲਾਂ ਦੀਆਂ ਗੱਲਾਂ ਕਰ ਰਹੇ ਹਾਂ। ਪਾਰਟੀਕਲਰਲੀ ਅਸੀਂ ਗੱਲ ਕਰਦੇ ਹਾਂ ਕਿ ਕੈਪੀਟਲ ਤੇ ਟੈਕਨੋਲੋਜੀ ਫਲੋ ਕਰੂਗੀ ਇੰਡੀਆ ਦੇ ਵਿੱਚ, ਬਾਹਰੋਂ ਆਊਗੀ। ਸਾਡੇ ਮਨ 'ਚ ਇਹ ਚੀਜ਼ ਹੁੰਦੀ ਹੈ ਔਰ ਅਨਰਿਸਟ੍ਰਿਕਟਡ ਟੈਕਨੋਲੋਜੀ ਫਲੋ ਕਰੂਗੀ,
ਵਰਲਡ ਦੇ ਨਾਲ ਜੁੜ ਜਾਵਾਂਗੇ। ਇਹ ਗਲੋਬਲਾਈਜੇਸ਼ਨ ਦਾ ਪਾਰਟ ਹੈ। ਆਊਟਸੋਰਸਿੰਗ ਜਿਹੜਾ ਹੈਗਾ ਉਹ ਵੀ ਗਲੋਬਲਾਈਜੇਸ਼ਨ 'ਚ ਬਹੁਤ ਹੀ ਵਧੀਆ ਰਿਹਾ। ਫੋਰਨ ਕੰਟਰੀਜ਼ ਨੇ ਇੰਡੀਆ 'ਚ ਸੈਂਟਰ ਖੋਲ੍ਹੇ, ਟਰਾਂਸਕ੍ਰਿਪਸ਼ਨ ਕਰਵਾਈ, ਕਲੀਨਿਕਲ ਐਡਵਾਈਸ ਦੀ ਸਰਵਿਸ, ਟੀਚਿੰਗ ਦੀ ਸਰਵਿਸ, ਕੋਚਿੰਗ ਦੀ ਸਰਵਿਸ ਜਾਂ ਇਸੇ ਤਰ੍ਹਾਂ ਦੀਆਂ ਹੋਰ ਸਰਵਿਸਿਜ਼, ਕਾਲ ਸੈਂਟਰ ਦੀਆਂ। ਟਰਾਂਸਕ੍ਰਿਪਸ਼ਨ ਬੱਚੇ ਸਭ ਨੂੰ ਪਤਾ ਹੀ ਹੋ ਕੀ ਹੁੰਦਾ ਟਰਾਂਸਕ੍ਰਿਪਸ਼ਨ। ਟਰਾਂਸਕ੍ਰਿਪਸ਼ਨ ਮੇਰੇ ਹਿਸਾਬ ਨਾਲ ਭਾਸ਼ਾ ਲਿਪੀ ਹੁੰਦਾ, ਜਦੋਂ ਮਤਲਬ ਆਪਾਂ ਪ੍ਰਤੀਲਿਪੀ, ਫੋਟੋਕਾਪੀ, ਫੋਟੋ ਸਟੇਟ ਬਣਾਉਣਾ ਜਾਂ ਫੋਟੋਕਾਪੀ ਬਣਾਉਣਾ, ਮਤਲਬ ਹੈ ਨਾ। ਹੁਣ ਤਾਂ ਚਲੋ ਫੋਟੋ ਸਟੇਟ ਦੀਆਂ ਮਸ਼ੀਨਾਂ ਆ ਗਈਆਂ, ਲੇਕਿਨ ਪੁਰਾਣੇ ਟਾਈਮ 'ਚ ਹੁੰਦਾ ਹੋਣਾ ਵੀ ਇਸ ਤਰ੍ਹਾਂ ਦੀਆਂ ਇੰਨੀਆਂ ਫੋਟੋਕਾਪੀ ਦੀਆਂ ਪ੍ਰਤੀਆਂ ਜਾਂ ਜ਼ੀਰੋਕਸ ਕ੍ਰੀਏਟ ਕਰਨੇ, ਦੈਟ ਇਜ਼ ਅ ਟਰਾਂਸਕ੍ਰਿਪਸ਼ਨ। ਇੰਡੀਆ ਜਿਹੜਾ ਹੈਗਾ ਬੱਚੇ ਉਹਨੇ ਆਊਟਸੋਰਸਿੰਗ 'ਚ ਕਾਫੀ ਬੈਨੀਫਿਟ ਉਠਾਇਆ, GDP ਬੂਸਟ ਹੋਈ, ਚਲੋ ਮੰਨਿਆ। ਇੰਡੀਆ ਦੇ ਵਿੱਚ ਚੀਪ ਲੇਬਰ ਹੈ, ਸਸਤੀ ਲੇਬਰ ਹੈ, ਬਾਹਰਲੀ ਕੰਟਰੀ ਨਾਲ ਕੰਪੇਅਰ ਕਰਦੇ ਹਾਂ ਲੋ ਵੇਜ ਰੇਟ ਹੈ, ਸਕਿਲਡ ਵਰਕਰ ਸਸਤਾ ਮਿਲ ਜਾਂਦਾ ਹੈ। ਔਰ ਇੰਡੀਆ ਦੇ ਵਿੱਚ ਆਊਟਸੋਰਸਿੰਗ ਔਰ ਗਲੋਬਲਾਈਜੇਸ਼ਨ ਨੇ IT ਸੈਕਟਰ ਦੇ ਵਿੱਚ ਕ੍ਰਾਂਤੀਕਾਰੀ ਵਿਕਾਸ ਲੈ ਕੇ ਆਤਾ ਹੈ। ਲੇਕਿਨ ਇਹ ਕ੍ਰਾਂਤੀਕਾਰੀ ਵਿਕਾਸ ਸਾਊਥ ਇੰਡੀਆ ਦੇ ਬੈਂਗਲੋਰ ਦੇ ਵਿੱਚ ਜ਼ਿਆਦਾ ਦੇਖਣ ਨੂੰ ਮਿਲਦਾ ਹੈ। ਇੱਧਰ IT ਦਾ ਵਿਚਾਰਾ ਥੋੜ੍ਹਾ ਜਿਹਾ ਘੱਟ ਰਹਿ ਗਿਆ ਨਾਰਥ ਇੰਡੀਆ ਦੇ ਵਿੱਚ। ਈਸਟ ਇੰਡੀਆ ਦੇ ਵਿੱਚ ਤਾਂ ਤਰੱਕੀ ਨਾਮ ਦੀ ਮੈਨੂੰ ਕੋਈ ਚੀਜ਼ ਐਂ ਲੱਗਦਾ ਵੀ ਹੈ ਹੀ ਨਹੀਂ ਉੱਧਰ। ਈਸਟ ਇੰਡੀਆ 'ਚ ਚਲੇ ਜਾਓ ਤੁਸੀਂ, ਈਸਟ ਇੰਡੀਆ ਨਾ ਤਾਂ ਜਲਦੀ ਜਲਦੀ ਇੰਡਸਟਰੀ ਮਿਲੇ, ਨਾ ਉੱਥੇ ਮਤਲਬ ਇੰਡੀਆ ਦੇ ਅਲੱਗ-ਅਲੱਗ ਪਾਰਟ 'ਤੇ ਮਤਲਬ ਲੋਪਸਾਈਡਡ ਗਰੋਥ ਹੋ ਰਹੀ ਹੈ ਇੰਡੀਆ ਦੇ ਵਿੱਚ। ਉਹ ਵੀ ਇੱਕ ਅੱਛੀ ਚੀਜ਼ ਨਹੀਂ ਹੈਗੀ ਹੈ। ਆਪਾਂ ਪੜ੍ਹਾਂਗੇ ਇਹਦੇ ਨੁਕਸਾਨ ਦੇ ਵਿੱਚ। ਲੋਪਸਾਈਡਡ ਗਰੋਥ ਮਤਲਬ ਇੱਕ ਤਰਫਾ ਵਿਕਾਸ ਹੋਣਾ, ਸ਼ਹਿਰਾਂ ਦੇ ਵਿੱਚ ਵਿਕਾਸ ਹੋਣਾ ਲੇਕਿਨ ਪਿੰਡਾਂ 'ਚ ਵਿਕਾਸ ਨਹੀਂ ਹੋਣਾ। ਤਾਂ ਗਲੋਬਲਾਈਜੇਸ਼ਨ 'ਚ ਕੀ ਅਸੀਂ ਰਣਨੀਤੀ ਅਪਣਾਈ ਸੀ, ਸਟ੍ਰੈਟਜੀ ਅਪਣਾਈ ਸੀ ਗਲੋਬਲਾਈਜੇਸ਼ਨ ਨੂੰ ਪ੍ਰਮੋਟ ਕਰਨ ਲਈ ਇੰਡੀਅਨ ਇਕੋਨਮੀ ਦੇ ਵਿੱਚ। ਤਾਂ ਬੱਚੇ ਪਹਿਲਾ ਪੁਆਇੰਟ ਆ ਗਿਆ ਆਪਣੇ ਕੋਲ ਕਿ ਇੰਡੀਆ ਦੇ ਵਿੱਚ ਇਕੁਇਟੀ ਦੇ ਵਿੱਚ ਫੋਰਨ ਇਨਵੈਸਟਮੈਂਟ ਪਹਿਲਾਂ 40% ਸੀਗੀ, ਲੇਕਿਨ ਇਸ ਨੂੰ ਇਨਕਰੀਜ਼ ਕਰਕੇ 51 ਤੋਂ 100% ਤੱਕ ਕਰ ਦਿੱਤਾ ਗਿਆ। ਇਕੁਇਟੀ ਇਨਵੈਸਟਮੈਂਟ ਦਾ ਮਤਲਬ ਹੈ ਕਿਸੇ ਕੰਪਨੀ ਦੇ ਮੇਨ ਮਾਲਿਕ ਬਣਨੇ, ਓਰੀਜਨਲ ਮਾਲਿਕ ਬਣਨੇ। ਤੁਹਾਨੂੰ ਕਮਰਸ ਵਾਲਿਆਂ ਨੂੰ ਇਕੁਇਟੀ ਦੱਸਣ ਦੀ ਜ਼ਰੂਰਤ ਨਹੀਂ ਹੁੰਦੀ। ਇਕੁਇਟੀ ਮਤਲਬ ਓਨਰਸ ਇਕੁਇਟੀ, ਮਾਲਕਾਨਾ ਹੱਕ ਮੇਨ। 47 ਹਾਈ ਪ੍ਰੀਓਰਿਟੀ ਇੰਡਸਟਰੀਜ਼ ਮਤਲਬ 47 ਇੰਡਸਟਰੀ ਜਿਨ੍ਹਾਂ ਨੂੰ ਬਹੁਤ ਹੀ ਜ਼ਿਆਦਾ ਮੇਨ ਇੰਡਸਟਰੀ ਆਪਾਂ ਕਹਿੰਦੇ ਹਾਂ, ਉਹਨਾਂ ਦੇ ਵਿੱਚ ਵੀ FDI ਅਲਾਓ ਕਰਤਾ, ਫੋਰਨ ਡਾਇਰੈਕਟ ਇਨਵੈਸਟਮੈਂਟ ਨੂੰ 100% ਤੱਕ ਅਲਾਓ ਕਰਤਾ ਔਰ ਬਿਨਾਂ ਕਿਸੇ ਪ੍ਰਤੀਬੰਧ ਤੋਂ ਅਲਾਓ ਕਰਤਾ, ਬਿਨਾਂ ਕਿਸੇ ਰੁਕਾਵਟ ਤੋਂ ਅਲਾਓ ਕਰਤਾ, ਬਿਨਾਂ ਲਾਲ ਫੀਤਾ ਸ਼ਾਹੀ ਦੇ। ਰੈਡ ਟੈਪਿਜ਼ਮ ਦਾ ਮਤਲਬ ਹੁੰਦਾ ਭਾਈ ਭਤੀਜਾਵਾਦ। ਮਤਲਬ ਮੈਂ ਜੇ ਮੰਤਰੀ ਬਣ ਗਿਆ ਜਾਂ ਮੈਂ ਕੋਈ ਬੜੀ ਪੋਸਟ 'ਤੇ ਤਾਂ ਮੇਰੇ ਬੰਦਿਆਂ ਦਾ ਹੀ ਫਾਇਦਾ ਕਰਨ ਲਈ ਮੈਂ ਜਿਹੜਾ ਬੈਨੀਫਿਟ ਕਰਨਾ ਹੈ ਉਹਨੂੰ ਰੈਡ ਟੈਪਿਜ਼ਮ ਬੋਲਦੇ ਨੇ, ਲਾਲ ਫੀਤਾ ਸ਼ਾਹੀ ਬੋਲਦੇ ਨੇ। ਬੱਚੇ ਐਕਸਪੋਰਟ ਟ੍ਰੇਡਿੰਗ ਹਾਊਸ ਹੈ ਜਿਹੜੇ, ਉਹਨਾਂ ਨੂੰ ਫੋਰਨ ਕੈਪੀਟਲ ਇਨਵੈਸਟਮੈਂਟ 100% ਅਲਾਓ ਕਰਤਾ। ਐਕਸਪੋਰਟ ਟ੍ਰੇਡਿੰਗ ਹਾਊਸ ਜਿਹੜੇ ਇੰਡੀਆ ਦੇ ਉਹ ਬਿਜ਼ਨਸ ਜਿਹੜੇ ਐਕਸਪੋਰਟ ਦਾ ਕੰਮ ਕਰਦੇ ਨੇ। ਬੱਚੇ ਫੈਮਾ ਦੇ ਵਿੱਚ ਚੇਂਜ ਕੀਤਾ, ਫੋਰਨ ਐਕਸਚੇਂਜ ਮੈਨੇਜਮੈਂਟ ਐਕਟ ਉਹਨੂੰ ਲਾਗੂ ਕੀਤਾ ਗਿਆ। ਫੈਮਾ ਦੇ ਆਗਿਆ ਦੀ ਪਾਲਣਾ ਨੂੰ ਮਜ਼ਬੂਤ ਬਣਾਇਆ ਗਿਆ, ਉਹਨੂੰ ਪਹਿਲ ਦਿੱਤੀ ਗਈ। ਤਾਂ ਬੱਚੇ ਬਹੁਤ ਹੀ ਬੜਾ ਗਲੋਬਲਾਈਜੇਸ਼ਨ 'ਚ ਪਹਿਲਾ ਪੁਆਇੰਟ ਅਸੀਂ ਇਕੁਇਟੀ ਨੂੰ ਇਨਕਰੀਜ਼ ਕੀਤਾ। ਫੋਰਨ ਇਨਵੈਸਟਮੈਂਟ ਦੀ ਮਤਲਬ ਲਿਮਿਟ ਸੀਗੀ ਪਹਿਲਾਂ ਇਕੁਇਟੀ ਦੇ ਵਿੱਚ, ਉਹਨੂੰ ਵਧਾਤਾ। ਪਾਰਸ਼ਲ ਕਨਵਰਟੀਬਿਲਿਟੀ, ਪਾਰਸ਼ਲ ਕਨਵਰਟੀਬਿਲਿਟੀ ਦੀ ਮਤਲਬ ਇਹ ਹੈ ਬੱਚੇ, ਅੱਜ ਬੱਚੇ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਜਾਂਦੇ ਨੇ, ਉਹਨਾਂ ਨੂੰ ਉੱਥੇ ਡਾਲਰ ਦੇ ਵਿੱਚ ਫੀਸ ਭਰਨੀ ਪੈਂਦੀ ਹੈ। ਉਹ ਆਪਣੇ ਇੰਡੀਅਨ ਰੁਪੀਜ਼ ਕਿਸੇ ਵੀ ਸ਼ਾਪ ਤੋਂ ਜਾ ਕੇ, ਸਰ ਕਿਸੇ ਵੀ ਸ਼ਾਪ ਤੋਂ ਮਤਲਬ ਬੱਚੇ ਵੈਸਟਰਨ ਯੂਨੀਅਨ ਦੇ ਆਫਿਸ ਬਣੇ ਹੋਏ ਨੇ, ਅਤੇ ਕਈ ਆਫਿਸ ਨੇ ਜਿੱਥੇ ਮਤਲਬ ਜਵੈਲਰੀ ਸ਼ਾਪ 'ਤੇ ਆਪਣੇ ਸਾਡੇ ਛੋਟੇ ਸ਼ਹਿਰ ਦੇ ਵਿੱਚ ਤਾਂ ਪੰਪ 'ਤੇ ਵੀ ਜਾ ਕੇ ਫੈਸਿਲਿਟੀ ਹੈਗੀ ਇੱਕ ਦੋ, ਜਿਹੜੇ ਕੀ ਕਰਦੇ ਨੇ ਆਪਣੇ ਮਨੀ ਤੋਂ ਡਾਲਰ ਕਨਵਰਟ ਕਰ ਦਿੰਦੇ ਨੇ। ਇਹਨੂੰ ਪਾਰਸ਼ਲ ਕਨਵਰਟੀਬਿਲਿਟੀ ਦੀ ਫੈਸਿਲਿਟੀ ਬੋਲਦੇ ਹਾਂ ਅਸੀਂ। ਪਾਰਸ਼ਲ ਕਨਵਰਟੀਬਿਲਿਟੀ ਜਦੋਂ ਸੇਲ ਪਰਚੇਜ਼ ਫੋਰਨ ਕਰੰਸੀ ਦਾ ਤੁਸੀਂ ਕਰ ਸਕੋ ਮਾਰਕੀਟ ਪ੍ਰਾਈਸ ਦੇ ਉੱਤੇ ਜਾਂ ਜਿਵੇਂ ਮਾਰਕੀਟ 'ਚ, ਤਾਂ ਪਾਰਸ਼ਲ ਕਨਵਰਟੀਬਿਲਿਟੀ ਅਲਾਉਡ ਨਹੀਂ ਸੀ ਪਹਿਲਾਂ, ਜਾਂ ਰਿਸਟ੍ਰਿਕਸ਼ਨ ਸੀ। ਉਹਨੂੰ ਘਟਾ ਕੇ ਰਿਸਟ੍ਰਿਕਸ਼ਨਸ ਨੂੰ, ਪ੍ਰਤੀਬੰਧ ਨੂੰ, ਰੁਕਾਵਟਾਂ ਨੂੰ, ਅਵਰੋਧ ਘਟਾ ਕੇ ਅਸੀਂ ਸਿਸਟਮ ਨੂੰ ਠੀਕ ਕਰਤਾ, ਈਜ਼ੀ ਕਰਤਾ। ਇਹ ਗਲੋਬਲਾਈਜੇਸ਼ਨ ਵਧਾਉਣ ਦਾ ਇੱਕ ਸਟੈਪ ਸੀਗਾ ਜਿਹੜਾ ਨਿਊ ਇਕਨੋਮਿਕ ਪੋਲਿਸੀ 1991 ਦੇ ਵਿੱਚ ਪਰਸੂ ਕੀਤਾ ਗਿਆ ਸੀਗਾ। ਨੰਬਰ 3 ਮੇਰੇ ਕੋਲ ਪੁਆਇੰਟ ਆ ਗਿਆ, ਲੌਂਗ ਟਰਮ ਟ੍ਰੇਡ ਪੋਲਿਸੀ। ਦੇਖੋ ਬੱਚੇ, ਗਲੋਬਲਾਈਜੇਸ਼ਨ ਦੀ ਤਰਫ ਇੱਕ ਹੋਰ ਕਦਮ ਅਸੀਂ ਇਹ ਵਧਾਇਆ ਕਿ ਅਸੀਂ ਲੰਬੇ ਸਮੇਂ ਦੀ ਵਪਾਰਿਕ ਨੀਤੀ ਲਾਗੂ ਕੀਤੀ। ਇਕਨੋਮਿਕ ਸੁਧਾਰ ਕਰਦੇ ਕਰਦੇ ਅਸੀਂ 5 ਸਾਲਾਂ ਵਾਸਤੇ ਡਿਊਰੇਸ਼ਨ ਦੀ ਗੱਲ ਕੀਤੀ ਕਿ ਅਸੀਂ ਤੁਹਾਡੇ ਨਾਲ ਵਪਾਰ ਕਰਾਂਗੇ, ਕਿਸੇ ਹੋਰ ਕੰਟਰੀ ਨਾਲ, ਕਿਸੇ ਇੱਕ ਦੇਸ਼ ਨਾਲ ਨਹੀਂ। ਜੇ ਇੱਕ ਦੇਸ਼ ਨਾਲ ਅਸੀਂ ਵਪਾਰ ਦੀ ਗੱਲ ਕਰਦੇ ਹਾਂ ਤਾਂ ਉਹਨੂੰ ਅਸੀਂ ਕਹਿੰਦੇ ਹਾਂ ਬਾਇਲੇਟਰਲ ਟ੍ਰੇਡ, ਜਾਂ ਜੋ ਵੀ ਤੁਸੀਂ ਕਹ ਲਓ।
ਜਦ ਅਸੀਂ ਕਰਦੇ ਹਾਂ ਕਈ ਕੰਟਰੀਜ਼ ਨਾਲ ਲੈਣ ਦੇਣ ਦੀ ਗੱਲ ਤਾਂ ਅਸੀਂ ਕਹਿੰਦੇ ਹਾਂ ਉਹਨੂੰ ਮਲਟੀਲੇਟਰਲ ਟ੍ਰੇਡ ਐਗਰੀਮੈਂਟਸ, ਠੀਕ ਹੈ, ਵਪਾਰ ਦੇ ਸਮਝੌਤੇ। ਤਾਂ ਅਸੀਂ 5-5 ਸਾਲਾਂ ਦੇ ਅਸੀਂ 5-5 ਸਾਲਾਂ ਵਾਸਤੇ ਕੰਪੀਟੀਸ਼ਨ ਨੂੰ ਵਧਾਉਣ ਵਾਸਤੇ ਕੰਟਰੋਲਸ ਨੂੰ, ਰੁਕਾਵਟਾਂ ਨੂੰ ਖਤਮ ਕਰਤਾ ਫੋਰਨ ਟ੍ਰੇਡ ਦੇ ਵਿੱਚ ਜਿਹੜੀਆਂ ਹੁੰਦੀਆਂ ਸੀਗੀਆਂ ਕੁਝ ਵਸਤੂਆਂ ਨੂੰ ਛੱਡ ਕੇ। ਜ਼ਿਆਦਾਤਰ ਵਸਤੂਆਂ ਅਸੀਂ ਫ੍ਰੀ ਟ੍ਰੇਡ ਲਈ ਅਲਾਉ ਕਰਤਾ, ਮੂਵ ਕਰਨਾ ਅਲਾਉ ਕਰਤਾ ਉਹਨਾਂ ਨੂੰ। ਨੈਕਸਟ ਪੁਆਇੰਟ ਆਪਣੇ ਕੋਲ ਆ ਗਿਆ ਬੱਚੇ, ਅਸੀਂ ਟੈਰਿਫ ਰਿਡਿਊਸ ਕੀਤੇ। ਟੈਰਿਫ ਕੀਮਤ ਸੂਚੀ ਹੁੰਦਾ, ਮਤਲਬ ਇੰਪੋਰਟ ਐਕਸਪੋਰਟ ਤੇ ਬੜੇ ਟੈਕਸ ਲੱਗ ਜਾਂਦੇ ਸੀ ਪਹਿਲਾਂ। ਤੁਸੀਂ ਕਹਿ ਲਓ ਵੀ ਇੰਪੋਰਟ ਐਕਸਪੋਰਟ ਕਰਨ ਲੱਗੇ, ਹੁਣ ਵੀ ਦੇਖੋ ਆਪਣੀ ਜਿਹੜੀ ਗਵਰਨਮੈਂਟ ਹੈ ਉਹਨਾਂ ਨੇ ਟੈਸਲਾ ਨੂੰ ਜਾਂ ਇੰਡੀਅਨਸ ਨੂੰ ਸਾਫ਼-ਸਾਫ਼ ਦੱਸਤਾ ਕਿ ਟੈਸਲਾ, ਇਲੌਨ ਮਸਕ ਸਾਰੇ ਬੰਦੇ ਜਾਣਦੇ ਨੇ, ਉਹ ਬੰਦਾ ਕਹਿੰਦਾ ਮੈਂ 28 ਲੱਖ ਰੁਪਏ ਦੀ ਬਿਜਲੀ ਵਾਲੀ ਕਾਰ ਬਣਾ ਦਿੱਤੀ। ਲੇਕਿਨ ਇਹ ਆਪਣੇ ਇੰਡੀਅਨ ਗਵਰਨਮੈਂਟ ਕਹਿੰਦੀ ਤੂੰ 28 ਲੱਖ ਦੀ ਬਣਾਤੀ, ਠੀਕ ਹੈ, ਲੇਕਿਨ ਇੰਡੀਆ 'ਚ ਜੇ ਆਉਗੀ 28 ਲੱਖ ਹੀ ਟੈਕਸ ਲਾਵਾਂਗੇ। 28 ਔਰ 28 ਕਿੰਨਾ ਹੋ ਗਿਆ ਬੱਚੇ? 56 ਲੱਖ ਰੁਪਇਆ ਹੋ ਗਿਆ। ਲੱਲੇ ਪੱਬੇ ਹੋਰ ਟੈਕਸ ਲਾ ਕੇ 4 ਲੱਖ ਰੁਪਏ ਲਾ ਕੇ ਉਹ 28 ਲੱਖ ਵਾਲੀ ਕਾਰ ਨੂੰ ਤੁਹਾਡੇ ਲਈ 60 ਲੱਖ ਰੁਪਏ ਦੀ ਬਣਾ ਦੇਣੀ ਹੈ। ਮਤਲਬ ਬੱਚੇ ਇਹ ਇੱਕ ਤਰ੍ਹਾਂ ਦੀ ਰੁਕਾਵਟ ਹੁੰਦੀ ਹੈ ਜਾਣਬੁੱਝ ਕੇ ਕਿ ਤੂੰ ਆਪਣੀ ਟੈਸਲਾ ਨੂੰ ਆਪਣੇ ਕੋਲ ਹੀ ਰੱਖ, ਅਸੀਂ ਇੰਡੀਆ 'ਚ ਮਹਿੰਦਰਾ ਦੀ ਜਾਂ ਕਿਸੇ ਹੋਰ ਕੰਪਨੀ ਦੀ ਜਿਹੜੀ ਲੋਕਲ ਡੋਮੈਸਟਿਕ ਨੀਡ ਗੱਡੀ ਹੈ ਉਹਨੂੰ ਚਲਵਾਵਾਂਗੇ। ਮਹਿੰਦਰਾ ਨੇ ਵੀ ਆਪਣੀ ਕਾਰ ਲਾਂਚ ਕਰਤੀ ਇੰਡੀਆ ਦੇ ਵਿੱਚ ਇਲੈਕਟ੍ਰੀਕਲ, ਔਰ ਚੱਲ ਰਹੀ ਹੈ ਹਾਲੇ ਫਿਲਹਾਲ। ਜਾਪਾਨ ਦੇ ਵਿੱਚ ਸੋਨੀ ਵੀ ਲੱਗਿਆ ਹੋਇਆ ਕਾਰ ਬਣਾਉਣ, ਸੋਨੀ ਕੰਪਨੀ, ਹਾਂ ਸੋਨੀ ਆਪਣਾ, ਸੋਨੀ ਬੰਦੇ ਦੀ ਨਹੀਂ ਗੱਲ ਕਰਦਾ ਮੈਂ, ਸੋਨੀ ਕੰਪਨੀ, ਸੋਨੀ ਦੀ LED, ਸੋਨੀ ਦੇ ਸਪੀਕਰ ਵਗੈਰਾ ਸਾਰਾ ਕੁਝ ਪਾਉਂਦਾ ਆਪਣੇ ਕੋਲ। ਤਾਂ ਟੈਰਿਫ ਰਿਡਿਊਸ ਕੀਤੇ, ਕੰਪੀਟੀਸ਼ਨ ਨੂੰ ਇਨਕਰੀਜ਼ ਕਰਨ ਲਈ, ਕੰਪੀਟੀਟਿਵਨੈਸ ਨੂੰ ਐਨਕਰੇਜ ਕਰਨ ਦੇ ਲਈ ਟੈਰਿਫ ਦੀਆਂ ਰੁਕਾਵਟਾਂ, ਬੈਰੀਅਰਸ ਨੂੰ ਵਿਡਰੋ ਕੀਤਾ ਗਿਆ। ਇੰਡੀਆ ਦੇ ਨਾਲ ਰੈਸਟ ਆਫ ਦੀ ਵਰਲਡ ਨੂੰ ਟ੍ਰੇਡ ਨੂੰ ਇਨਕਰੀਜ਼ ਕਰਨ। ਟੈਰਿਫ ਕੀਮਤ ਸੂਚੀ ਹੁੰਦੀ ਹੈ, ਕੀਮਤ ਸੂਚੀ, ਕੀਮਤ ਲਿਸਟ, ਤੁਸੀਂ ਕਹਿ ਲਓ ਰੇਟ ਲਿਸਟ ਵੀ ਕਹਿ ਲਓ ਇਹਨੂੰ, ਥੋੜਾ ਜਿਹਾ ਐਡਜਸਟ ਕਰਨਾ ਬੱਚੇ। ਨੈਕਸਟ ਪੁਆਇੰਟ ਆ ਗਿਆ ਵਿਡਰਾਲ ਆਫ ਕੁਆਂਟੀਟੇਟਿਵ ਰਿਸਟ੍ਰਿਕਸ਼ਨ। ਅਸੀਂ ਇੰਡੀਆ ਦੇ ਵਿੱਚ 1991 ਤੋਂ ਪਹਿਲਾਂ ਇਹ ਬੰਦਿਸ਼ਾਂ ਲਗਾਈਆਂ ਹੋਈਆਂ ਸੀ ਕਿ ਜੇ ਕਿਸੇ ਨੇ ਬਾਹਰਲੀ ਕੰਟਰੀ 'ਚ ਕੋਈ ਐਕਸਪੋਰਟ ਜਾਂ ਇੰਪੋਰਟ ਕਰਨਾ ਹੈ ਉਹਦੇ 'ਤੇ ਇੱਕ ਕੁਆਂਟੀਟੀ ਦੀ ਲਿਮਿਟ ਸੀਗੀ। ਜੇ ਉਸ ਕੁਆਂਟੀਟੀ ਤੋਂ ਵੱਧ ਘੱਟ ਤੁਸੀਂ ਇੰਪੋਰਟ ਐਕਸਪੋਰਟ ਕਰਦੇ ਸੀ, ਆਯਾਤ ਨਿਰਯਾਤ ਕਰਦੇ ਸੀ, ਤੁਹਾਨੂੰ ਪਰਮਿਸ਼ਨਾਂ ਲੈਣੀਆਂ ਪੈਂਦੀਆਂ ਸੀਗੀਆਂ, ਫਾਰਮੈਲਿਟੀਜ਼ ਨੂੰ ਫੁੱਲਫਿਲ ਕਰਨਾ ਪੈਂਦਾ ਸੀਗਾ। ਉਹਨਾਂ ਚੀਜ਼ਾਂ ਨੂੰ 1991 ਦੇ ਵਿੱਚ ਨੈਪ ਦੇ ਵਿੱਚ ਖਤਮ ਕਰਤਾ। ਸਰ ਹੁਣ ਨੈਪ ਕੀ ਹੈ? ਨਿਊ ਇਕਨੋਮਿਕ ਪਾਲਿਸੀ। ਤਾਂ ਕੁੱਲ ਮਿਲਾ ਕੇ 2001 ਤੱਕ ਕੁਆਂਟੀਟੇਟਿਵ ਰਿਸਟ੍ਰਿਕਸ਼ਨਸ ਜਿਹੜੀਆਂ ਇੰਪੋਰਟ 'ਤੇ ਉਹ ਟੋਟਲੀ ਵਿਡਰੋ ਕਰ ਦਿੱਤੀਆਂ ਗਈਆਂ ਤਾਂ ਕਿ ਅਸੀਂ ਗਲੋਬਲਾਈਜੇਸ਼ਨ ਨੂੰ ਵਧਾ ਸਕੀਏ। ਔਰ ਵੈਸੇ ਵੀ ਅਸੀਂ ਵਰਲਡ ਟ੍ਰੇਡ ਆਰਗੇਨਾਈਜੇਸ਼ਨ WTO ਦੇ ਨਾਲ ਕਮਿਟਮੈਂਟ ਕਰ ਚੁੱਕੇ ਸੀ। ਹੁਣ ਸਰ WTO ਕੀ ਹੈ? WTO ਵਰਲਡ ਟ੍ਰੇਡ ਆਰਗੇਨਾਈਜੇਸ਼ਨ ਹੈ ਜਿਹਦਾ ਹੈੱਡ ਆਫਿਸ ਜਨੇਵਾ ਦੇ ਵਿੱਚ ਹੈ। ਔਰ ਵਰਲਡ ਟ੍ਰੇਡ ਆਰਗੇਨਾਈਜੇਸ਼ਨ ਦਾ ਜਿਹੜਾ ਲੋਗੋ ਹੈ ਸਭ ਨੂੰ ਤੁਹਾਨੂੰ ਆਪਣੀ ਬੁੱਕ ਦੇ ਵਿੱਚ ਦਿਖ ਰਿਹਾ ਹੈ, ਜਿਹਦੇ ਵਿੱਚ ਰੈੱਡ, ਬਲੂ ਐਂਡ ਗ੍ਰੀਨ ਕਲਰ ਦੀਆਂ ਲਾਈਨਸ ਨੇ। ਬੜਾ ਬਿਊਟੀਫੁਲ ਲੋਗੋ ਬਣਾ ਰੱਖਿਆ ਇਹਨਾਂ ਨੇ। ਤਾਂ ਵਰਲਡ ਟ੍ਰੇਡ ਆਰਗੇਨਾਈਜੇਸ਼ਨ ਜਿਹੜਾ ਹੈਗਾ ਇਹ ਗਲੋਬਲਾਈਜੇਸ਼ਨ ਨੂੰ ਸਪੋਰਟ ਕਰਦਾ, ਪ੍ਰਮੋਟ ਕਰਦਾ। ਇਹ ਵਰਲਡ ਇਕੋਨਮੀਜ਼ ਨੂੰ ਜੋੜਦਾ ਹੈ, ਫ੍ਰੀ ਟ੍ਰੇਡ ਨੂੰ ਸੁਗਮ ਬਣਾਉਂਦਾ ਹੈ, ਇਹ ਟੈਰਿਫ ਬੈਰੀਅਰਸ ਨੂੰ ਰਿਮੂਵ ਕਰਦਾ ਹੈ। ਵਰਲਡ ਟ੍ਰੇਡ ਆਰਗੇਨਾਈਜੇਸ਼ਨ ਟ੍ਰੇਡ ਨੂੰ ਈਜ਼ੀ ਕਰਦਾ ਹੈ, ਕੰਪੀਟੀਸ਼ਨ ਨੂੰ ਇਨਕਰੀਜ਼ ਕਰਦਾ ਹੈ। ਔਰ ਇਹਨੇ ਇੰਡੀਆ ਦੇ ਟੈਕਸਟਾਈਲ ਇੰਡਸਟਰੀ, ਕੱਪੜਾ ਇੰਡਸਟਰੀ, ਰੈਡੀਮੇਡ ਗਾਰਮੈਂਟ ਦੀ ਇੰਡਸਟਰੀ ਨੂੰ ਬਹੁਤ ਬੂਸਟ ਕੀਤਾ। ਔਰ ਫੋਰਨ ਦੇ ਵਿੱਚ ਅਮੈਰੀਕਾ ਐਂਡ ਯੂਰੋਪੀਅਨ ਕੰਟਰੀਜ਼ ਦੇ ਵਿੱਚ ਸਾਡਾ ਬਹੁਤ ਜ਼ਿਆਦਾ ਐਕਸਪੋਰਟ WTO ਦੇ ਐਗਰੀਮੈਂਟਸ ਦੀ ਵਜ੍ਹਾ ਨਾਲ ਹੋਇਆ, ਮੂਵ ਕੀਤਾ। ਅਸੀਂ MFA ਮਲਟੀ ਫਾਈਬਰ ਅਰੇਂਜਮੈਂਟ ਦੇ ਤਹਿਤ ਜਿਹੜੇ ਟੈਕਸਟਾਈਲ ਐਂਡ ਰੈਡੀਮੇਡ ਗਾਰਮੈਂਟਸ ਨੂੰ ਅਸੀਂ ਫੋਰਨ ਕੰਟਰੀਜ਼ ਐਕਸਪੋਰਟ ਕਰਵਾਇਆ। ਦੈਟ ਬਹੁਤ ਅੱਛਾ ਇੰਪੈਕਟ ਇੰਡੀਅਨ ਇਕੋਨਮੀ 'ਤੇ WTO ਨੇ ਦਿੱਤਾ। ਤਾਂ ਕੁੱਲ ਮਿਲਾ ਕੇ ਬੱਚੇ WTO ਦੀ ਸਾਰੀਆਂ ਗੱਲਾਂ ਵਧੀਆਂ ਨੇ, ਸਾਡੀ GDP ਨੂੰ ਬੂਸਟ ਕੀਤਾ। ਲੇਕਿਨ WTO ਦੀ ਇੱਕ ਗੱਲ ਅੱਛੀ ਨਹੀਂ ਲੱਗੀ, ਤੁਹਾਡੀ ਬੁੱਕ ਦੇ ਵਿੱਚ ਵੀ ਲਿਖੀ ਹੋਈ ਹੈ। ਦੇਖੋ ਬੱਚੇ WTO कैपिटल ਦੀ मूवमेंट ਨੂੰ ਤਾਂ अलाउ करता है, परमिशन देता है कि पूंजी एक देश से दूसरे देश में मूव करे, कोई बात नहीं है। लेकिन ये लेबर ਨੂੰ मूवमेंट नहीं करने ਦਿੰਦਾ। हालांकि लेबर भी प्रोडक्शन ਦਾ ਜਾਂ फैक्टर ऑफ प्रोडक्शन ਦਾ ਜਾਂ फैक्टर मार्केट ਦੀ ਇੱਕ ਚੀਜ਼ ਹੀ ਹੈ, कमोडिटी है। मतलब लेबर भी और कैपिटल भी है ਤਾਂ सेम कैटेगरी ਦੀਆਂ प्रोडक्शन ਦੇ ਲਈ। प्रोडक्शन ਲਈ ਜ਼ਰੂਰੀ ਹੈ लेबर, कैपिटल, एंटरप्रेन्योर,
ਜ਼ਮੀਨ ਤੁਸੀਂ ਕਹਿ ਲਓ, ਠੀਕ ਹੈ। ਫਿਰ ਕੈਪੀਟਲ ਨੂੰ ਮੂਵਮੈਂਟ ਲਈ ਤਾਂ ਅਲਾਓ ਕਰਦੇ ਆ ਇਹ, ਲੇਕਿਨ ਲੇਬਰ ਦੀ ਮੂਵਮੈਂਟ ਨੂੰ ਅਲਾਓ ਨਹੀਂ ਕਰਦੇ ਹੈਗੇ। ਸ਼ਾਇਦ ਇਹਨਾਂ ਨੂੰ ਡਰ ਹੈ ਕਿ ਉੱਥੇ ਅਨਪੜ੍ਹ ਜਾਹਿਲ ਲੋਕ ਇਕੱਠੇ ਹੋ ਕੇ, ਜਾਂ ਪੋਪੂਲੇਸ਼ਨ, ਹਾਲੇ ਵੀ ਇੰਡੀਆ ਨੂੰ ਬਹੁਤ ਤਰੱਕੀ ਕਰਨ ਦੀ ਜ਼ਰੂਰਤ ਹੈ ਤਾਂ ਕਿ ਇਹਨਾਂ ਚੀਜ਼ਾਂ ਤੋਂ, ਹਾਲਾਂਕਿ ਯੂਰਪ ਦੇ 40 ਤੋਂ 46 ਕੰਟਰੀਜ਼ ਨੇ ਆਪਸ 'ਚ ਇੱਕ ਸਾਈਨ ਕਰਿਆ ਹੋਇਆ ਹੈ ਸਿਸਟਮ ਕਿ ਉਹਨਾਂ ਦੀ ਕੋਈ ਵੀ ਕੰਟਰੀ ਦਾ ਕੋਈ ਵੀ ਬੰਦਾ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਮੂਵ ਵੀ ਕਰ ਸਕਦਾ ਹੈ, ਲੇਬਰ ਵੀ ਮੂਵ ਕਰ ਸਕਦੀ ਹੈ, ਕੈਪੀਟਲ ਵੀ ਮੂਵ ਕਰ ਸਕਦੀ ਹੈ। ਲੇਕਿਨ ਇੰਡੀਅਨਸ ਨੂੰ ਭਾਈ ਨਹੀਂ ਜਾਣ ਦਿੰਦੇ ਹੈਗੇ, ਕਿਉਂਕਿ ਇੰਡੀਅਨਸ ਬਸ ਉਹੀ ਹੈ, ਸਪਲਾਈ ਜ਼ਿਆਦਾ ਵਧੀ ਹੋਈ ਹੈ, ਵੈਲਿਊ ਨਹੀਂ ਪੈਂਦੀ ਹੈਗੀ, ਠੀਕ ਹੈ। ਕੈਨੇਡਾ ਵਾਲਿਆਂ ਨੂੰ ਜਲਦੀ ਜਲਦੀ ਅਮਰੀਕਾ ਨਹੀਂ ਜਾਣ ਦਿੰਦੇ, ਉੱਥੋਂ ਛਾਂਟ ਕੇ ਫਿਰ ਅਮਰੀਕਾ ਭੇਜਦੇ ਨੇ। ਮਤਲਬ ਇੰਡੀਆ ਦੇ ਵਿੱਚ ਹੁਣ ਤੁਸੀਂ ਸਮਝਦਾਰ ਹੋ ਵੀ ਮੈਂ ਕਹਿਣਾ ਕੀ ਚਾਹੁੰਦਾ। ਪੜ੍ਹੋ, ਆਪਣੇ ਲੈਵਲ ਨੂੰ ਇਨਕਰੀਜ਼ ਕਰੋ, ਜਾਓ ਕੈਨੇਡਾ, ਅਮਰੀਕਾ, ਔਰ ਜੀਵਨ ਦੇ ਉੱਚਤਮ ਸਤਰ, ਜੀਵਨ ਦਾ ਸਟੈਂਡਰਡ ਆਫ ਲਿਵਿੰਗ ਦਾ ਜਿਹੜਾ ਸਭ ਤੋਂ ਹਾਈਐਸਟ ਪਾਰਟ ਹੈ, ਉਸ ਨੂੰ ਤੁਸੀਂ ਇੰਜੋਏ ਕਰ ਸਕਦੇ ਹੋ ਉੱਥੇ ਜਾ ਕੇ। ਇੱਧਰ ਤਾਂ ਭਾਈ ਇੰਡੀਆ ਦੇ ਵਿੱਚ ਤੁਹਾਨੂੰ ਫਿਰ ਪੂਰਾ ਵਧੀਆ ਪੜ੍ਹ ਕੇ ਵੀ ਦੇਖ ਲਓ ਤੁਹਾਡੇ ਹਾਲਾਤ ਕੀ ਨੇ, ਜਾਂ ਆਲੇ ਦੁਆਲੇ ਕੀ ਹਾਲਾਤ ਦਿਖ ਰਹੇ ਨੇ, ਠੀਕ ਹੈ। ਚਲੋ, WTO ਦੀ ਇਹ ਗੱਲ ਅੱਛੀ ਹੈ ਜਾਂ ਨਹੀਂ है आप नहीं कह सकते, क्योंकि WTO ਨੂੰ पता है भी इंडिया है भाई, यहाँ पर कम जगह में बहुत लोग रहते हैं और क्या कहते हैं वो, बस जो भी कहते हैं कहने दो। कुल मिला के बच्चे ਆਪਾਂ अगले चलते हैं टॉपिक ਤੇ। आई होप अपना सारा खत्म हो चुका है लिबरलाइजेशन, ग्लोबलाइजेशन एंड प्राइवेटाइजेशन। ਹੁਣ ਅਸੀਂ ਇਹ LPG ਪੋਲਿਸੀ ਦਾ ਮੁਲਾਂਕਣ ਕਰਨਾ ਹੈ, ਅਪਰੇਜ਼ਲ ਕਰਨਾ ਹੈ, ਮੁਲਾਂਕਣ ਜਾਂ ਤਾਰੀਫ ਕਹਿ ਲਓ, ਇਹਦੇ ਫਾਇਦੇ ਨੁਕਸਾਨ ਬਾਰੇ ਮੁਲਾਂਕਣ, ਦੋਨਾਂ ਪਾਸੇ ਤਰਾਜੂ ਦੇ ਪਾਸੇ ਦੇਖਨੇ ਆਪਾਂ। ਤਾਂ ਫਾਇਦੇ ਕੀ ਹੋਏ ਜੀ LPG ਪੋਲਿਸੀਜ਼ ਦੇ? ਅੱਜ 30 ਸਾਲ ਹੋ ਚੁੱਕੇ, ਲਗਭਗ 29-30 ਸਾਲ ਦੀ ਇਹ ਗੱਲਾਂ ਨੂੰ ਹੋਇਆਂ ਨੂੰ। ਦੇਖੋ, ਜਦੋਂ ਇਹ ਗੱਲਾਂ ਕੀਤੀਆਂ ਸੀ ਉਦੋਂ ਵੀ ਹਾਲਾਤ ਮਾੜੇ ਸੀ, ਅੱਜ ਫਿਰ ਹਾਲਾਤ ਤੁਹਾਡੇ ਸਾਹਮਣੇ ਕਿੰਨੇ ਵਧੀਆ ਨੇ, ਤੁਹਾਨੂੰ ਪਤਾ ਹੀ ਹੈ ਆਪ, ਠੀਕ ਹੈ, ਹਾਲਾਤ ਕੀ ਨੇ। ਮੈਰਿਟਸ ਆਫ ਦਾ LPG ਪੋਲਿਸੀਜ਼, ਫਾਇਦੇ ਕੀ ਨੇ? ਸਭ ਤੋਂ ਪਹਿਲਾ ਪੁਆਇੰਟ, ਉਸ ਟਾਈਮ ਦੀ ਗੱਲ ਕਰਦਾ 1991 ਦੀ, ਅੱਜ ਨਾਲ ਨਹੀਂ ਕੰਪੈਰੀਜ਼ਨ ਕਰਨਾ ਇਸ ਚੀਜ਼ ਨੂੰ। ਉਸ ਟਾਈਮ ਇਹਨੇ ਵਧੀਆ ਕੀਤਾ ਸੀ, ਇਹ 'ਚ ਕੋਈ ਦੋ ਰਾਏ ਨਹੀਂ, ਲੇਕਿਨ ਸਮੇਂ ਦੇ ਨਾਲ ਨਾਲ ਹਰ ਇੱਕ ਚੀਜ਼ ਖਰਾਬ ਹੋ ਜਾਂਦੀ ਹੈ, ਬੁਰੀ ਸਮਝੀ ਜਾਂਦੀ ਹੈ। ਤਾਂ ਪਹਿਲਾ ਪੁਆਇੰਟ ਆ ਗਿਆ ਵਾਈਬ੍ਰੈਂਟ ਇਕੋਨਮੀ। ਇੰਡੀਆ ਦੀ ਅਰਥ ਵਿਵਸਥਾ ਨੂੰ ਇਸਨੇ ਵਾਈਬ੍ਰੈਂਟ ਕਰਤਾ ਸੀ, ਐਕਟਿਵ ਕਰਤਾ ਸੀ, ਤੇਜ਼ ਕਰਤਾ ਸੀ, ਚੁਸਤ ਕਰਤਾ ਸੀ, ਫਾਸਟ ਕਰਤਾ ਸੀ, ਫੁਰਤੀਲਾ ਕਰਤਾ ਸੀ। ਇੰਡੀਅਨ ਇਕੋਨਮੀ ਜਿਹੜੀ ਹੈਗੀ ਹੈ ਉਹ ਵਾਈਬ੍ਰੈਂਟ ਹੋ ਗਈ ਸੀ, ਟ੍ਰੈਂਡ ਅਪ ਹੋ ਗਿਆ ਸੀ, GDP ਗਰੋਥ ਇਨਕਰੀਜ਼ ਹੋ ਗਈ ਸੀ, 8% ਤੱਕ GDP ਨੂੰ ਇਹ ਸ਼ੂਟ ਅਪ ਕਰ ਗਿਆ ਸੀ, ਬੂਸਟ ਕਰ ਗਿਆ ਸੀਗਾ। ਅਗਲਾ ਪੁਆਇੰਟ, ਫਾਇਦਾ, ਸਟਿਮੂਲੈਂਟ ਟੂ ਇੰਡਸਟਰੀਅਲ ਪ੍ਰੋਡਕਸ਼ਨ। ਇੰਡਸਟਰੀ ਦੀ ਪ੍ਰੋਡਕਸ਼ਨ ਬਹੁਤ ਵਧੀ, IT ਇੰਡਸਟਰੀ ਨੇ ਵੈਸ਼ਵਿਕ ਮਾਨਤਾ ਆਪਣੀ ਬਣਾ ਲਈ, ਪਹਿਚਾਨ ਪ੍ਰਾਪਤ ਕਰ ਲਈ, ਵੈਸ਼ਵਿਕ ਗਲੋਬਲ ਰੈਕੋਗਨੀਸ਼ਨ। ਇਹ ਸਾਰਾ ਕੁਝ ਪੋਸੀਬਲ ਹੋ ਸਕਿਆ ਸੀ LPG ਪੋਲਿਸੀ ਨਾਲ। ਇੰਡਸਟਰੀਅਲ ਪ੍ਰੋਡਕਸ਼ਨ ਵੀ ਵਧੀ, ਔਰ ਉਸ ਤੋਂ ਬਾਅਦ ਬੱਚੇ 3 ਨੰਬਰ ਪੁਆਇੰਟ, ਫਿਸਕਲ ਡੈਫੀਸ਼ੀਟ ਤੇ ਕਾਫੀ ਫਰਕ ਪਿਆ। मतलब खत्म तो हले भी नहीं होया राजकोषी घाटा, और इस वक्त भी चली जा रहे हैं। और जनाब मोदी साहब कहते असी पब्लिक कंपनीज बेच के फिजिकल डेफिसिट देखते हो पूरा होंदा या नहीं होंदा, या किते होर ही पैसे खराब कर रहे हैं। समझ तो बाहर है, पैसे कित्थे लग रहे हैं, सड़कां देश दियां नहीं बना रहे, ये प्राइवेट ओनर्स नूं दे के टोल पवा रहे हैं। सरकार अपना पैसा नहीं खर्च रही, जिस पैसा जा कित्थे रहा समझ तो बाहर है, ਜਾਂ ਪੈਸਾ ਟੈਕਸ ਨਾਲ ਆ ਹੀ ਨਹੀਂ ਰਿਹਾ। ਪਰ ਇਹ ਕਹਿੰਦੇ GST ਲਾਵਾਂਗੇ ਪੈਸਾ ਆਊਗਾ, ਸਰਕਾਰ ਸੋਚਦੀ ਹੈ ਜੋ ਹੁੰਦਾ ਨਹੀਂ ਹੈਗਾ। ਹਾਲਾਤ ਜਿਵੇਂ ਵੀ ਨੇ। 1991 ਦੇ ਵਿੱਚ ਚੱਲਦੇ ਆਪਾਂ, ਪੁਰਾਣੇ ਟਾਈਮ ਦੇ ਵਿੱਚ। ਉਸ ਟਾਈਮ ਫਿਸਕਲ ਡੈਫਿਸਿਟ ਜਿਹੜਾ 8.5% ਸੀਗਾ GDP ਦਾ, ਉਹਨੂੰ ਘਟਾ ਕੇ ਅਸੀਂ 3.5% ਤੱਕ ਲੈ ਆਏ। ਹੁਣ ਸੱਚੀ ਲੈ ਆਏ ਨਹੀਂ ਲੈ ਆਏ ਤਾਂ ਪਤਾ ਨਹੀਂ, ਲੇਕਿਨ ਡਾਟਾ ਜਿਹੜਾ ਹੈਗਾ ਉਹਦੇ ਨਾਲ ਵੀ ਤਾਂ ਸਰਕਾਰ ਖੇਲ ਲੈਂਦੀ ਹੈ ਨਾ। ਡਾਟਾ ਡਾਟਾ ਜਾਣਕਾਰੀ ਦੇਣ ਵਾਲੀਆਂ ਸੰਸਥਾਵਾਂ ਨਾਲ ਸਰਕਾਰ ਖੇਡ ਲੈਂਦੀ ਹੈ। ਤਾਂ ਕੁੱਲ ਮਿਲਾ ਕੇ ਕਰੀ ਚਲੋ ਜੋ ਕਰਨਾ। ਬਹੁਤ ਬੜਾ ਫਿਸਕਲ ਡੈਫਿਸਿਟ ਸੀ, ਬਹੁਤ ਬੜਾ, ਬਹੁਤ ਵੱਡੀ ਧਮਕੀ ਸੀ ਦੇਸ਼ ਦੀ ਅਰਥ ਵਿਵਸਥਾ ਨੂੰ, ਕਿਉਂਕਿ ਅਸੀਂ ਇਨਵੈਸਟਮੈਂਟ ਨਹੀਂ ਕਰ ਸਕਦੇ ਸੀ ਡਿਵੈਲਪਮੈਂਟ ਵਾਲੀ, ਸਾਨੂੰ ਕਰਜ਼ ਦੇਣਾ ਸੀਗਾ। ਇਹ ਫਿਸਕਲ ਡੈਫਿਸਿਟ ਸੀ। ਨਵੇਂ ਨੋਟ ਛਾਪਦੇ ਹਾਂ ਤਾਂ ਮਹਿੰਗਾਈ ਵੱਧਦੀ ਹੈ,
ਤਾਂ ਨਵੇਂ ਨੋਟ ਛਾਪ ਵੀ ਨਹੀਂ ਸਕਦੇ ਸੀ। ਲੋਨ ਲੈਣੇ ਤਾਂ ਲੋਨ ਵਾਪਸ ਮੋੜਨੇ ਤਾਂ ਵਾਪਸ ਮੋੜਿਆ ਸੀ। ਮਹਿੰਗਾਈ 'ਤੇ ਵੀ ਕਾਫੀ ਹੱਦ ਤੱਕ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ। ਜਿਹੜੀ ਮਹਿੰਗਾਈ 2011-12 ਤੋਂ 13-14 ਦੇ ਵਿੱਚ 6 ਤੋਂ 9% ਹੋ ਗਈ ਸੀ, ਉਹ 17-18 ਵਿੱਚ 2.9% ਆ ਗਈ। ਮਤਲਬ 1991 'ਚ ਬਦਲਾਵ ਜਿਹੜਾ ਲਿਆਤਾ ਉਹਦਾ ਅਸਰ 20 ਸਾਲ ਬਾਅਦ, ਸਰ ਨਹੀਂ 20 ਸਾਲ ਨਹੀਂ 27 ਸਾਲ ਹੋ ਗਏ, 27 ਸਾਲ ਬਾਅਦ ਉਹਦਾ ਅਸਰ ਦੇਖਣ ਨੂੰ ਮਿਲਿਆ। ਉਹ ਯਾਰ ਕਿਹੋ ਜਿਹੀਆਂ ਗੱਲਾਂ ਨਹੀਂ, ਸੁਣੀ ਚੱਲੋ, ਬੁੱਕ ਨਵੀਂ ਛਪੀ ਹੋਈ ਹੈ, ਮਤਲਬ ਉਦੋਂ ਦਾ ਇਫੈਕਟ ਹੁਣ ਤੱਕ ਦਿਖਾ ਰਹੀ ਹੈ। 17-18 'ਚ 2.9% ਹੋ ਗਈ ਜੀ ਮਹਿੰਗਾਈ। ਮਤਲਬ ਮਨਮੋਹਨ ਸਿੰਘ ਜੀ ਨੇ ਮਹਿੰਗਾਈ ਵਧਾਤੀ, ਮੋਦੀ ਕਹਿੰਦੇ ਮੈਂ ਸਸਤੀ ਕਰਤੀ, 14 'ਚ ਮੋਦੀ ਸਾਹਿਬ ਆ ਗਏ, 21 'ਚ ਫੇਰ ਚੱਕਤੀ। ਤੁਹਾਡੇ ਸਾਹਮਣੇ ਮਹਿੰਗਾਈ ਦਾ ਕੀ ਹਾਲ ਹੈ। ਚਲੋ ਡਾਟਾ ਸਸਤਾ ਹੋ ਗਿਆ, ਕਈ ਬੰਦੇ ਦਲੀਲ ਦਿੰਦੇ ਨੇ ਡਾਟੇ ਕੇ ਸਾਥ ਖੇਡ। ਉਹ ਡਾਟਾ ਸਰਕਾਰੀ ਡਾਟਾ ਨਹੀਂ, ਇੰਟਰਨੈਟ ਵਾਲਾ ਡਾਟਾ, ਡਾਟੇ ਨਾਲ ਕਲੈਸ਼ ਨਹੀਂ ਕਰਨਾ ਹੈਗਾ। ਸਰਕਾਰ ਦਾ ਡਾਟਾ ਹੋਰ ਹੈ, ਸਾਡਾ ਡਾਟਾ ਹੋਰ ਹੈ। ਤਾਂ ਕੁੱਲ ਮਿਲਾ ਕੇ ਬੱਚੇ ਹਾਈ ਇਨਫਲੇਸ਼ਨ ਜਿਹੜਾ ਹੈਗਾ ਉਹਨੇ ਵਿਆਜ ਦੇ ਰੇਟ ਨੂੰ ਵਧਾ ਦਿੱਤਾ ਸੀ, ਜਿਹੜਾ ਕਿ 1991 ਦੀ ਪਾਲਿਸੀ ਨੇ ਹੁਣ 2017-18 'ਚ ਇਫੈਕਟ ਪਾ ਕੇ ਉਹਨੂੰ ਘਟਾਤਾ। ਬਸ ਬੱਚੇ ਕਰੀ ਚੱਲੋ। ਗਰੋਥ ਰੇਟ ਜਿਹੜਾ ਹੈਗਾ ਮਤਲਬ ਸਮਝ ਤੋਂ ਬਾਹਰ ਨੇ ਕੁਝ ਚੀਜ਼ਾਂ, ਮੇਰੇ ਨਹੀਂ ਹੈਗੀਆਂ ਸਮਝ ਤੋਂ ਬਾਹਰ, ਇਹ ਬੁੱਕ ਵਾਲਿਆਂ ਦੇ। ਔਰ ਤੁਸੀਂ ਵੀ ਅਸੀਂ ਚਲੋ ਮਜ਼ੇ ਲਈ ਚੱਲੋ, ਪੜ੍ਹੀ ਚੱਲੋ, ਸਿੱਖੀ ਚੱਲੋ, ਦਿਮਾਗ ਦੇ ਖਾਨੇ ਦਾ ਖੁੱਲਣਗੇ ਤੁਹਾਡੇ, ਕੁਛ ਨਾ ਕੁਛ ਤਾਂ ਸਮਝ ਆਊਗਾ। ਕੰਜ਼ਿਊਮਰ ਸੋਵਰਨਿਟੀ, ਹਾਂ ਇਹ ਗੱਲ ਹੈ ਵੀ LPG ਦਾ ਫਾਇਦਾ ਹੋਇਆ ਕਿ ਕੰਜ਼ਿਊਮਰ ਰਾਜਾ ਬਣ ਗਿਆ। ਰਾਜਾ ਸੱਚੀ ਲਈ ਰਾਜਾ ਬਣਿਆ, ਗੱਲੀ ਬਾਤੀ ਰਾਜਾ ਬਣਿਆ ਵੀ ਹਰ ਬੰਦਾ ਆਪਣਾ ਬਿਜ਼ਨਸ ਪ੍ਰਮੋਟ ਕਰਨ ਦੇ ਲਈ, ਕਸਟਮਰ ਨੂੰ ਖੁਸ਼ ਰੱਖਣ ਦੇ ਲਈ ਚੀਜ਼ੀ ਵਰਾਇਟੀਦਾਰ ਬਣਾਉਂਦਾ ਤਾਂ ਕਿ ਮੇਰੀ ਚੀਜ਼ ਵਿਕੇ, ਔਰ ਕਸਟਮਰ ਨੂੰ ਖੁਸ਼ ਕਰਨ ਦੇ ਲਈ ਜ਼ੋਰ ਲੱਗਿਆ ਹੋਇਆ। ਔਰ ਕਸਟਮਰ ਗਲਤੀ ਨਾਲ ਰਾਜਾ ਬਣ ਗਿਆ। ਰਾਜਾ ਕਾਹਦਾ ਬਣ ਗਿਆ, ਮਤਲਬ ਕਸਟਮਰ ਦਾ ਸ਼ਾਸਨ ਆ ਗਿਆ ਕੰਜ਼ਿਊਮਰ ਦਾ। ਤਾਂ ਕੁੱਲ ਮਿਲਾ ਕੇ ਬੱਚੇ ਕਿੱਧਰ ਨੂੰ ਮਰਜ਼ੀ ਲੈ ਜਾਓ, ਗੱਲਾਂ ਨੇ ਸਾਰੀਆਂ, ਥੋੜੀ ਬੁੱਕਸ ਜੋ ਲਿਖਤਾ ਉਹ ਸੱਚ ਨਹੀਂ ਹੈ, ਥੋੜਾ ਆਪਣਾ ਦਿਮਾਗ ਵੀ ਲਾਉਣਾ ਤੁਹਾਨੇ ਵੀ। ਇਹ ਕੀ ਕਹਿੰਦੇ ਨੇ, ਆਪਾਂ ਡੀਮੈਰਿਟਸ ਵੀ ਪੜ੍ਹਨੇ ਨੇ, ਉਹਦੇ ਵਿੱਚ ਵੀ ਦੇਖਾਂਗੇ ਕੀ ਕਹਿੰਦੇ ਨੇ। ਕੁੱਲ ਮਿਲਾ ਕੇ ਬੱਚੇ ਗਲੋਬਲ ਮਾਰਕੀਟਸ ਇਕੱਠੀਆਂ ਹੋਈਆਂ ਔਰ ਡਾਇਵਰਸਿਟੀ ਆਈ, ਵਿਵਿਧਤਾ ਆਈ, ਵੈਰਾਈਟੀ ਦੇਖੋ ਮਾਰਕੀਟ ਦੇ ਵਿੱਚ। ਹਾਲੇ ਵੀ ਬੰਦਿਆਂ ਦੀ ਚੀਜ਼ਾਂ ਦੇ ਵਿੱਚ ਇੰਨੀ ਵੈਰਾਈਟੀ ਨਹੀਂ ਜਿੰਨਾ ਲੇਡੀਜ਼ ਦੀ ਚੀਜ਼ਾਂ ਦੇ ਵਿੱਚ ਵੈਰਾਈਟੀ ਹੈ। ਕੁੱਲ ਮਿਲਾ ਕੇ ਬੱਚੇ ਕੰਜ਼ਿਊਮਰ ਦੀ ਚੁਆਇਸ ਇਨਕਰੀਜ਼ ਹੋਈ, ਉਹਦੀ ਪ੍ਰੈਫਰੈਂਸ ਇਨਕਰੀਜ਼ ਹੋਈ, ਓਵਰਆਲ ਖਰਚਾ ਵਧਿਆ ਤਾਂ GDP ਵਧੀ। ਬੱਚੇ ਖਰਚਾ ਵਧਿਆ ਤਾਂ ਜੇ ਕਮਾਈ ਵਧੀ ਤਾਂ ਖਰਚਾ ਵਧਿਆ, ਗੱਲ ਤਾਂ ਉਹੀ ਹੈ। ਸਰਕਲ ਵੱਡਾ ਹੋ ਗਿਆ। ਇੱਕ ਪਿੰਡ ਦੀ ਗੱਲ ਕਰਦੇ ਹਾਂ ਜਿੱਥੇ ਨਾ ਕੋਈ ਕੰਮ ਕਰਦਾ, ਨਾ ਸੋਫਾ, ਨਾ ਫਰਨੀਚਰ ਹੈ, ਫਿਰ ਨਾ ਹੀ ਕੋਈ ਖਰੀਦਦਾ ਹੈ, ਨਾ ਹੀ ਪਿੰਡ ਤੋਂ ਬਾਹਰ ਜਾਂਦਾ ਹੈ। ਹੁਣ ਜੇ ਉੱਥੇ ਫਰਨੀਚਰ, ਸੋਫਾ ਜਾਂ ਹਾਈ ਲੈਵਲ ਦੀਆਂ ਚਿਪਸ ਜਾਂ ਘਰ ਦੇ ਡੈਕੋਰੇਸ਼ਨ ਦਾ ਵਧੀਆ ਸਮਾਨ ਬਣਦਾ ਹੈ ਤਾਂ ਫਿਰ ਉਹ ਜਿਹੜਾ ਬਣਾਉਂਦਾ ਹੈ ਉਹ ਇਨਵੈਸਟਮੈਂਟ ਕਰਦਾ ਹੈ ਤਾਂ ਉਹ ਪੈਸੇ ਕਮਾਊਗਾ ਵੀ, ਫਿਰ ਉਹ ਖਰਚੂਗਾ ਵੀ ਨਾ। ਮਤਲਬ ਸਰਕਲ ਦੀ ਗੱਲ ਹੈ ਸਾਰੀ। ਇਹ ਸਰਕਲ ਵੱਡਾ ਹੋਊਗਾ ਜੇ ਤੁਸੀਂ ਵੱਡੇ ਸੋਚੋਗੇ, ਵੱਡੇ ਕੰਮ ਕਰੋਗੇ। ਮਤਲਬ ਇਹ ਡੀਮੈਰਿਟ ਦੇ ਵਿੱਚ ਵੀ ਲਿਖਿਆ ਹੋਇਆ ਇੱਕ ਪੁਆਇੰਟ ਬੱਚੇ ਵੀ ਬਿਨਾਂ ਹੀ ਮਤਲਬ ਤੋਂ ਨਾ, ਬਿਨਾਂ ਹੀ ਮਤਲਬ ਤੋਂ ਗ੍ਰਾਹਕ ਹੈ ਜਿਹੜਾ ਉਹਦਾ ਦਿਮਾਗ ਖਰਾਬ ਕੀਤਾ ਪਿਆ। ਇੰਨੀਆਂ ਚੀਜ਼ਾਂ ਬਾਜ਼ਾਰ 'ਚ ਤੁਰੀਆਂ ਫਿਰਦੀਆਂ ਨੇ, ਜ਼ਰੂਰਤ ਨਹੀਂ ਹੈ, ਉਹਨੇ ਲੈਣੀ ਹੈ, ਫਿਰ ਚਾਹੇ ਲੋਨ ਚੱਕ ਕੇ ਲਵੇ ਉਹ। ਤਾਂ ਇਸ ਤਰ੍ਹਾਂ ਵੀ ਆਪਾਂ ਇੱਕ ਡੈਟ ਟਰੈਪ ਦੇ ਵਿੱਚ ਫਸੇ ਹੋਏ ਹਾਂ, ਜਾਂ ਫਸਾ ਦਿੱਤਾ ਸਾਨੂੰ। ਹਰ ਇੱਕ ਚੀਜ਼ ਦੇ ਫਾਇਦੇ ਨੁਕਸਾਨ ਨੇ, ਲੇਕਿਨ ਕੰਟਰੋਲ 'ਚ ਚੱਲ ਕੇ ਜ਼ਿਆਦਾ ਬੈਟਰ ਹੈ। ਹੁਣ ਜੇ ਕੈਨੇਡਾ ਦੀ ਗੱਲ ਕਰੀਏ, 2.5-3 ਕਰੋੜ ਬੰਦਾ ਉੱਥੇ ਪੋਪੂਲੇਸ਼ਨ ਹੈ, ਪ੍ਰੋਡਕਸ਼ਨ ਉਹਨਾਂ ਦੀ ਇੰਨੀ ਹਾਈ ਫਾਈ ਹੈ, ਕਾਰਾਂ, ਮਰਸੀਡੀਜ਼, ਆਡੀ ਕਿਹੜੀ ਮਰਜ਼ੀ ਲੈ ਲਓ। ਉਹ ਕਹਿੰਦੇ ਅਸੀਂ ਬਣਾ ਕੇ ਰੱਖਤੀ, ਆਹ ਫੈਕਟਰੀਆਂ ਖੜੀਆਂ ਵਿਕਦੀਆਂ ਨਹੀਂ, ਆਹ ਸਟੂਡੈਂਟ ਜਾਂਦੇ ਨੇ ਉਹਨਾਂ ਨੂੰ ਲੋਨ ਦੇ ਕੇ ਤੋਰ ਦਿੰਦੇ ਨੇ, ਉਹਨਾਂ ਦੇ ਉਹ ਬੇਵਕੂਫ ਉੱਥੇ ਲੋਨ ਲੈਂਦੇ ਨੇ, ਕਰਜ਼ੇ 'ਚ ਦਬ ਜਾਂਦੇ ਨੇ। ਬਸ ਇੱਕ ਐਂ ਆ ਵੀ ਜ਼ਿੰਦਗੀ ਨੂੰ ਮਾਣ ਰਹੇ ਨੇ, ਉਹ ਗੱਲ ਇੱਕ ਵਧੀਆ। ਲੇਕਿਨ ਐਕੋਮੂਲੇਸ਼ਨ ਨਾਮ ਦੀ ਆਪਾਂ ਚੀਜ਼ ਜੇ ਕਹੀਏ ਜਾਂ ਇਕੱਠ ਕਰਨ ਦਾ, ਉਹ ਇੱਕ ਤਰ੍ਹਾਂ ਦਾ ਦੇਸ਼ ਦੇ ਵਿੱਚ ਤੁਹਾਨੂੰ ਬੁੱਧੂ ਬਣਾ ਰਹੇ ਨੇ। ਥੋੜ੍ਹੀ ਜਿਹੀ ਜ਼ਮੀਨ ਦਾ ਟੁਕੜਾ ਘਰ ਉੱਥੇ ਬਣਾਉਣਾ ਤੁਹਾਨੂੰ ਮਹਿੰਗਾ ਪੈਂਦਾ, ਇਕੱਠੇ ਕਰੀ ਚੱਲੋ, ਕੰਮ ਕਰੀ ਚੱਲੋ। ਤਾਂ ਕੁੱਲ ਮਿਲਾ ਕੇ ਇੱਕ ਸਟੈਂਡਰਡ ਆਫ ਲਾਈਫ ਦੀ ਗੱਲ ਮੈਂ ਮੰਨਦਾ, ਪਰ ਫਿਰ ਠੀਕ ਵੀ ਹੈ। ਉਹ ਇਹੋ ਜਿਹਾ ਇਕੱਠਾ ਕਰਕੇ ਕਰਨਾ ਕੀ ਹੈ, ਜ਼ਿੰਦਗੀ ਜੀਓ, ਮਰ ਮਰਾ ਜਾਣਾ ਹੈ, ਨਾ ਅੱਗੇ ਸੋਚਣਾ ਕਿਸੇ ਬਾਰੇ ਵੀ ਆਪਾਂ ਕਿਸੇ ਨੂੰ। ਠੀਕ ਵੀ ਹੈ ਉਹ ਲਾਈਫ, ਠੀਕ ਹੈ ਕੁੱਲ ਮਿਲਾ ਕੇ ਜੇ ਦੇਖਿਆ ਜਾਵੇ, ਪਰ ਜੇ ਉੱਧਰਲੀ ਜੰਮ ਵੱਲ ਹੋਵੇ ਜ਼ਿਆਦਾ ਬੈਟਰ ਹੈ। ਮਤਲਬ ਜਿੰਨਾ ਪੁਰਾਣਾ ਉੱਧਰ ਬੰਦਾ ਹੋ ਜਾਵੇ ਜ਼ਿਆਦਾ ਬੈਟਰ ਹੈ। ਚਲੋ ਕੁੱਲ ਮਿਲਾ ਕੇ ਆਪਾਂ ਅੱਗੇ ਵਧਦੇ ਹਾਂ। ਕੰਜ਼ਿਊਮਰ ਦਾ ਰਾਜ ਹੋਇਆ ਇਹ ਕਹਿੰਦੇ ਨੇ, ਠੀਕ ਹੈ। ਮਤਲਬ ਇੱਦਾਂ ਬੱਚੇ ਚੀਜ਼ਾਂ ਸੋਚਣ ਦੀ ਕੋਸ਼ਿਸ਼ ਕਰਨੀ ਹੈ। ਜੇ ਚੀਜ਼ਾਂ ਇੱਦਾਂ ਸੋਚੋਗੇ ਨਾ, ਐ ਨਹੀਂ ਹੈਗਾ ਪੜ੍ਹ ਲਿਆ ਰੱਟਾ ਲਾ ਲਿਆ, ਗੱਲ ਸਿੰਕਰੋਨਾਈਜੇਸ਼ਨ ਕਰੋ, ਦਿਮਾਗ 'ਚ ਘੁਮਾਓ ਸਾਰੀਆਂ ਚੀਜ਼ਾਂ ਨੂੰ। ਕੁੱਲ ਮਿਲਾ ਕੇ ਓਵਰਆਲ ਖਰਚਾ ਜਿਹੜਾ ਹੈਗਾ ਹਾਊਸ ਹੋਲਡ ਦਾ ਵਧਿਆ ਏ, ਬਿਨਾਂ ਹੀ ਮਤਲਬ ਤੋਂ ਵਧਿਆ ਏ। ਲੋਕਾਂ ਨੇ ਆਪਣਾ ਵੈਲਫੇਅਰ ਸਟੇਟਸ, ਪਰ ਬੱਚੇ ਤੁਹਾਨੂੰ ਮੈਂ ਸਾਫ਼ ਗੱਲ ਦੱਸ ਦਿੰਦਾ, ਮੈਨੇ ਬਹੁਤ ਵੱਡਾ ਆਰਟੀਕਲ ਪੜ੍ਹਿਆ ਏ। ਉਹ ਲੋਕ ਜਿਹੜੇ ਦਿਖਾਵਾ ਨਹੀਂ ਕਰਦੇ, ਉਹ ਹਮੇਸ਼ਾ
ਜ਼ਿੰਦਗੀ 'ਚ ਕਾਮਯਾਬ ਨਹੀਂ ਹੋਏ, ਉਹੀ ਲੋਕ ਉਹੀ ਦੇਸ਼ ਕਾਮਯਾਬ ਹੋਏ ਨੇ ਜਿਹੜੇ ਦਿਖਾਵਾ ਕਰਦੇ ਨੇ। ਠੀਕ ਹੈ, ਕੱਲ ਆਪਣੇ ਗ੍ਰੰਥ ਬੋਲਦੇ ਨੇ, ਸਕ੍ਰਿਪਚਰਸ ਬੋਲਦੇ ਨੇ ਜੀ ਦਿਖਾਵਾ ਨਹੀਂ ਕਰਨਾ ਚਾਹੀਦਾ ਜੇ ਉਹ, ਲੇਕਿਨ ਇਹਦੇ ਉੱਤੇ PhD ਹੋਈ ਹੈ ਕਿ ਸ਼ੋਅ ਆਫ, ਇੰਗਲਿਸ਼ ਦੇ ਵਿੱਚ ਮੈਂ ਆਰਟੀਕਲ ਪੜ੍ਹੇ ਨੇ, ਜੇ ਦਿਖਾਵਾ ਕਰਨ ਦੀ ਪ੍ਰਕਿਰਤੀ ਤੁਹਾਡੀ ਹੈ ਹੀ ਨਹੀਂ ਤਾਂ ਤਰੱਕੀ ਨਾਮ ਦੀ ਕੋਈ ਚੀਜ਼ ਤੁਹਾਡੇ ਕੋਲ ਨਹੀਂ ਹੈ, ਤੁਸੀਂ ਕਰ ਨਹੀਂ ਸਕਦੇ। ਤੁਸੀਂ ਬੂਸਟ ਕਿਵੇਂ ਕਰੋਗੇ ਆਪਣੇ ਸ਼ੇਅਰ ਨੂੰ? ਹਰ ਇੱਕ ਟਾਈਮ ਤੁਸੀਂ ਤਰੱਕੀ ਬਾਰੇ ਜਾਂ ਉਸ ਚੀਜ਼ ਨੂੰ ਅਟੇਨ ਕਰਨ ਬਾਰੇ ਸੋਚਦੇ ਨਹੀਂ ਹੈਗੇ। ਤਾਂ ਇਸ ਕਰਕੇ ਤੁਸੀਂ ਜੇ ਦੇਖਦੇ ਹੋ ਜੇ ਚੀਜ਼ਾਂ ਜ਼ਿਆਦਾ ਨੇ ਤਾਂ ਉਹ ਵੈਲਫੇਅਰ ਸਟੇਟਸ ਆਫ ਦੀ ਪੀਪਲ ਓਵਰਆਲ ਵੱਧਦਾ ਹੈ ਉੱਥੇ। ਮੈਂ ਫਾਇਦੇ ਦੀ ਗੱਲ ਕਰ ਰਿਹਾ LPG ਦੀ ਫਿਲਹਾਲ। ਜੇ ਹੁਣ ਅਫਰੀਕਾ ਦੀ ਗੱਲ ਕਰਦੇ ਹਾਂ ਅਸੀਂ, ਜਾਂ ਜੇ ਅਸੀਂ ਗੱਲ ਕਰਦੇ ਹਾਂ ਕਿਸੇ ਐਸੇ ਟਾਪੂ ਦੀ ਜਿੱਥੇ ਜਿੰਗਾ ਦਾ ਲਾਹੂ ਹੈ, ਉਹਨਾਂ ਨੇ ਕੋਈ ਦਿਖਾਵਾ ਨਹੀਂ ਕਰਨਾ ਜਾਂ ਕੁਛ ਨਹੀਂ ਕਰਨਾ, ਲੇਕਿਨ ਜੇ ਤੁਸੀਂ ਕਰਦੇ ਹੋ ਇਹ ਚੀਜ਼ਾਂ ਨੂੰ ਤਾਂ ਤਰੱਕੀ ਵੀ ਤੁਹਾਡੇ ਨਾਲ ਨਾਲ ਚੱਲਦੀ ਹੈ। ਓਕੇ, ਨੰਬਰ 6 ਪੁਆਇੰਟ, ਸਬਸਟੈਂਸ਼ੀਅਲ ਇਨਕਰੀਜ਼ ਇਨ ਫੋਰਨ ਐਕਸਚੇਂਜ ਰਿਜ਼ਰਵ। ਦੇਖੋ ਬੱਚੇ, ਆਪਣੇ ਕੋਲ ਬਹੁਤ ਜ਼ਿਆਦਾ ਮਤਲਬ 8000 ਕੁਛ 100 ਕਰੋੜ 8,500 ਕਰੋੜ ਆਪਣੇ ਕੋਲ ਫੋਰਨ ਐਕਸਚੇਂਜ ਰਿਜ਼ਰਵ ਸੀ 1990 ਦੀ ਗੱਲ ਕਰਦਾ। ਫਿਰ ਇਹ ਘਟ ਕੇ ਕਾਫੀ ਜ਼ਿਆਦਾ 6,500 ਕਰੋੜ ਰਹਿ ਗਿਆ ਸੀਗਾ। ਤਾਂ ਅਸੀਂ ਇਹਨੂੰ LPG ਲਿਆ ਕੇ ਅਸੀਂ ਕੁਆਂਟਮ ਜੰਪ ਕਰਵਾਇਆ ਹੈ, ਬਹੁਤ ਵੱਡਾ ਜੰਪ ਕਰਵਾਇਆ ਹੈ। ਤਾਂ ਕੁੱਲ ਮਿਲਾ ਕੇ ਗ੍ਰੇਟ ਰਿਲੀਫ ਗਵਰਨਮੈਂਟ ਨੂੰ ਮਿਲਿਆ ਹੈ, ਡੋਮੈਸਟਿਕ ਇਕੋਨਮੀ ਬੂਸਟ ਕਰੀ ਹੈ, ਰੀਇਨਵੈਸਟਮੈਂਟ ਦੇ ਅਵਸਰ ਸਾਨੂੰ ਮਿਲੇ ਨੇ। ਤਾਂ ਕੁੱਲ ਮਿਲਾ ਕੇ ਇੰਡੀਜੀਨੀਅਸ ਟੈਕਨੋਲੋਜੀ ਜਿਹੜੀ ਹੈਗੀ ਆ ਉਹ ਅਬਸਲੀਟ ਹੋ ਚੁੱਕੀ ਸੀ ਦੇਸ਼ ਦੀ, ਤਾਂ ਸਾਨੂੰ ਫੋਰਨ ਇਨਵੈਸਟਮੈਂਟ ਚਾਹੀਦੀ ਸੀ। ਮੈਂ ਮੈਨੂੰ ਲੱਗਦਾ 2 ਪੁਆਇੰਟ ਮਿਕਸ ਕਰ ਚੁੱਕਿਆ ਨਾ। ਤਾਂ ਫੋਰਨ ਐਕਸਚੇਂਜ ਰਿਜ਼ਰਵ ਜਿਹੜਾ ਹੈਗਾ ਉਹ ਉੱਪਰਲਾ ਪੁਆਇੰਟ ਸੀ, ਹੋ ਜਾਂਦਾ। ਤਾਂ ਮੈਂ ਉਹ ਵੀ ਸੋਚੀ ਜਾ ਰਿਹਾ ਕਿ ਹੋ ਰਿਹਾ। ਤਾਂ ਫੋਰਨ ਐਕਸਚੇਂਜ ਰਿਜ਼ਰਵ ਅਸੀਂ ਇਕੱਠਾ ਕਰ ਲਿਆ, ਇਕੱਠਾ ਕਰਕੇ ਸਾਡਾ ਮਤਲਬ ਕਾਫੀ ਹੱਦ ਤੱਕ ਕੁਆਲਿਟੀ ਇਨਕਰੀਜ਼ ਹੋ ਗਈ ਔਰ ਫੋਰਨ ਪ੍ਰਾਈਵੇਟ ਇਨਵੈਸਟਮੈਂਟ ਇਨਕਰੀਜ਼ ਹੋਈ ਹੈ, ਕਿਉਂਕਿ ਦੇਸ਼ ਦੀ ਪੁਰਾਣੀ ਟੈਕਨੋਲੋਜੀ ਖਤਮ ਹੋ ਗਈ ਔਰ ਸਰਪਲਸ ਰੀ ਇਨਵੈਸਟਮੈਂਟ ਦੇ ਆਫਰ ਮਿਲਣ ਲੱਗੇ ਸਾਨੂੰ। ਔਰ ਬਸ ਬੱਚੇ ਇਹੀ ਪੁਆਇੰਟ ਨੇ, ਆਪਣੇ 7 ਆਪਣੇ ਪੁਆਇੰਟ ਹੋ ਗਏ। ਆਪਾਂ 8ਵੇਂ ਪੁਆਇੰਟ ਦੀ ਤਰਫ ਵਧਦੇ ਹਾਂ। ਕੋਈ ਗੱਲ ਨਹੀਂ ਬੱਚੇ, ਥੋੜਾ ਮਿਕਸ ਹੋ ਗਿਆ, ਥੋੜਾ ਪੜ੍ਹ ਲਿਓ ਧਿਆਨ ਨਾਲ, ਕੋਈ ਚੱਕਰ ਨਹੀਂ। ਫੋਰਨ ਐਕਸਚੇਂਜ ਰਿਜ਼ਰਵ ਵਧਿਆ, ਕਿਉਂ ਵਧਿਆ ਬੱਚੇ? ਸਿੰਪਲ ਜਿਹਾ ਫੰਡ ਹੈ। ਜਦੋਂ ਬਾਹਰਲਾ ਪੈਸਾ ਇੱਧਰ ਆਊਗਾ, ਅਸੀਂ ਪਾਲਿਸੀਜ਼ ਐਸੀਆਂ ਬਣਾਈਆਂ ਕੰਟਰੀ ਦੇ ਵਿੱਚ ਕਿ ਅਸੀਂ ਕੰਫਰਟੇਬਲੀ, ਠੀਕ ਹੈ, ਪਹੁੰਚ ਜੀ ਉਸ ਚੀਜ਼ 'ਚ। ਮਤਲਬ ਗਲੋਬਲ ਇਨਵੈਸਟਰ ਦਾ ਸਾਡੇ 'ਚ ਟਰਸਟ ਜਿਹੜਾ ਹੈਗਾ ਉਹ ਵੱਧ ਗਿਆ, ਇਹ ਮੇਨ ਪੁਆਇੰਟ ਹੈ। ਉਹਨਾਂ ਦਾ ਤਾਂ ਪਹਿਲਾਂ ਹੀ ਅਸੀਂ ਫੇਵਰੇਟ ਹਾਂ, ਉਹ ਤਾਂ ਸਾਡੇ 'ਚ ਪਹਿਲਾਂ ਹੀ ਇਨਵੈਸਟ ਕਰਨਾ ਚਾਹੁੰਦੇ ਨੇ, ਉਹ ਚੀਜ਼ ਆ ਗਈ। ਇੰਡੀਆ ਨੂੰ LPG ਲੈ ਕੇ ਆਉਣ ਤੋਂ ਬਾਅਦ, LPG ਕੋਈ ਸਿਲੰਡਰ ਦੀ ਗੱਲ ਨਹੀਂ, ਲਿਬਰਲਾਈਜੇਸ਼ਨ, ਗਲੋਬਲਾਈਜੇਸ਼ਨ ਐਂਡ ਲਿਬਰਲਾਈਜੇਸ਼ਨ, ਪ੍ਰਾਈਵੇਟਾਈਜੇਸ਼ਨ ਐਂਡ ਗਲੋਬਲਾਈਜੇਸ਼ਨ ਹੋ ਜਾਂਦਾ ਹੈ ਉਲਟਾ ਪੁਲਟਾ। ਤਾਂ ਇਹ LPG ਸਿਲੰਡਰ ਦੀ ਗੱਲ ਨਹੀਂ ਹੈਗੀ ਹੈ, ਇਹ ਆਪਣਾ ਬੱਚੇ 1991 ਦੀ ਪਾਲਿਸੀ ਹੈ। ਇੰਡੀਆ ਨੂੰ ਇੱਕ ਉੱਭਰਦੀ ਹੋਈ ਆਰਥਿਕ ਸ਼ਕਤੀ ਦੀ ਮਾਨਤਾ ਮਿਲੀ ਇਹ LPG ਦੀ ਵਜ੍ਹਾ ਨਾਲ। ਤਾਂ ਬੱਚੇ LPG ਪਾਲਿਸੀ ਲੈ ਕੇ ਆਉਣ ਨਾਲ ਦੇਸ਼ ਦੀ ਆਰਥਿਕ ਗਤੀਵਿਧੀਆਂ ਬਹੁਤ ਜ਼ਿਆਦਾ ਵਧੀਆਂ, ਦੇਸ਼ ਨੂੰ ਇੱਕ ਮਾਨਤਾ ਮਿਲੀ ਕਿ ਹਾਂ ਇਹ ਵੀ ਇੱਕ ਇਕੋਨਮੀ ਹੈ, ਇਹ ਵੀ ਇੱਕ ਅਰਥ ਵਿਵਸਥਾ ਹੈ, ਇਹ ਵੀ ਕੋਈ ਚੀਜ਼ ਹੈ, ਮਤਲਬ ਸਾਨੂੰ ਇਹ ਪਹਿਚਾਣ ਮਿਲੀ। ਲੋਕ ਤਾਂ ਸਾਡੇ 'ਚ ਪਹਿਲਾਂ ਹੀ ਇਨਵੈਸਟ ਕਰਨਾ ਚਾਹੁੰਦੇ ਨੇ, ਗਲੋਬਲ ਇਨਵੈਸਟਰ ਸਾਡੇ 'ਚ ਇੰਟਰਸਟ ਰੱਖਦੇ ਨੇ। ਅਸੀਂ ਸਸਤੇ ਹਾਂ, ਲੇਬਰ ਸਸਤੀ ਹੈ, ਜ਼ਮੀਨ ਸਸਤੀ ਹੈ, ਉਹਨਾਂ ਦੀ ਕਰੰਸੀ ਸਾਡੇ ਨਾਲੋਂ ਉੱਪਰ ਹੈ। ਔਰ ਜਦੋਂ ਬੰਦਾ ਬੜੇ ਸਸਤੇ ਭਾਅ ਨਾਲ ਮਿਲਦਾ, ਉਹਦੇ ਤਾਂ ਬੰਦੇ 'ਚ ਬੰਦਾ ਟੱਕਰਦਾ ਹੈ। ਬਾਹਰ ਜਾਂਦੇ ਹਾਂ, ਬਾਹਰ ਮਤਲਬ ਆਪਾਂ ਸੜਕ 'ਤੇ ਨਿਕਲਦੇ ਇੰਡੀਆ 'ਚ, ਫੋਰਨ ਕੰਟਰੀ 'ਚ ਬੰਦੇ ਨੂੰ ਬੰਦਾ ਨਹੀਂ ਮਿਲਦਾ ਤਾਂ ਬੰਦੇ ਨੂੰ ਕੁੱਤਾ ਰੱਖਣਾ ਪੈਂਦਾ, ਬਿੱਲੀ ਰੱਖਣੀ ਪੈਂਦੀ ਹੈ, ਜਾਂ ਪਤਾ ਨਹੀਂ ਕੀ ਕੁਛ ਕਰਦੇ ਨੇ, ਉਹ ਪੈਟ ਰੱਖਦੇ ਨੇ, ਕਿਉਂਕਿ ਕਈ ਕਿਲੋਮੀਟਰ ਬੰਦੇ ਹੀ ਨਹੀਂ ਹੈਗੇ। ਅਮਰੀਕਾ ਦਾ ਵੀ ਇਹੀ ਹਾਲ ਹੈ। ਲੇਕਿਨ ਚਲੋ ਕੁਆਲਿਟੀ ਵੀ ਹੈ, ਉਹ ਫਿਰ ਉਹ ਜਿਹਾ ਡਿਪਰੈਸ਼ਨ 'ਚ ਵੀ ਨੇ ਕੁੱਲ ਮਿਲਾ ਕੇ। ਕਿਉਂਕਿ ਕਿਸੇ ਬੰਦੇ ਦੀ ਮੈਂ ਕਵਿਤਾ ਸੁਣੀ ਜਾਂ ਕੋਈ ਬੰਦਾ ਕਹਿੰਦਾ ਜ਼ਿੰਦਗੀ 'ਚ ਬਹੁਤ ਮਹੱਤਵਪੂਰਨ ਚੀਜ਼ ਮੁਲਾਕਾਤ ਹੈ, ਹਾਲਾਂਕਿ ਉਹ ਹੋਰ ਗੱਲਾਂ ਵੀ ਉਹਨੇ ਕੰਪੇਅਰ ਕਰੀਆਂ ਕਿ ਮੁਲਾਕਾਤ ਜਦ ਆਪਾਂ ਕਿਸੇ ਨਾਲ ਕਰਦੇ ਹਾਂ, ਤਾਂ ਮੈਂ ਸੁਣੀ ਸੀ ਥੋੜ੍ਹੀ ਦੇਰ ਮੈਨੂੰ ਹੋਈ ਹੈ, ਮਤਲਬ ਮੁਲਾਕਾਤ ਨੂੰ ਉਸ ਬੰਦੇ ਨੇ ਦੱਸਿਆ ਵੀ ਇਹ ਬਹੁਤ ਵੱਡੀ ਸ਼ੈ ਹੈ ਔਰ ਇੱਥੇ ਬੰਦੇ ਨੂੰ ਬੰਦਾ ਟੱਕਰਦਾ ਹੈ ਔਰ ਬੰਦਾ ਨਿਕਲ ਕੇ ਔਰੋਂ ਉੱਥੇ ਜਾਣਾ ਚਾਹੁੰਦਾ, ਇੱਥੇ ਬੰਦੇ ਨੂੰ ਬੰਦਾ ਨਹੀਂ ਮਿਲਦਾ। ਚਲੋ ਕੁੱਲ ਮਿਲਾ ਕੇ ਸਾਰੇ ਆਪਣੇ ਆਪਣੇ ਹਿਸਾਬ ਆਪਣੇ ਫੰਡੇ ਨੇ। ਤਾਂ ਮਾਨਤਾ ਮਿਲੀ ਬੱਚੇ, ਦੇਖੋ ਰੈਕੋਗਨੀਸ਼ਨ ਮਿਲੀ, ਮਤਲਬ ਫੋਰਨ ਇਨਵੈਸਟਰ ਦਾ ਜਿਹੜਾ ਕੌਨਫੀਡੈਂਸ ਸੀਗਾ ਉਹ ਲੂਜ਼ ਹੋ ਚੁੱਕਿਆ ਸੀ। 1990 ਤੋਂ ਪਹਿਲਾਂ ਸਾਡੇ ਬਰਬਾਦੀ ਵਾਲੇ ਲੱਛਣ ਸੀਗੇ, ਉਹ ਅਸੀਂ ਬਦਲਾਵ ਲੈ ਕੇ ਆਏ, ਬੂਸਟ ਹੋਇਆ ਕੌਨਫੀਡੈਂਸ ਗਲੋਬਲ ਇਨਵੈਸਟਰ ਦਾ, ਉਹ ਫੇਰ ਆ ਕੇ ਇਨਵੈਸਟਮੈਂਟ ਕਰਨ ਲੱਗ ਗਿਆ ਸਾਡੇ ਇੰਡੀਆ ਦੇ ਵਿੱਚ। ਇਹ ਇੱਕ ਅੱਛਾ ਪੁਆਇੰਟ ਰਿਹਾ। 9th ਪੁਆਇੰਟ ਬੈਨੀਫਿਟ ਕੀ LPG ਦਾ, ਮੋਨੋਪੋਲੀ ਮਾਰਕੀਟ ਤੋਂ ਅਸੀਂ ਕੰਪੀਟੀਸ਼ਨ ਵਾਲੇ ਮਾਰਕੀਟ 'ਚ ਆ ਗਏ। ਬੱਚੇ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਕਿ ਮੈਂ ਪਹਿਲਾਂ ਹੀ ਤੁਹਾਡੇ ਨਾਲ ਕਿਸੇ ਵੀਡੀਓ 'ਚ ਗੱਲ ਕਰ ਚੁੱਕੀ ਹਾਂ ਕਿ ਜਦੋਂ ਅਸੀਂ ਇੰਡੀਆ ਦੀ ਗਵਰਨਮੈਂਟ ਨੇ ਦੇਸ਼ ਦੇ ਇੰਡਸਟਰੀ ਨੂੰ ਬਚਾਉਣਾ ਚਾਹਿਆ ਸੀਗਾ ਕਿ ਬਚ ਜਾਵੇ, ਜਿੰਨਾ ਬਚਾਇਆ ਉਹਨਾਂ ਇਹ ਖਰਾਬ ਹੋਈ, ਵਿਗੜੀ।
ਕਿਸੇ ਵੀ ਚੀਜ਼ ਨੂੰ ਜਿੰਨਾ ਤੁਸੀਂ ਕੱਸ ਕੇ ਪਕੜਦੇ ਹੋ ਹੱਥੋਂ ਨਿਕਲਦੀ ਹੈ ਬੱਚੇ, ਇਹ ਗੱਲ ਸਿੱਧੀ ਯਾਦ ਰੱਖਿਓ। ਤਾਂ ਦੇਸ਼ ਦੇ ਵਿੱਚ ਤਰੱਕੀ ਕਰਨ ਦੀ ਕੋਸ਼ਿਸ਼ ਕੀਤੀ, ਕੀ ਸੀ ਇੰਡੀਆ 'ਚ? ਫੀਐਟ ਦੀ ਕਾਰ ਸੀ ਇੱਕ ਬੇਕਾਰ ਜਿਹੀ, ਮਾਰੂਤੀ ਹੌਲੀ ਹੌਲੀ ਆਈ, ਐਸਟੀਮ ਆਈ। ਲੇਕਿਨ ਜਦੋਂ ਅਸੀਂ ਕੰਪੀਟੀਸ਼ਨ ਓਪਨ ਕਰਤਾ, ਤੁਹਾਡੇ ਸਾਹਮਣੇ ਅੱਜ ਤੁਸੀਂ ਇੱਕ ਕਾਰ ਮਾਰਕੀਟ 'ਚ ਇਕੱਲੀ ਇੱਕ ਐਗਜ਼ਾਮਪਲ ਦੀ ਗੱਲ ਕਰਦਾ, ਜਾ ਕੇ ਦੇਖ ਲਓ ਵੈਰਾਈਟੀ ਕਿੰਨੀ ਹੈ। ਇਹ ਸਾਰਾ ਕੰਪੀਟੀਸ਼ਨ ਦੀ ਵਜ੍ਹਾ ਨਾਲ ਹੈ, ਕਿਉਂਕਿ ਫਿਰ ਹਰ ਇੱਕ ਬੰਦੇ ਨੂੰ ਆਪਣੇ ਆਪ ਨੂੰ ਬਚਾਉਣ ਦੀ ਲੱਗ ਜਾਂਦੀ ਹੈ, ਫਿਰ ਉਹ ਬੈਸਟ ਕਰਦਾ ਆਪਣਾ। ਜਦੋਂ ਕਿਸੇ ਬੰਦੇ ਨੇ ਕੋਈ ਕੰਮ ਹੀ ਨਹੀਂ ਸੋਚਣਾ ਜਾਂ ਕਰਨਾ ਹੀ ਨਹੀਂ, ਉਹਨੂੰ ਵਿਹਲੇ ਬਿਠਾਏ ਨੂੰ ਮਿਲਦਾ। ਮਤਲਬ ਗੌਰਮੈਂਟ ਨੇ ਜਦ ਕਹਿਤਾ ਕਿ ਫਲਾਨੀ ਕਾਰ ਦੀ ਜਿਹੜੀ ਇੰਡੀਅਨ ਕੰਪਨੀ ਆ ਉਹ ਬਾਹਰਲੀ ਕੰਟਰੀਜ਼ ਨਾਲ ਕੰਪੀਟੀਸ਼ਨ ਨਹੀਂ ਕਰੂਗੀ, ਉਹਨੂੰ ਕੋਈ ਟੈਨਸ਼ਨ ਹੀ ਨਹੀਂ। ਜਦ ਅੱਜ ਤੋਂ 40 ਸਾਲ ਪਹਿਲਾਂ ਕੀ ਹੁੰਦਾ ਸੀ ਬੱਚੇ, ਜੋ ਵੀ ਮਾਰਕੀਟ 'ਚ ਬਣਦਾ ਸੀ ਉਹ ਵਿਕ ਜਾਂਦਾ ਸੀ, ਕਿਉਂਕਿ ਬਸ ਉਦੋਂ ਕੰਪੀਟੀਸ਼ਨ ਨਹੀਂ ਸੀਗਾ। ਜੋ ਬਣ ਗਿਆ ਉਹ ਵਿਕ ਗਿਆ, ਬਸ ਗੱਲ ਖਤਮ। ਅੱਜ ਦੇ ਟਾਈਮ 'ਚ ਐਲੋਵੇਰਾ ਜੂਸ ਦੀ ਬੋਟਲ ਲੈਣ ਜਾਂਦੇ ਹੋ ਬਾਜ਼ਾਰ 'ਚ, 170 ਕੰਪਨੀਆਂ ਤੁਰੀਆਂ ਫਿਰਦੀਆਂ ਨੇ, ਤੁਹਾਨੂੰ ਚੂਜ਼ ਕਰਨਾ ਪੈਂਦਾ ਵੀ ਕਿਹੜਾ ਸਸਤਾ ਹੈ, ਕਿਹੜਾ ਬੈਸਟ ਹੈ, ਕਿਹੜੀ ਕੁਆਲਿਟੀ ਅੱਛੀ ਹੈ, ਕਿਹਦੀ ਡੈਂਸਿਟੀ ਜ਼ਿਆਦਾ ਹੈ, ਗਾੜਾ ਹੈ, ਅੱਛਾ ਹੈ, ਤੁਸੀਂ ਫੇਰ ਜਾ ਕੇ ਚੂਜ਼ ਕਰਦੇ ਹੋ। ਔਰ 170 ਕੰਪਨੀਆਂ ਨੇ, 170 ਬੋਤਲਾਂ ਪਈਆਂ, ਤੁਹਾਨੂੰ ਲੈਣੀ ਇੱਕ ਹੈ, ਤਾਂ ਜਿਹੜਾ ਬੈਸਟ ਹੋਊਗਾ ਉਹ ਨਿਕਲ ਜਾਊਗਾ। ਇਹ ਕੰਪੀਟੀਸ਼ਨ ਆਇਆ, ਲੇਕਿਨ ਰੁਜ਼ਗਾਰ ਘਟਿਆ। ਲੇਕਿਨ ਪੁਰਾਣੇ ਟਾਈਮ 'ਚ ਕੀ ਸੀ, ਜੋ ਬਣ ਗਿਆ, ਜੋ ਹੋ ਗਿਆ, ਬਸ ਉਹ ਵਿਕ ਗਿਆ। ਫੀਐਟ ਦੀ ਕਾਰ ਵਿਕ ਗਈ, ਮਾਰੂਤੀ ਦੀ ਕਾਰ ਵਿਕ ਗਈ, ਜਾਂ ਜੋ ਵੀ ਹੈ, ਠੀਕ ਹੈ। ਮਤਲਬ ਕੰਪੀਟੀਸ਼ਨ ਨੂੰ ਅਸੀਂ ਬੂਸਟ ਕਰਤਾ। 1991 ਤੋਂ ਬਾਅਦ ਗਲੋਬਲਾਈਜੇਸ਼ਨ ਹੋ ਗਈ। ਸਟਾਰਟਿੰਗ 'ਚ ਬਹੁਤ ਦਿੱਕਤ ਆਈ, ਬਹੁਤ ਬੇਰੁਜ਼ਗਾਰੀ ਹੋਈ, ਕਿਉਂਕਿ ਡੋਮੈਸਟਿਕ ਇੰਡਸਟਰੀ ਹਿੱਲ ਗਈ। ਲੇਕਿਨ ਹੌਲੀ ਹੌਲੀ ਜਦ ਉਹਨਾਂ ਨੇ ਜਦੋਂ ਦੇਖੋ, ਜੇ ਜਿੰਦਾ ਰਹਿਣ ਲਈ ਕੁਛ ਨਾ ਕੁਛ ਤਾਂ ਕਰਨਾ ਹੀ ਪੈਣਾ, ਠੀਕ ਹੈ। ਫਿਰ ਚਾਹੇ ਲੋਕਡਾਊਨ 'ਚ ਮੈਂ ਕਿਸੇ ਬੰਦੇ ਨੂੰ ਸੁਣਿਆ, ਉਹ ਵੈਸੇ ਕੁੱਤੇ ਦਾ ਮਾਸ ਖਾਂਦੇ ਨਹੀਂ, ਲੇਕਿਨ ਉਹਨੂੰ ਕੁੱਤੇ ਦਾ ਮਾਸ ਖਾਣਾ ਪੈ ਗਿਆ। ਉਹ ਕਹਿੰਦਾ ਮੈਂ ਕੀ ਕਰਾਂ, ਹੁਣ ਮਜਬੂਰੀ 'ਚ ਬੰਦਾ ਕੁਛ ਵੀ ਕਰਦਾ। ਤਾਂ ਕੁੱਲ ਮਿਲਾ ਕੇ ਤਰੱਕੀ ਜੇ ਚਾਹੁੰਦੇ ਹੋ ਤਾਂ ਆਪਣੇ ਆਪ ਨੂੰ ਜਾਂ ਤਾਂ ਡਿਮਾਂਡਿੰਗ ਬਣਾਓ ਵੀ ਮੈਨੂੰ ਆਹ ਚੀਜ਼ ਚਾਹੀਦੀ ਹੈ, ਚਾਹੇ ਨਹੀਂ ਚਾਹੀਦੀ ਫਿਰ ਵੀ ਗਰਾਰੀ ਲੜਾ ਲਓ, ਫਿਰ ਬ੍ਰੇਨ ਉਸ ਤਰ੍ਹਾਂ ਸੋਚਦਾ, ਕੰਮ ਵਰਕ ਕਰਦਾ। ਤਾਂ ਇੰਡੀਆ ਨੇ ਤਰੱਕੀ ਕੀਤੀ ਕਿਉਂਕਿ ਇੰਡੀਆ ਦੇ ਇੰਡਸਟਰੀ ਨੇ ਆਪਣੇ ਆਪ ਨੂੰ ਬਚਾਉਣਾ ਸੀ ਫੋਰਨ ਕੰਪੀਟੀਸ਼ਨ ਤੋਂ। ਲੇਕਿਨ ਹੁਣ ਪਤਾ ਨਹੀਂ ਕੀ ਚੱਕਰ ਹੈ, ਚਾਈਨਾ ਨਾਲ ਲੜਦੇ ਹਾਂ, ਚਾਈਨੀਜ਼ ਦਾ ਸਮਾਨ ਹੀ ਵੇਚ ਕੇ ਪੈਸੇ ਕਮਾਈ ਜਾਂਦੇ ਨੇ। ਇੱਧਰਲੇ ਇੰਡਸਟਰੀਲਿਸਟ ਸੋਚਦੇ ਨਹੀਂ ਕਿ ਚਾਈਨਾ ਵਰਗਾ ਸਮਾਨ ਬਣਾਈਏ। ਲੇਕਿਨ ਹੁਣ ਚਾਈਨਾ ਤੋਂ ਭਾਈ ਆਪਣਾ ਜਿਹੜਾ ਹੈਗਾ ਇੰਪੋਰਟ ਵਗੈਰਾ ਘਟ ਗਿਆ, ਤਾਂ ਕਾਫੀ ਇੰਡਸਟਰੀਜ਼ ਨੇ ਜਿਹੜੀਆਂ ਉਰੇ ਮਲੇਰਕੋਟਲੇ 'ਚ ਵੀ, ਜਾਂ ਮੈਂ ਆਲੇ ਦੁਆਲੇ ਦੇਖਦਾ, ਉਹਨਾਂ ਦੀ ਡਿਮਾਂਡ ਜ਼ਿਆਦਾ ਇਨਕਰੀਜ਼ ਹੋਈ ਹੈ। ਲੇਕਿਨ ਕੁੱਲ ਮਿਲਾ ਕੇ ਫਿਰ ਵੀ ਅਸੀਂ ਉਸ ਤਰ੍ਹਾਂ ਦੀ ਮੈਨੂਫੈਕਚਰਿੰਗ ਨਹੀਂ ਕਰ ਪਾ ਰਹੇ ਹਾਂ, ਕਮੀ ਹੈ ਸਾਡੇ ਵਿੱਚ। ਮਤਲਬ ਚਲੋ ਹੌਲੀ ਹੌਲੀ ਰੱਬ ਕਰੇ ਕੱਲ੍ਹ ਨੂੰ ਮੈਂ ਵੀ ਕੋਈ ਮੈਨੂਫੈਕਚਰਿੰਗ ਯੂਨਿਟ ਲਗਾਊਂਗਾ ਤਾਂ ਦੇਖੂੰਗਾ ਕੋਈ ਸੈਟਿੰਗ ਲੈਵਲ। ਪਰ ਸਰਕਾਰਾਂ ਨੂੰ ਹੀ ਚਾਹੀਦਾ ਇਹਨਾਂ ਚੀਜ਼ਾਂ ਦੇ ਵਿੱਚ ਪ੍ਰਮੋਟ ਕਰਨਾ, ਜ਼ਮੀਨ ਦੇਣਾ ਜਾਂ ਲੋਨ ਦੇਣਾ। ਪਤਾ ਨਹੀਂ ਉਰੇ ਕੀ ਹੈ, ਜਿਸ ਚੀਜ਼ ਲਈ ਲੋਨ ਨਹੀਂ ਦੇਣਾ ਚਾਹੀਦਾ ਉਹਦੇ ਲਈ ਵੱਧ ਲੋਨ ਦੇਣਗੇ। ਕਾਰ ਲੋਨ ਲੈ ਲਓ ਭਾਈ, ਕੰਮ ਦੀ ਚੀਜ਼ ਦਾ ਲੋਨ ਨਹੀਂ ਦੇਣਾ ਹੈਗਾ ਇਹਨਾਂ ਨੇ। ਜਿੰਨੀ ਤੋਂ ਬਕਵਾਸ ਚੀਜ਼ ਲੈਣੀ ਹੋਵੇ, ਤੁਹਾਨੂੰ ਥੱਲੇ ਗਿਰਨਾ ਹੋਵੇ, ਉਹਦਾ ਲੋਨ ਮਿਲ ਜੂਗਾ। ਕੰਮ ਦੀ ਚੀਜ਼ ਦਾ ਲੋਨ ਲੈਣ ਜਾਓਗੇ 20 ਸਵਾਲ ਖੜੇ ਕਰਨਗੇ ਔਰ ਤੁਹਾਨੂੰ ਖਾ ਜਾਣਗੇ ਵਿੱਚੋਂ, ਮਤਲਬ ਤੁਹਾਡੇ ਤੋਂ ਹਿੱਸਾ ਮੰਗਣਗੇ। ਕੀ ਹਾਲਾਤ ਸਮਝੀਏ, ਚਲੋ ਜਿਵੇਂ ਵੀ ਹੈ। ਤਾਂ ਕੁੱਲ ਮਿਲਾ ਕੇ ਐਲਪੀਜੀ ਪੋਲਿਸੀ ਲੈ ਕੇ ਆਉਣ ਦੇ ਨਾਲ ਤੁਸੀਂ ਸਮਝੇ ਕਿ ਕੰਪੀਟੀਸ਼ਨ ਵਧਿਆ, ਕੰਪੀਟੀਸ਼ਨ ਵਧਣ ਨਾਲ ਆਪੋ ਧਾਪੀ ਪੈ ਗਈ। ਕੰਪੀਟੀਸ਼ਨ ਆਪਣੇ ਨੂੰ ਬਚਾਉਣ ਵਾਸਤੇ ਅਸੀਂ ਵਧੀਆ ਬਣ ਗਏ ਬਹੁਤ ਜ਼ਿਆਦਾ। ਟਾਟਾ ਵਾਲਿਆਂ ਨੂੰ ਦੇਖ ਲਓ, ਮਹਿੰਦਰਾ ਵਾਲਿਆਂ ਨੂੰ ਦੇਖ ਲਓ, ਸਟਾਰਟਿੰਗ 'ਚ ਇਹਨਾਂ ਤੋਂ ਮਤਲਬ ਨਹੀਂ ਬਣੀਆਂ ਸੀ ਇੰਨੀਆਂ ਵਧੀਆ। ਲੇਕਿਨ ਹੁਣ ਦੇਖੋ ਨੈਕਸੋਨ ਨੂੰ ਦੇਖੋ, ਉਹਨੇ ਦੇਖਿਆ ਕਿ ਮੇਰੀ ਇੰਡੀਕਾ ਨਹੀਂ ਚੱਲੀ, ਮੇਰੀ ਇੰਡੀਗੋ ਨਹੀਂ ਚੱਲੀ ਹੈਗੀ, ਫਿਰ ਉਹਨੇ ਕਨਵਰਟ ਕਰਕੇ ਨੈਕਸੋਨ, ਹੈਰੀਅਰ, ਤੁਹਾਡੇ ਸਾਹਮਣੇ ਅੱਜ ਟੀਆਗੋ ਚੱਲ ਰਹੀ ਹੈ, ਅਲਟਰੋਸ ਚੱਲ ਰਹੀ ਹੈ। ਕਿੰਨੀ ਮਤਲਬ ਇਹਨਾਂ ਨੇ ਹੁਣ ਜਾ ਕੇ ਹੁੰਡੋਈ ਨੂੰ ਸਮਝਿਆ, ਦੇਖਿਆ ਔਰ ਆਪਣੇ ਆਪ 'ਚ ਬਦਲਾਵ ਲੈ ਕੇ ਆ ਕੇ ਕਿਸ ਲੈਵਲ ਤੱਕ ਆਪਣੇ ਆਪ ਨੂੰ ਲੈ ਗਏ। ਕਿਸੇ ਟਾਈਮ ਫੋਰਡ ਨੂੰ ਵਿਕਣ ਚੱਲੀ ਸੀ, ਲੇਕਿਨ ਫੋਰਡ ਦੇ ਵਿੱਚ ਇਹਨੇ ਮਸਟੈਂਗ ਪਰਚੇਜ਼ ਕਰ ਲਈ। ਆਈ ਹੋਪ ਮਸਟੈਂਗ ਕਰ ਲਈ ਇਹਨੇ ਪਰਚੇਜ਼। ਫਿਰਾਰੀ ਵੀ ਆਈ ਹੋਪ ਇਹਨੇ ਪਰਚੇਜ਼ ਕਰੀ ਹੋਈ ਹੈ। ਜੈਗੁਆਰ ਵੀ ਹੈ ਟਾਟਾ ਵਾਲਿਆਂ ਨੇ ਪਰਚੇਜ਼ ਕਰੀ ਹੈ। ਮਤਲਬ ਜਿੱਦ ਦੀ ਗੱਲ ਹੈ ਸਾਰੀ, ਜਿੱਦ ਪਕੜ ਲਈ ਤਾਂ ਮਤਲਬ ਕੰਪੀਟੀਸ਼ਨ ਆਇਆ। ਉਹ ਫੋਰਡ ਵਾਲੇ ਨੇ ਇੱਕ ਗੱਲ ਕਹਿਤੀ ਸੀਗੀ ਸਾਫ਼ ਕਹਿੰਦੇ ਜੇ ਤੁਹਾਡੇ ਤੋਂ ਕੰਪਨੀਆਂ ਨਹੀਂ ਚੱਲ ਰਹੀਆਂ ਟਾਟਾ ਵਾਲੇ ਨੂੰ, ਫਿਰ ਕਹਿੰਦੇ ਬੰਦ ਕਰ ਦਿਓ। ਉਹ ਜਿੱਦ ਕਰ ਗਿਆ, ਉਹ ਕਹਿੰਦਾ ਹੁਣ ਫਿਰ ਇਹ ਚੱਲੂਗੀ, ਇਹ ਚਲਾਉਣੀ ਹੈ। ਔਰ ਉਹ ਟੁੱਟਿਆ ਹੋਇਆ ਬੰਦਾ ਉਸ ਵਕਤ ਫਿਰ ਬਿਲਕੁਲ ਚੱਕ ਕੇ ਇੰਨੀ ਬੂਸਟ ਕਰ ਗਿਆ ਕਿ ਜੈਗੁਆਰ ਅੱਜ ਉਸ ਬੰਦੇ ਨੇ ਖਰੀਦ ਲਈ। ਔਰ ਉਸ ਬੰਦੇ ਦੇ ਕਿੰਨੇ ਅੱਜ ਤੁਸੀਂ ਦੇਖ ਰਹੇ ਹੋ, ਟਾਟਾ ਕੰਸਲਟੈਂਸੀ ਵੀ ਆਪਣੇ ਆਪ 'ਚ ਚੱਲ ਰਹੀ ਹੈ ਬਹੁਤ ਵਧੀਆ। ਤਾਂ ਇੰਡੀਅਨ ਮਾਰਕੀਟ ਜਿਹੜੀਆਂ ਹੈਗੀਆਂ ਨੇ ਉਹ ਇਨਕਰੀਜ਼ਿੰਗਲੀ ਇੱਕ ਛੱਤ ਥੱਲੇ ਆ ਗਈਆਂ। ਮੋਨੋਪੋਲਿਸਟਿਕ ਕਰੈਕਟਰ ਜਿਹੜਾ ਹੈਗਾ ਉਹਨੂੰ ਘਟਾ ਕੇ ਅਸੀਂ ਕੰਪੀਟੀਸ਼ਨ ਵਾਲੇ ਨੇਚਰ ਦੇ ਵਿੱਚ ਚੱਲ ਚਲੇ ਗਏ। ਜੇ ਕੁਝ ਦਸ਼ਕ ਪਿੱਛੇ ਚੱਲਦੇ ਹਾਂ ਅਸੀਂ
ਤਾਂ ਉਹ ਵੀ ਉਹੀ ਗੱਲ ਕਰਨ ਲੱਗ ਗਿਆ, ਕਾਰ, ਰੈਫਰੀਜਰੇਟਰ, AC, PC ਇਹਨਾਂ ਦੀ ਨਹੀਂ ਮਾਰਕੀਟ ਸੀ। ਅੱਜ ਮਾਈਕਰੋਮੈਕਸ ਦਾ ਵੀ AC ਆਉਂਦਾ। ਉਹ ਮਾਈਕਰੋਮੈਕਸ ਦਾ ਮੋਬਾਈਲ ਜਿਹਾ ਹੁੰਦਾ ਸੀ, ਮੈਂ ਦੇਖਿਆ ਕਈ ਵਾਰ ਬਾਹਰ ਰਸਤੇ ਜਾਂਦੇ ਹੋਏ ਮਾਈਕਰੋਮੈਕਸ ਦਾ AC ਲੱਗਿਆ ਹੋਇਆ ਦੇਖਿਆ ਮੈਂ। ਬਾਕੀ ਹੋਰ ਐਸੀਆਂ ਕਈ ਕੰਪਨੀਆਂ ਨੇ ਜਿਹੜੀਆਂ ਆਪਾਂ ਕਦੇ ਸੁਣੀਆਂ ਵਗੈਰਾ ਵੀ ਨਹੀਂ ਹੈਗੀਆਂ ਉਹਨਾਂ ਦੇ ਵੀ। ਕੁੱਲ ਮਿਲਾ ਕੇ ਬੱਚੇ LPG ਪੋਲਿਸੀ ਨੇ ਉਸ ਟਾਈਮ ਇਕੋਨਮੀ ਨੂੰ ਬੂਸਟ ਕੀਤਾ। ਉਸ ਟਾਈਮ ਉਹਨੇ ਗਰੋਥ ਆਫ ਮੋਮੈਂਟਮ ਨੂੰ ਮਤਲਬ ਗੇਨ ਕੀਤਾ, ਡਾਈਵਰਸੀਫਾਈ ਕੀਤਾ ਇਕੋਨਮੀ ਨੂੰ, ਵੈਲਫੇਅਰ ਕੀਤਾ, ਇੰਡੀਅਨ ਇਕੋਨਮੀ ਦੀ ਵਰਲਡ ਲੈਵਲ ਦੇ ਵਿੱਚ ਪਹਿਚਾਣ ਬਣਾਈ, ਉੱਭਰਦੀ ਹੋਈ ਇਕੋਨਮੀ ਬਣਾਈ। ਕੁੱਲ ਮਿਲਾ ਕੇ ਮੈਂ ਕਹੂੰਗਾ ਕ੍ਰੂਸ਼ੀਅਲ ਸਿਗਨੀਫਿਕੈਂਸ ਰਿਹਾ। ਨੁਕਸਾਨ ਕੀ ਰਹੇ LPG ਦੇ? ਡਿਮੈਰਿਟਸ ਆਫ LPG ਪੋਲਿਸੀ। ਨੁਕਸਾਨ ਨੰਬਰ ਇਹ ਹੈ ਜੀ, ਖੇਤੀਬਾੜੀ ਨੂੰ ਇਗਨੋਰ ਕੀਤਾ ਅਸੀਂ ਬਿਲਕੁਲ। ਦੇਖੋ ਖੇਤੀਬਾੜੀ ਨੂੰ ਇਗਨੋਰ ਇੰਡੀਆ ਨੇ ਕੀਤਾ, ਪਾਕਿਸਤਾਨ ਨੇ ਵੀ ਕੀਤਾ, ਲੇਕਿਨ ਚਾਈਨੀਜ਼ ਲੋਕਾਂ ਨੇ ਜੇ ਇਗਨੋਰ ਕੀਤਾ ਤਾਂ ਉਹ ਮੋਡਰਨਾਈਜੇਸ਼ਨ ਲੈ ਕੇ ਆਏ। ਆਪਾਂ ਗੱਲ ਕਰ ਚੁੱਕੇ ਸੀ ਚਾਈਨੀਜ਼ ਗਵਰਨਮੈਂਟ ਦੀ। ਸਭ ਤੋਂ ਜ਼ਿਆਦਾ ਵਰਲਡ ਦੇ ਵਿੱਚ ਚਾਵਲ ਚਾਈਨਾ, ਸਭ ਤੋਂ ਜ਼ਿਆਦਾ ਕਣਕ। ਮੈਂ 1 ਹੈਕਟੇਅਰ ਜ਼ਮੀਨ ਦੀ ਗੱਲ ਕਰ ਰਿਹਾ ਹਾਂ। ਅਸੀਂ ਗ੍ਰੀਨ ਰੈਵੋਲੂਸ਼ਨ ਲਿਆਏ, ਅਸੀਂ ਚਾਈਨਾ ਦੇ ਨੇੜੇ ਦੇੜੇ ਵੀ ਨਹੀਂ ਹੈਗੇ। 5 ਗੁਣਾ ਚਾਈਨਾ ਸਾਡੇ ਤੋਂ ਉੱਪਰ ਹੈ। ਹਰ ਇੱਕ ਕੰਮ ਦੇ ਵਿੱਚ ਚਾਈਨਾ ਸਾਡੇ ਤੋਂ ਉੱਪਰ ਹੈ। ਸਾਡੇ ਤੋਂ ਉੱਪਰ ਮੇਰੇ ਹਿਸਾਬ ਨਾਲ ਤਾਂ ਆਪਣਾ ਪਾਕਿਸਤਾਨ ਵੀ ਕੁਝ ਕੰਮਾਂ 'ਚ ਹੈਗਾ, ਕੁਝ ਕੰਮਾਂ 'ਚ, ਕੁਝ ਬਹੁਤ ਥੋੜ੍ਹੇ ਹੈਗੇ ਆ। ਤਾਂ ਮੇਰੇ ਕਹਿਣ ਦਾ ਮਤਲਬ ਇੰਡੀਆ ਦੇ ਵਿੱਚ ਖੇਤੀਬਾੜੀ ਨੂੰ ਬਿਲਕੁਲ ਵੀ ਦੇਖਿਆ ਨਹੀਂ ਗਿਆ। ਇੰਡੀਆ 'ਚ ਖੇਤੀਬਾੜੀ ਦਾ ਮੋਡਰਨਾਈਜੇਸ਼ਨ ਨਹੀਂ ਹੋਇਆ। ਤੁਸੀਂ ਕੈਨੇਡਾ, ਅਮਰੀਕਾ ਦੇ ਵਿੱਚ ਖੇਤੀ ਦੇ ਦੇਖੋ ਇੰਸਟਰੂਮੈਂਟ ਕਿੰਨੇ ਅੱਛੇ ਨੇ। ਉਰੇ ਖੇਤੀਬਾੜੀ ਦੇ ਵਿੱਚ ਆਊਟਪੁੱਟ ਨਹੀਂ ਨਿਕਲਦੀ। ਕੁੱਲ ਮਿਲਾ ਕੇ ਖੇਤੀਬਾੜੀ ਦੀ ਤਰੱਕੀ ਦਾ ਰੇਟ ਸਿਰਫ 2 ਤੋਂ 3% ਹੈ, ਜਦ ਕਿ ਇਹਨੂੰ ਵੱਧ ਹੋਣਾ ਚਾਹੀਦਾ ਹੈ। ਔਰ ਇਹ ਹਾਲਾਤ ਜਿਹੜੇ ਇਸ ਤਰ੍ਹਾਂ ਪੈਦਾ ਹੋ ਰਹੇ ਨੇ, ਸ਼ਹਿਰੀਕਰਨ ਔਰ ਸ਼ਹਿਰਾਂ ਅਤੇ ਪਿੰਡਾਂ, ਮਤਲਬ ਦਿਹਾਤੀ ਹਿੰਦੀ 'ਚ ਬੋਲਦੇ ਹੁੰਦੇ ਬੱਚੇ, ਪੇਂਡੂ ਅਤੇ ਸ਼ਹਿਰਾਂ ਦੇ ਵਿੱਚ ਬਹੁਤ ਜ਼ਿਆਦਾ ਖਾਈ ਬਣਦੀ ਜਾ ਰਹੀ ਹੈ, ਗਲਫ ਬਣਦਾ ਜਾ ਰਿਹਾ ਹੈ ਔਰ ਗਰੀਬੀ ਵੱਧਦੀ ਜਾ ਰਹੀ ਹੈ। ਤਾਂ ਕੁੱਲ ਮਿਲਾ ਕੇ ਬੱਚੇ ਖੇਤੀਬਾੜੀ ਸੈਕਟਰ ਜਿਹੜਾ ਹੈਗਾ ਉਹ ਜਿੰਨਾ ਅੱਛਾ ਪ੍ਰਮੋਟ ਹੁੰਦਾ ਉਹਨਾਂ ਇੰਡਸਟਰੀ ਪ੍ਰਮੋਟ ਹੁੰਦੀ। ਪਰ ਬੱਚੇ ਕੀ ਕਰੀਏ, ਇਹ ਸਾਡੇ ਦੇਸ਼ ਦੀ ਬਹੁਤ ਕਮੀ ਰਹੀ, ਸਾਡੇ 5 ਈਅਰ ਪਲਾਨਸ ਦੀ ਕਮੀ ਰਹੀ, ਸਾਡੇ LPG ਦੀ ਕਮੀ ਰਹੀ ਕਿ ਅਸੀਂ ਖੇਤੀਬਾੜੀ ਦੇ ਮਾਮਲੇ ਦੇ ਵਿੱਚ ਬੜਾ ਲਾਪਰਵਾਹ ਰਹੇ ਹਾਂ। ਇੰਨਾ ਲਾਪਰਵਾਹ ਸਾਨੂੰ ਰਹਿਣਾ ਨਹੀਂ ਚਾਹੀਦਾ ਸੀਗਾ, ਪਰ ਰਹੇ ਹਾਂ ਅਸੀਂ ਲਾਪਰਵਾਹ। ਖੇਤੀਬਾੜੀ ਕੱਚਾ ਮਾਲ ਦਿੰਦੀ ਹੈ ਇੰਡਸਟਰੀ ਨੂੰ। ਜਦ ਤੁਸੀਂ ਖੇਤੀਬਾੜੀ ਨੂੰ ਇਗਨੋਰ ਕੀਤਾ, ਤੁਹਾਡੀ ਇੰਡਸਟਰੀ ਕਿੰਨਾ ਵਧੀਆ ਚੱਲੂਗੀ। ਇਸ ਗੱਲ 'ਚ ਪਾਕਿਸਤਾਨ ਔਰ ਚਾਈਨਾ ਦੋਨੇ ਮੋਰਚਾ ਮਾਰ ਚੁੱਕੇ। ਆਪਾਂ 13 ਚੈਪਟਰ 'ਚ ਪੜ੍ਹਾਂਗੇ ਜਾਂ ਪੜ੍ਹ ਚੁੱਕੇ ਹੋਣਗੇ ਜਿਨ੍ਹਾਂ ਨੇ ਵੀਡੀਓ ਵਗੈਰਾ ਅੱਗੇ ਪਿੱਛੇ ਕਰਕੇ ਦੇਖੀ, ਜੋ ਵੀ ਹੈ। ਤਾਂ ਐਗਰੀਕਲਚਰ ਜਿਹੜਾ ਸੈਕਟਰ ਹੈ ਬੱਚੇ, ਉਹ ਲੇਬਰ ਦੀ ਸਪਲਾਈ ਕਰਦਾ, ਇੰਡਸਟਰੀ ਨੂੰ ਲੇਬਰ ਦਿੰਦਾ ਹੈ। ਐਗਰੀਕਲਚਰ ਜਿਹੜਾ ਸੈਕਟਰ ਹੈ ਬੱਚੇ, ਉਹ ਇੰਡਸਟਰੀ ਗੁੱਡਸ ਦੀ ਡਿਮਾਂਡ ਵੀ ਕਰਦਾ। ਲੇਕਿਨ ਸਾਡੀ ਇੰਡਸਟਰੀ ਭਾਈ ਅਜੀਬ, ਪੰਜਾਬ ਹਰਿਆਣਾ ਨੂੰ ਛੱਡ ਕੇ ਬਾਕੀ ਸਟੇਟਸ ਇੰਨੀਆਂ ਗਰੀਬ ਨੇ, ਉਹਨਾਂ ਕੋਲ ਆਪਣੇ ਟਰੈਕਟਰ ਤੱਕ ਨਹੀਂ ਹੈਗੇ। ਚਲੋ ਟਰੈਕਟਰ ਕਿਸੇ ਕੋਲ ਹੈ ਵੀ ਨਹੀਂ, ਉਹਨਾਂ ਕੋਲ ਕੰਬਾਈਨ ਨਹੀਂ ਹੈ, ਥ੍ਰੈਸ਼ਰ ਨਹੀਂ ਹੈ, ਮਤਲਬ ਇੰਸਟਰੂਮੈਂਟ ਦੀ ਕਮੀ ਹੈ। ਹੁਣ ਜੇ ਇੰਡੀਆ ਦੀ ਐਗਰੀਕਲਚਰ ਵਧੀਆ ਹੋਊਗਾ, ਉਹ ਡਿਮਾਂਡ ਕਰਨਗੇ ਟਰੈਕਟਰਸ ਦੀ, ਥ੍ਰੈਸ਼ਰਸ ਦੀ, ਮਤਲਬ ਖੇਤੀਬਾੜੀ ਦੇ ਨਵੇਂ ਉਪਕਰਨ ਦੀ ਡਿਮਾਂਡ ਕਰਨਗੇ, ਇੰਡਸਟਰੀ ਬੂਸਟ ਹੋਊਗੀ। ਲੇਕਿਨ ਅਸੀਂ ਇਸ ਗੱਲ ਤੋਂ ਬਹੁਤ ਕਮੀ 'ਚ ਰਹੇ। ਅਸੀਂ ਪ੍ਰਾਇਮਰੀ ਸੈਕਟਰ ਤੋਂ ਸਿੱਧਾ ਉੱਠੇ, ਇੰਡਸਟਰੀ 'ਚ ਰੁਕਣਾ ਸੀ ਸਾਹਮਣੇ, ਇੰਡਸਟਰੀ 'ਚ ਰੁਕੇ ਨਹੀਂ, ਅਸੀਂ ਟਰਸ਼ਰੀ ਸੈਕਟਰ 'ਚ ਚਲੇ ਗਏ, ਸਰਵਿਸ 'ਚ ਚਲੇ ਗਏ। ਅਰੇ ਸਰਵਿਸ 'ਚ ਚਲੇ ਗਏ, ਆਟੋਮੈਟਿਕ ਹੀ ਚੱਲੀ ਜਾਂਦਾ ਸਾਰਾ ਕੁਝ। ਰੁਜ਼ਗਾਰ ਕਿੱਥੇ ਹੈ ਸਰਵਿਸ 'ਚ ਭਾਈ? ਰੁਜ਼ਗਾਰ ਕਿੱਥੇ ਹੈ? ਐਮਪਲੋਇਮੈਂਟ ਓਪਰਚੁਨਿਟੀਜ਼ ਨਹੀਂ ਹੈਗੀਆਂ। ਕਰੋ ਜਾਂ ਮਰੋ ਹਾਲਾਤ ਹੋਏ ਪਏ ਨੇ, ਮਤਲਬ ਬਹੁਤ ਬੁਰੇ ਹਾਲਾਤ ਨੇ। ਨੰਬਰ 2, ਅਰਬਨ ਕੰਸੈਂਟਰੇਸ਼ਨ ਆਫ ਗਰੋਥ ਪ੍ਰੋਸੈਸ। ਇੰਡੀਆ ਇੱਕ ਐਸਾ ਵਿਕਾਸ ਕਰ ਰਿਹਾ ਹੈ ਜਿਹੜਾ ਸ਼ਹਿਰਾਂ 'ਚ ਕਰ ਰਿਹਾ ਹੈ, ਪਿੰਡਾਂ 'ਚ ਕੋਈ ਵਿਕਾਸ ਨਹੀਂ ਹੈਗਾ। ਮਤਲਬ ਵਿਕਾਸ, ਵੈਸੇ ਵੀ ਵਿਕਾਸ ਨਾਮ ਦਾ ਬੰਦਾ ਪਿੰਡਾਂ 'ਚ ਹੁੰਦਾ ਵੀ ਕੋਈ ਨਹੀਂ। ਉਹ ਪਿੰਡਾਂ 'ਚ ਤਾਂ ਜ਼ਿਆਦਾਤਰ ਮਨਵੀਰ, ਮਨਪ੍ਰੀਤ, ਜਸਪ੍ਰੀਤ ਇਹੋ ਜਿਹੇ ਕੁਛ ਹੁੰਦਾ ਸੀ। ਤੇ ਕੁੱਲ ਮਿਲਾ ਕੇ ਵਿਕਾਸ ਨਾਮ ਦਾ ਬੰਦਾ ਵੈਸੇ ਵੀ ਪਿੰਡਾਂ 'ਚ ਨਹੀਂ ਹੁੰਦਾ, ਜਿਹਦੀ ਜ਼ਰੂਰਤ ਪਿੰਡਾਂ ਦੇ ਵਿੱਚ ਜ਼ਿਆਦਾ ਹੈ, ਲੇਕਿਨ ਸ਼ਹਿਰਾਂ 'ਚ ਵਿਕਾਸ ਜ਼ਿਆਦਾ ਹੈ। ਵਿਕਾਸ ਨੂੰ ਭਾਈ ਪਿੰਡਾਂ 'ਚ ਭੇਜੋ ਥੋੜ੍ਹਾ ਜਿਹਾ, ਕੌਣ ਸਮਝਦਾ ਹੈ? ਸ਼ਹਿਰਾਂ ਦੇ ਪਿੰਡਾਂ ਦਾ ਜਿਹੜਾ ਬੱਚੇ ਫਰਕ ਹੈ ਵੱਧਦਾ ਹੀ ਜਾ ਰਿਹਾ। ਮਲਟੀਨੈਸ਼ਨਲ ਕੰਪਨੀ ਤੁਸੀਂ ਉਹਦੀ ਤੁਹਾਨੂੰ ਇੱਕ ਟਰੇਸ ਵੀ ਨਹੀਂ ਮਿਲਣਾ ਪਿੰਡਾਂ ਦੇ ਵਿੱਚ। ਹਾਂ, ਈਸਟ ਇੰਡੀਆ ਕੰਪਨੀ ਨੇ ਕਿਸੇ ਟਾਈਮ ਚਲਾਇਆ ਸੀ ਲੇਡੀਜ਼ ਨੂੰ ਸਸ਼ਕਤ ਕਰਨ ਦੇ ਲਈ, ਵੂਮੈਨ ਐਮਪਾਵਰਮੈਂਟ ਪ੍ਰੋਗਰਾਮ। ਉਹ ਬੇਵਕੂਫ ਈਸਟ ਬਣਾ ਕੇ ਇੰਡੀਅਨ ਲੋਕਾਂ ਨੂੰ ਗਏ ਔਰ ਇੰਡੀਅਨ ਲੋਕਾਂ ਨੂੰ ਯੂਜ਼ ਕਰਕੇ ਗਏ, ਆਪਾਂ ਨੂੰ ਗੁਲਾਮੀ ਦੀ ਸਥਿਤੀ 'ਚ ਪਹੁੰਚਾ ਕੇ ਚਲੇ ਗਏ। ਦੇਖ ਲਓ, ਉਹ ਹਾਲਾਤ ਦੁਬਾਰਾ ਤੋਂ ਨਹੀਂ ਲੈ ਕੇ ਆਉਣੇ। ਮਲਟੀਨੈਸ਼ਨਲ ਕੰਪਨੀ ਤੋਂ ਬਚੋ। ਅਸੀਂ ਇਸ ਤਰ੍ਹਾਂ ਦੀ ਤਰੱਕੀ ਵੀ ਨਹੀਂ ਚਾਹੁੰਦੇ, ਇਸ ਤਰ੍ਹਾਂ ਦੀ ਨਾਰੀ ਸਸ਼ਕਤੀਕਰਨ ਦਾ ਸਾਨੂੰ ਕੋਈ ਵੀ ਸਕੀਮ ਜਾਂ ਪਲਾਨ ਦੀ ਜ਼ਰੂਰਤ ਨਹੀਂ ਹੈਗੀ। ਮਲਟੀਨੈਸ਼ਨਲ ਕੰਪਨੀਜ਼ ਨੂੰ ਸ਼ਹਿਰਾਂ ਦੇ ਨਾਲ ਨਾਲ ਪਿੰਡਾਂ ਦੇ ਵਿੱਚ ਵੀ
ਮੂਵ ਕਰਨਾ ਚਾਹੀਦਾ ਹੈ। ਲੇਕਿਨ ਇਹਨਾਂ ਨੂੰ ਐਂਦਾ ਵੀ ਸ਼ਹਿਰ ਦੇ ਵਿੱਚ ਸਾਨੂੰ ਆਧਾਰਭੂਤ ਫੈਸਿਲਿਟੀ ਮਿਲ ਗਈ, ਇਨਫਰਾਸਟਰਕਚਰਲ ਫੈਸਿਲਿਟੀਜ਼ ਮਿਲ ਗਈਆਂ, ਉਹ ਕਹਿੰਦੇ ਫਿਰ ਵੀ ਅਸੀਂ ਪਿੰਡਾਂ 'ਚ ਕੀ ਜਾਣਾ। ਪਿੰਡਾਂ ਔਰ ਸ਼ਹਿਰਾਂ ਦਾ ਫਰਕ ਵੱਧਦਾ ਜਾ ਰਿਹਾ ਹੈ, ਇਹ ਨਹੀਂ ਵਧਣਾ ਚਾਹੀਦਾ ਹੈਗਾ। ਜੇ ਤਰੱਕੀ ਕਰਨੀ ਹੈ ਪੂਰੇ ਦੇਸ਼ ਦੀ ਕਰੋ, ਇਕੱਲੇ ਸ਼ਹਿਰਾਂ ਦੀ ਤਰੱਕੀ ਕੋਈ ਤਰੱਕੀ ਨਹੀਂ ਹੈ। ਪੇਂਡੂ ਔਰ ਸ਼ਹਿਰੀ ਗਲਫ ਵੱਧਦਾ ਜਾ ਰਿਹਾ ਹੈ, ਆਰਥਿਕ ਦੋਹਰਾਪਨ ਵੱਧਦਾ ਜਾ ਰਿਹਾ ਹੈ। ਇਹ ਦੋਹਰੇਪਨ ਵਧਣ ਨਾਲ ਸਮਾਜਿਕ ਦੋਹਰਾਪਨ ਵੀ ਵੱਧਦਾ ਜਾ ਰਿਹਾ ਹੈ। ਸਮਾਜਿਕ ਦੋਹਰਾਪਨ ਸਮਝਦੇ ਹੋ? ਪਿੰਡ ਵਾਲੇ ਸ਼ਹਿਰ 'ਚ ਆਉਣ ਨੂੰ ਫਿਰਦੇ ਨੇ, ਸ਼ਹਿਰ ਵਾਲੇ ਪਿੰਡਾਂ 'ਚ ਜਾਣ ਨੂੰ ਫਿਰਦੇ ਨੇ। ਇਹਦਾ ਸੈਟ ਆਫ ਤਾਂ ਇਹੀ ਹੋਊਗਾ ਵੀ ਇਹ ਪਿੰਡ 'ਚੋਂ ਨਿਕਲ ਕੇ ਸ਼ਹਿਰ ਤੋਂ ਸੈਂਟਰ 'ਚ ਆ ਜਾਣਗੇ, ਸ਼ਹਿਰ ਵਾਲੇ ਪਿੰਡ ਤੋਂ ਸ਼ਹਿਰ ਤੋਂ ਨਿਕਲੇ। ਕੁੱਲ ਮਿਲਾ ਕੇ ਚਲੋ ਕੁਛ ਨਾ ਕੁਛ ਤਰੱਕੀ ਤਾਂ ਹੋਵੇ ਵੀ ਭਾਈ, ਆਪਣਾ ਵਿੱਚ ਵਿਚਾਲਾ ਕਰ ਲਓ ਜਿਵੇਂ ਵੀ ਹੈ, ਹੋਰ ਕੀ ਹੈ, ਇਹੀ ਹੱਲ ਹੋ ਸਕਦਾ। ਸ਼ਹਿਰ ਵਾਲੇ ਪਿੰਡ ਜਮਾਂ ਹੀ ਪਿੰਡ 'ਚ ਜਾਣ ਨੂੰ ਫਿਰਦੇ, ਪਿੰਡ ਵਾਲੇ ਜਮਾਂ ਹੀ ਸ਼ਹਿਰ 'ਚ ਜਾਣ ਨੂੰ ਫਿਰਦੇ। ਉਹ ਕਹਿੰਦੇ ਫੈਸਿਲਿਟੀ ਹੈ ਇੱਥੇ, ਬੰਦੇ ਨੂੰ ਬੰਦਾ ਦੇਖਣ ਨੂੰ ਮਿਲਦਾ। ਆਪਣੇ ਪਿੰਡਾਂ ਦੇ ਵਿੱਚ ਵੀ ਬੰਦਾ ਨਹੀਂ ਦੇਖਣ ਨੂੰ ਮਿਲਦਾ, ਜਲਦੀ ਜਲਦੀ ਖੇਤ ਹੀ ਹੁੰਦੇ ਨੇ ਦੂਰ ਦੂਰ ਤੱਕ, ਉਹ ਵਿਚਾਰੇ ਖੁਸ਼ ਹੋ ਜਾਂਦੇ ਨੇ ਸ਼ਹਿਰਾਂ 'ਚ ਜਾ ਕੇ। ਚਾਹੀਦਾ ਇੱਦਾਂ ਦੇ ਹਾਲਾਤ ਚਾਹੀਦੇ? ਨਹੀਂ ਚਾਹੀਦੇ। ਮੈਂ ਤਾਂ ਅਮਰੀਕਾ ਦੇ ਵਿੱਚ ਇੱਕ ਪਿੰਡ ਦੇਖਿਆ ਸੀ YouTube ਵੀਡੀਓ 'ਤੇ, ਉਹ ਜਿਵੇਂ ਆਪਣਾ ਇੱਧਰ ਨਾ ਇੰਡੀਆ ਦੇ ਵਿੱਚ ਕੋਈ ਪੈਲਸ ਹੁੰਦਾ, ਬਹੁਤ ਸੋਹਣਾ ਪੈਲਸ ਹੁੰਦਾ, ਪੈਲਸ ਮੈਰਿਜ ਪੈਲਸ, ਉਸ ਤਰ੍ਹਾਂ ਦਾ ਉਹਨਾਂ ਦਾ ਪਿੰਡ, ਸਾਰਾ ਹੀ ਪਿੰਡ ਇਸ ਤਰ੍ਹਾਂ ਸੀਗਾ। क्या बात है भी, क्या बात है। चलो कुल मिला के इंडिया ऐसा बनूंगा, मोदी साहब ने किया है। लेकिन और बहुत चीज़ा कही हैं। हवाई चप्पल पहनने वाला हवाई यात्रा करेगा। मैं सोच रहा सी हवाई यात्रा करने, 8,000 की टिकट एक पास, 9,000 की टिकट है, कितने जाऊगा बंदा प्लेन 'ਚ ਬਹਿ ਕੇ। ट्रेना भी कहते बंद हो रही ने है पैसेंजर वालियाँ। चलो देखते हैं की होंगे। मतलब ਉਹੀ ਬੱਚੇ ਵੀ अमीर बंदा काम करूगा, अमीर बंदे लिए करूगा, थोड़े को पैसे हैं, हर चीज़ थोड़ी है, बस गल खत्म है। नंबर 3 बच्चे इकनोमिक कलोनलिज्म। कलोनलिज्म मैं ਤੁਹਾਨੂੰ ਪਹਿਲਾਂ ਇੱਕ ਗੱਲ ਸਮਝਾਈ ਹੋਈ ਹੈ ਫਸਟ ਚੈਪਟਰ ਦੇ ਵਿੱਚ, ਮੈਕਰੋ ਇੰਡੀਅਨ ਜੀ ਸਮਝਾਈ ਸੀ ਆਈ ਹੋਪ। ਜਦੋਂ ਕੋਈ ਇੱਕ ਬੰਦਾ ਜਾਂ ਇੱਕ ਗਰੁੱਪ ਜਾਂ ਇੱਕ ਦੇਸ਼ ਕਿਸੇ ਦੂਸਰੇ ਦੇਸ਼ ਨੂੰ, ਕਿਸੇ ਦੂਸਰੇ ਬੰਦੇ ਨੂੰ, ਕਿਸੇ ਦੂਸਰੇ ਗਰੁੱਪ ਨੂੰ ਇੱਕ ਨੀਚ ਜਾਂ ਆਪਣੇ ਕੰਮ ਕਢਾਉਣ ਦੀ ਵਰਤਦਾ ਹੋਵੇ ਤਾਂ ਉਹਨੂੰ ਕਲੋਨਲਿਜ਼ਮ ਬੋਲਦੇ ਹਾਂ ਅਸੀਂ। ਮਤਲਬ ਆਪਾਂ ਅੱਜ ਦੇ ਟਾਈਮ ਦੇ ਵਿੱਚ ਇੰਡੀਆ ਦੇ ਵਿੱਚ ਦੇਖੋ, ਫੋਰਨ ਕੰਟਰੀ ਦੇ ਵਿੱਚ ਇੱਕ ਬੰਦਾ ਅਤੇ ਦੂਸਰੇ ਬੰਦੇ ਦੀ ਵੈਲਿਊ ਸੇਮ ਹੈ, ਚਾਹੇ ਇੱਕ ਦੂਸਰਾ ਬੰਦਾ ਗਰੀਬ ਹੈ, ਤੁਸੀਂ ਉਹਨੂੰ ਨੌਕਰ ਨਹੀਂ ਰੱਖ ਸਕਦੇ, ਤੁਹਾਨੂੰ ਆਪਣੇ ਕੰਮ ਆਪ ਕਰਨੇ ਪੈਂਦੇ। ਇੰਡੀਆ ਦੇ ਵਿੱਚ ਨੌਕਰਸ਼ਾਹੀ ਕਿੰਨਾ ਚੱਲਦਾ। ਤੁਸੀਂ ਇੱਕ ਅਮੀਰ ਇਨਸਾਨ ਹੋ, ਰਿਚ ਇਨਸਾਨ ਹੋ, ਤੁਸੀਂ ਮੈਂ ਕਾਸਟ ਦੀ ਗੱਲ ਨਹੀਂ ਕਰਦਾ ਕਿਉਂਕਿ ਕੋਈ ਕਾਸਟ ਛੋਟੀ ਬੜੀ ਨਹੀਂ ਹੁੰਦੀ, ਲੇਕਿਨ ਲੋਕ ਮੰਨਦੇ ਨੇ ਕਿ ਛੋਟੀ ਕਾਸਟ ਅਤੇ ਛੋਟੀ ਕਾਸਟ ਨਹੀਂ, ਉਹ ਕਿਸੇ ਗਰੀਬ ਇਨਸਾਨ ਨੂੰ ਪੈਸੇ ਦੇ ਕੇ ਆਪਣੇ ਘਰਾਂ ਦਾ ਪਤਾ ਨਹੀਂ ਕੈਸਾ ਜੋ ਵੀ ਹੈ ਉਹ ਕੰਮ ਕਰਵਾਉਂਦੇ ਰਹਿੰਦੇ ਨੇ। ਇਹ ਵੀ ਇੱਕ ਤਰ੍ਹਾਂ ਦਾ ਕਲੋਨੀਲਿਜ਼ਮ ਹੈ। ਮੈਂ ਗੱਲ ਕਰ ਰਿਹਾ ਇਕਨੋਮਿਕ ਕਲੋਨੀਲਿਜ਼ਮ ਦੀ। ਇੰਡੀਆ ਨੇ 200 ਸਾਲ ਪੋਲੀਟੀਕਲ ਕਲੋਨੀਲਿਜ਼ਮ, ਮਤਲਬ ਸਾਡੇ 'ਤੇ ਕੋਈ ਹੋਰ ਸ਼ਾਸਨ ਕਰ ਗਿਆ, ਸਾਨੂੰ ਵਰਤ ਗਿਆ, ਹੋਰ ਸਾਡੇ ਮਸਾਲੇ ਲੈ ਗਿਆ, ਸਾਡੇ ਇੰਡੀਆ ਦੇ ਕੋਹੀਨੂਰ ਹੀਰਾ ਲੈ ਗਿਆ, ਜਾਂ ਜੋ ਵੀ ਚੀਜ਼ਾਂ ਨੇ ਸਾਡਾ ਦੇਸ਼ ਦਾ ਕਿੰਨਾ ਬਰਬਾਦੀ ਕਰ ਗਏ ਇਹ ਬ੍ਰਿਟਿਸ਼ ਬੰਦੇ ਜਿਹੜੇ ਹੈਗੇ ਨੇ। ਜਿਹੜੀ ਚੀਜ਼ ਇਹ ਸਾਨੂੰ ਦੇ ਗਏ, ਗਲਤੀ ਨਾਲ ਦੇ ਗਏ, ਇਹ ਸਾਨੂੰ ਜਿਹੜੀ ਚੀਜ਼ ਦੇ ਗਏ ਉਹ ਸਾਡੇ ਤੋਂ ਚੀਜ਼ ਲੈਣ ਦੀ ਫੀਲਿੰਗ ਦੇ ਨਾਲ ਦੇ ਗਏ। ਮਤਲਬ ਟ੍ਰੇਨ ਦੇ ਗਏ ਸਾਨੂੰ, ਜਾਂ ਟ੍ਰੇਨ ਦੀਆਂ ਪਟੜੀਆਂ ਦੇ ਗਏ, ਜਾਂ ਸਟੇਸ਼ਨ ਦੇ ਗਏ, ਇਹ ਆਪਣਾ ਫਾਇਦਾ ਕਰਵਾਉਣ ਲਈ ਦੇ ਗਏ, ਕਿਉਂਕਿ ਇਹਨਾਂ ਨੇ ਇੰਡੀਆ 'ਚੋਂ ਮਸਾਲੇ ਮੂਵ ਕਰਨੇ ਸੀ ਬ੍ਰਿਟਿਸ਼ ਦੇ ਵਿੱਚ। ਤਾਂ ਕੁੱਲ ਮਿਲਾ ਕੇ ਮਲਟੀਨੈਸ਼ਨਲ ਕੰਪਨੀਆਂ ਜਿਹੜੀਆਂ ਹੈਗੀਆਂ ਉਹ ਸਾਰਾ ਕੰਟਰੋਲ ਲੈ ਕੇ ਜਾ ਰਹੀਆਂ ਆਪਣੇ ਹੱਥਾਂ ਦੇ ਵਿੱਚ। ਮੈਂ ਮਲਟੀਨੈਸ਼ਨਲ ਕੰਪਨੀਜ਼ ਦਾ ਮਤਲਬ ਕਹਿ ਰਹੀ ਹਾਂ, ਕੁਛ 2-4 ਨਾਮ ਜਿਹੜੇ ਸਭ ਨੂੰ ਤੁਹਾਨੂੰ ਪਤਾ ਹੀ ਹੈ, ਠੀਕ ਹੈ। ਮੋਦੀ ਦੇ ਦੋਸਤ ਨੇ, ਜਿਹੜੇ ਮੋਦੀ ਦੇ ਦੋਸਤ ਇਹ ਵਾਲੇ ਅੰਬਾਨੀ ਅਡਾਨੀ, ਜ਼ਿਆਦਾ ਨਹੀਂ ਦੋਸਤ ਦੇ। ਮਤਲਬ ਮਲਟੀਨੈਸ਼ਨਲ ਕੰਪਨੀਆਂ ਦੇਸ਼ ਦਾ ਕੰਟਰੋਲ ਆਪਣੇ ਹੱਥ 'ਚ ਲੈ ਰਹੀਆਂ ਔਰ ਫਿਰ ਇਕਨੋਮਿਕ ਕਲੋਨੀਲਿਜ਼ਮ ਹੋਏਗਾ। ਕੁੱਲ ਮਿਲਾ ਕੇ ਐਸੀ ਸਿਚੁਏਸ਼ਨ ਜਿੱਥੇ ਇੰਡੀਅਨ ਮਾਰਕੀਟਸ ਹੈ ਜਿਹੜੀਆਂ ਉਹ 'ਚ ਉਹ ਪ੍ਰੋਡਕਟ ਵੇਚਿਆ ਜਾਊਗਾ ਜਿਹੜਾ ਪ੍ਰੋਡਕਟ ਇਹ ਧੱਕੇ ਨਾਲ ਵੇਚਣਗੇ, ਕੰਪੀਟੀਸ਼ਨ ਖਤਮ ਕਰਨਗੇ ਔਰ ਦੇਸ਼ ਦੇ ਛੋਟੇ ਪ੍ਰੋਡਿਊਸਰਸ ਨੂੰ, ਦੇਸ਼ ਦੇ ਛੋਟੇ ਨੰਨੇ ਮੁੰਨੇ ਉਤਪਾਦਕ ਨੂੰ ਹਾਸ਼ੀਏ 'ਤੇ ਰੱਖਣਗੇ। ਹਾਸ਼ੀਆ ਕੀ ਹੁੰਦਾ? मतलब ਉਹਨੂੰ ਐਂ ਕਹਿੰਦੇ ਸਾਈਡ ਤੇ ਦਰਕਿਨਾਰ ਕਰਨਗੇ, तुम क्या हो छोटे से। मतलब हर बंदे ਨੂੰ ਆਪਣਾ ਇਹ ਰਹਿ ਜਾਊਗਾ ਵੀ ਮੈਂ 200-400 ਦਿਹਾੜੀ ਪਾ ਕੇ ਸ਼ਾਮ ਨੂੰ ਰੋਟੀ ਖਾ ਲਾਂ। ਇਹ ਹਾਲਾਤ ਤੁਹਾਡੇ ਸਾਹਮਣੇ ਆਣਗੇ ਜੇ ਪੋਪੂਲੇਸ਼ਨ ਵੱਧਦੀ ਜਾਊਗੀ। ਮੋਦੀ ਸਾਹਿਬ ਐਂ ਕਹਿ ਰਹੇ ਨੇ, ਉਹ ਕਹਿੰਦੇ ਮੈਂ ਪੋਪੂਲੇਸ਼ਨ ਨੂੰ ਕੰਟਰੋਲ ਕਰ ਰਿਹਾ ਤਾਂ ਕਰੋਨਾ ਲੈ ਕੇ ਰਹੇ। ਉਹਨੂੰ ਕੀ ਹੋ ਰਿਹਾ ਕੀ ਨਹੀਂ ਰੱਬ ਜਾਣਦਾ। ਕੁੱਲ ਮਿਲਾ ਕੇ ਕੀ ਕੀਤਾ ਜਾਵੇ, ਫਿਲਹਾਲ ਪੜ੍ਹਿਆ ਜਾਵੇ। ਚੈਪਟਰ ਖਤਮ ਕਰਦੇ ਹਾਂ, ਬਸ ਪੇਜ ਰਹਿ ਗਿਆ ਆਪਣਾ, ਠੀਕ ਹੈ। ਬਹੁਤ ਜ਼ਿਆਦਾ ਬੱਚੇ, ਜਿਸ ਬੰਦੇ ਨੂੰ ਚੀਜ਼ਾਂ ਸਮਝ ਆ ਰਹੀਆਂ ਨਾ ਉਹ ਬੰਦਾ ਬਹੁਤ ਜ਼ਿਆਦਾ ਉਹਨੂੰ ਪਤਾ ਹੈ ਵੀ ਇਹ ਕੀ ਹੈ ਕੁਝ, ਲੇਕਿਨ ਚਲੋ ਕੀ ਕਹਿ ਸਕਦੇ ਹਾਂ।
फिलहाल ਤੁਸੀਂ ਆਪਣੇ ਲੈਵਲ ਤੋਂ ਆਪ सोचना है, ठीक है। कोई चर्चा करनी है, कोई क्वेश्चन पूछना मतलब पूछो। नंबर 4 पॉइंट बचा स्प्रेड ऑफ कंज्यूमरिज्म। इन्होंने एक गल दसी है कि उपभोक्तावाद जो है वो बहुत फैल रहा है। सर हिंदी च क्यों आ जाने, बच्चे कदे कदे हिंदी निकल आती है। कंज्यूमरिज्म का मतलब है उपभोक्तावाद, स्प्रेड मतलब कंज्यूमर इन्ना वेला इन्ना बेवकूफ हो गया, नहीं मैं कह सकता बेवकूफ जे, पर बेवकूफ उदों है जो लोन लैके चीज़ खरीदता बिना ही मतलब तो, जिस चीज़ की उन्हें जरूरत नहीं, वो दिखावा गलत है। लेकिन वो दिखावा गलत नहीं है कि जे तुहानूं कोई चीज़ चाहिए है तुसीं उहदे लई रिसोर्सिस नूं कलैक्ट करते हो, मीनस क्रिएट करते हो, फिर वो चीज़ गलत नहीं है। लेकिन इन्होंने लिखा कि वो कंज्यूमरिज्म गलत है, लोगों को चीज़ां दिखदियां रहिंदियां ने और वो फजूल खर्ची कर रहे हैं, वो अपनी चद्दर तो ज़्यादा पैर फसालते हैं, गोइंग बियॉन्ड देयर मीनस दे आर गोइंग। तो इंडियन सोसाइटी इस तरह की बनती जा रही, वैसटर्न कल्चर, वो तो बेवकूफ ने वैसटर्न कल्चर वाले, उन्होंने पता कहते मर जाना है बस, जिंदगी जी लो, वो कहते लोन ले लो, चीज़ वरतो, मजे करो, जे मर गए फिर पिछे किहड़ा किसी ने भरना है, बस गल खत्म, कहानी खत्म, असी खत्म। इत्थे इंडिया च नहीं ये चीज़ चाहिए, वैसटर्न कल्चर नूं नहीं फॉलो कर सकते। इत्थे लोन लैके तुसीं कोई चीज़ खरीदते हो, वो तुहाडी दुर्बलता, तुहाडी बेवकूफ़ी नूं दर्शांदा है। और कुल मिला के जे असीं इस तरह मार्केट के साइज़ नूं एक्सपेंड करते हैं, ये वल्नरेबिलिटी नूं एक्सपेंड करता है, एनहांस करता है हाउस होल्ड कंज्यूमर्स नूं, ठीक है। वल्नरेबिलिटी का मतलब है नाजुकपन, दुर्लभता, थोड़ी कमजोरी। नंबर 5 पॉइंट बचे, बस जल्दी खत्म करते हैं आप। लॉपसाइडेड ग्रोथ प्रोसैस मतलब एक तरफा विकास, मतलब इंडिया का विकास जिहड़ा हैगा वो एक तरफा है। इनकलूसिव ग्रोथ सानू चाहिए है, लेकिन नहीं, कुछ इलाके, कुछ एरिए, कुछ सैक्टर, कुछ इंडस्ट्री ही प्रमोट हो रही है, लेकिन बाकी का कोई हो नहीं है। सर्विस सैक्टर अपनी तरक्की ते है, मतलब जे तुसीं डॉक्टर हो, तुसीं वकील हो, तुसीं टीचर हो, तुसीं सीए हो, तुसीं ट्रांसपोर्ट की सर्विस दे रहे हो। देखो ट्रांसपोर्ट च समान जा रहे हैं, ट्रांसपोर्ट तो होना ही होना, वो सामान चाहे कितना मर्जी महंगा चाहे सस्ता है, महंगा है तो अमीर ने खरीद लेना, गरीब खरीद नहीं सकता। एक बिजनेसमैन ने, एक दुकानदार ने जो भी चीज़ बेचता उन्हें महंगी कर देनी है। सब तो ज़्यादा प्राइवेट जड़ा नौकरी करता है, जॉब करता बंदा, वो पिस रहा है क्योंकि उसकी तनख्वाह नहीं बढ़ती, उन्होंने डीए नहीं मिलता, उन्होंने डियरनेस अलाउंस नहीं मिलता। तो तुम एक पासे तो तरक्की करवा रहे हो, सरकारी नौकरियां खत्म कर रहे हो, उत्थे महंगाई पता मिलता खत्म कर रहे हो, ठीक है, ओके मन रहे हो थोड़ी गल। तुम कर की रहे हो, ये हालात किस तरह के पैदा हो रहे हैं। कुछ इंडस्ट्री, तुम सॉफ्टवेयर इंजीनियर हो, तुम्हें 20 लाख का पैकेज मिलूगा साल का, 50 लाख का पैकेज मिल जूगा, सॉफ्टवेयर डिवेलप करना है। क्यों? क्योंकि सॉफ्टवेयर जड़ा बनाऊगा वो जिन्हों दूगा वो वधिया पैसे कमाऊगा, वो अपनी ऐप लॉन्च करूगा, क्योंकि अज IT का जमाना है। तुम कोई होर पढ़ाई पढ़ी है, इंजीनियरिंग कर ली, मतलब एक पासा ग्रोथ करता है, दूसरा पासा बिल्कुल ही ढकिया रह जाता है। इस तरह की स्थिति नहीं चाहिए हैगी। किसानां दे बारे सोचो, वो कित्थे ने किसान अज इस तरह शिफ्ट हो रहा है कि वो कनक चावल नूं छड्ड के दवाइयां या किसी होर चीज़ की पैदावार करूगा और फॉरेन कंट्री च एक्सपोर्ट करूगा। कदे तो उन्होंने अकल आ जाऊगी, और आ भी रही है। और फिर तुसीं इंडिया च देखोगे भी असीं अनाज इंपोर्ट करिए, असीं पहलां भी बहुत देर पहलां इंपोर्ट करते रहे, फिर अज ग्रीन रेवोल्यूशन आ गया, हरित क्रांति आने तो बाद फिर असीं इंपोर्ट करांगे। मतलब असीं कित्थे जा रहे हैं, इस तरह के विकास का की फायदा है। अलास लिखा हो रही है, मतलब अलास का मतलब हाई माड़ी वाली हाई। असीं फिर ग्रीन रेवोल्यूशन तो बाद इंपोर्ट करांगे बाहरों चीज़ों, ठीक है। तो कुल मिला के बच्चे सानू जाग लेनी चाहिए है, अकल ले लेनी चाहिए है कि सानू जड़े फार्मिंग सैक्टर या किसी होर सैक्टर जड़े विकसित नहीं हो रहे, पेंडू एरियाज नू भी प्रमोट करना चाहिए है। ओके, नंबर 6 पॉइंट, कल्चरल इरोजन। साडा कल्चर खत्म हो रहा है। हुण सर तुसीं ये दसो भी LPG पॉलिसी लैके आए हैं, ये नुकसान च कल्चर किवें खराब हो गया। बिल्कुल बच्चे, जे तुसीं सोचोगे फिर तुहानूं दसांगे ना। देखो बच्चे, ग्लोबलाइजेशन ने की किया, कल्चर कटता, खराब करता। इरोजन मतलब कटाव होना, घटाव होना, खराब होना, ठीक है। अपरदन कहते हैं हिंदी च इहनूं, सर ये की बोली जा रही, चलो गल नहीं होते। तुसीं कमाल दे इंसान हो, ना हिंदी ना थोड़ा इंग्लिश ना पंजाबी, हिंदी का वर्ड बोलने नाल थोड़ा दिमाग हिल जाता। इरोजन अपरदन बोलते हैं। इंडियन सोसाइटी खराब हो रही है। सर किमें हो रही है? देखो बच्चे, अज हर एक बंदा की सोचता है, वैसटर्न कल्चर के अकॉर्डिंग सोचता है कि जे थोड़े को पैसा है बस थोड़े को सारा कुछ लाइफ है कि नहीं। तो बच्चे, इकनॉमिक प्रॉस्पैरिटी जी हैगी है वो ये मनी जाती है कि बस थोड़े को जे पैसा है तो हर एक चीज़ थोड़े को है। तो ये बच्चे कल्चर नहीं खराब हो रहा एक तरह थोड़ा।
ਕਿਉਂਕਿ ਅਸੀਂ ਮਟੀਰੀਅਲਿਸਟਿਕ ਹੁੰਦੇ ਜਾ ਰਹੇ ਹਾਂ ਜ਼ਿਆਦਾਤਰ। ਪਰ ਇਹ ਪੁਆਇੰਟ ਇਹਨਾਂ ਨੇ ਪਾਣਾ ਬਣਦਾ ਨਹੀਂ ਸੀਗਾ, ਪਰ ਠੀਕ ਹੈ ਇੰਡੀਆ ਦੇ ਵਿੱਚ ਹਲੇ ਇੰਨਾ ਤਾਂ ਹੈ ਨਹੀਂ ਜਿੰਨਾ ਆਪਾਂ, ਪਰ ਜਿੰਨਾ ਬਾਹਰ ਵਾਲੇ ਤਾਂ ਹੋ ਚੁੱਕੇ, ਉਹਨਾਂ ਨੂੰ ਹਰ ਇੱਕ ਚੀਜ਼ ਮਿਲ ਚੁੱਕੀ, ਹੁਣ ਉਹ ਆਪਣਾ ਹੁਣ ਉਹ ਵਿਚਾਰੇ ਸਪਿਰਿਚੁਅਲਿਟੀ ਦੀ ਤਰਫ ਜਾ ਰਹੇ ਨੇ। ਇੱਧਰ ਗਰੀਬੀ 'ਚ ਹਲੇ ਲੋਕ ਹੈਗੇ ਨੇ, ਚੀਜ਼ਾਂ ਪੂਰੀਆਂ ਨਹੀਂ ਹੈਗੀਆਂ, ਹਲੇ ਪਹਿਲਾਂ ਚੀਜ਼ਾਂ ਮਿਲਣਗੀਆਂ ਫਿਰ ਜਾ ਕੇ ਸਪਿਰਿਚੁਅਲਿਟੀ ਨੂੰ ਹੱਥ ਪਾਉਣਗੇ। ਕੁੱਲ ਮਿਲਾ ਕੇ ਆਪਾਂ ਗੱਲ ਕਰਦੇ ਹਾਂ ਅੱਗੇ, ਹਰ ਇੱਕ ਬੰਦਾ ਆਰਥਿਕ ਤੌਰ 'ਤੇ ਸੁਤੰਤਰ ਹੋਣਾ ਚਾਹੁੰਦਾ ਹੈ, ਚਾਹੇ ਉਹਨੂੰ ਇਹ ਨਹੀਂ ਹੈਗਾ ਵੀ ਉਹਦੀ ਫੈਮਿਲੀ ਦੇ ਪ੍ਰਤੀ ਕੀ ਰਿਸਪੌਂਸੀਬਿਲਿਟੀ ਹੈ, ਸੁਸਾਇਟੀ ਦੇ ਪ੍ਰਤੀ ਕੀ ਰਿਸਪੌਂਸੀਬਿਲਿਟੀ ਹੈ, ਉਹਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ। ਮਤਲਬ ਸਾਡੇ ਕਲਚਰ, ਸਾਡੀ ਸੰਸਕ੍ਰਿਤੀ ਖਰਾਬ ਹੋ ਰਹੀ ਹੈ, ਇਹ ਇਸ ਤਰ੍ਹਾਂ ਕਹਿ ਰਹੇ ਨੇ, ਔਰ ਹੋ ਵੀ ਰਹੀ ਹੈ। ਚਲੋ ਠੀਕ ਹੈ, ਕੁੱਲ ਮਿਲਾ ਕੇ ਨੋਇਡਾ ਜਾਂਦੇ ਆਪਾਂ, ਬੈਂਗਲੋਰ, ਦਿੱਲੀ, ਉੱਥੇ ਮਤਲਬ ਹਰ ਇੱਕ ਬੰਦਾ ਇੰਡੀਵਿਜੂਅਲ ਆਪੋ ਆਪਣੀ ਆ। ਮੋਹਾਲੀ, ਚੰਡੀਗੜ੍ਹ, ਇੱਧਰ ਵੀ ਇਹੀ ਹਾਲ ਹੈ। ਹਾਂ, ਜਿੱਥੇ ਜ਼ਿਆਦਾ ਵੈਸਟਰਨ ਕਲਚਰ ਚੜ੍ਹ ਚੁੱਕਿਆ ਉੱਥੇ ਹੈ ਹੀ ਹੈ। ਤਾਂ ਕੁੱਲ ਮਿਲਾ ਕੇ ਇੱਕ ਬੰਦੇ ਦੀ ਲੋਇਲਟੀ, ਵਫਾਦਾਰੀ ਫੈਮਿਲੀ ਪ੍ਰਤੀ, ਉਹਦੀ ਵਫਾਦਾਰੀ ਸਮਾਜ ਪ੍ਰਤੀ, ਇਹ ਸਾਡੇ ਕਲਚਰ ਦਾ ਇੱਕ ਪਾਰਟ ਸੀ ਜਿਹੜੀ ਕਿ ਮਟੀਰੀਅਲਿਜ਼ਮ ਕਰਕੇ ਖਤਮ ਹੋ ਰਹੀ ਹੈ। ਮਟੀਰੀਅਲਿਜ਼ਮ ਮਤਲਬ ਪਦਾਰਥਵਾਦ ਕਰਕੇ ਜਾਂ ਕਿਸੇ ਵੀ ਚੀਜ਼ਾਂ ਕਰਕੇ, ਠੀਕ ਹੈ। ਤਾਂ ਕੁੱਲ ਮਿਲਾ ਕੇ ਵਿੱਚ ਤੁਹਾਡਾ ਚੈਪਟਰ ਇੱਥੇ ਕੰਪਲੀਟ ਹੋ ਰਿਹਾ, ਲੇਕਿਨ ਲਾਸਟ ਉਹਨੇ ਇੱਕ ਗੱਲ ਕਹੀ ਹੈ, ਵਿਚ ਵੇ ਟੂ ਗੋ, ਸਾਨੂੰ ਕਿਸ ਰਾਸਤੇ ਜਾਣਾ ਚਾਹੀਦਾ ਹੈ। ਦੇਖੋ ਬੱਚੇ, ਸ਼ੁੱਡ ਵੀ ਨੋਟ ਸਬਸਕ੍ਰਾਈਬ ਟੂ ਦ LPG। ਅਸੀਂ LPG ਕਰ ਚੁੱਕੇ, ਹੁਣ ਵੀ ਅਸੀਂ LPG ਦੇ ਉੱਤੇ ਹੀ ਚੱਲ ਰਹੇ ਹਾਂ। ਅੱਜ 2021 'ਚ ਵੀ ਅਸੀਂ LPG 'ਤੇ ਹੀ ਚੱਲ ਰਹੇ ਹਾਂ। ਉਹ ਸਿਲੰਡਰ ਦੀ ਨਹੀਂ ਗੱਲ ਕਰਦਾ ਭਰਾਵੋ। LPG ਮਤਲਬ ਲਿਬਰਲਾਈਜੇਸ਼ਨ, ਪ੍ਰਾਈਵੇਟਾਈਜੇਸ਼ਨ ਦਾ ਤਾਂ ਮਗਰ ਪਈ ਵੀ ਹੈ ਸਰਕਾਰ ਆਪਣੀ ਪੂਰੀ, ਔਰ ਆਪਣੇ EMPLOYEES ਵਿਚਾਰੇ ਹੜਤਾਲ ਕਰਨ ਲੱਗੇ ਹੋਏ ਨੇ। ਇਹ ਡਿਬੇਟੇਬਲ ਇਸ਼ੂ ਹੈ ਕਿ ਸਾਨੂੰ ਇਹ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ। ਇਹਦੇ ਫਾਇਦੇ ਵੀ ਨੇ, ਨੁਕਸਾਨ ਵੀ ਨੇ। ਕੁੱਲ ਮਿਲਾ ਕੇ ਮੈਨੂੰ ਤਾਂ ਫਾਇਦਾ ਨਹੀਂ ਦਿਖਿਆ। ਦੇਖੋ ਜਿਸ ਲੈਵਲ 'ਤੇ ਮੈਂ ਹਾਂ ਜਾਂ ਜੋ ਵੀ, ਹਾਂ ਜੇ ਮੇਰਾ ਬਿਜ਼ਨਸ ਹੁੰਦਾ ਤਾਂ ਮੈਂ ਕਹਿ ਦਿੰਦਾ ਕਿ ਪ੍ਰਾਈਵੇਟਾਈਜੇਸ਼ਨ ਵਧੀਆ, ਕਿਉਂਕਿ ਬਿਜ਼ਨਸ ਦੇ ਵਿੱਚ ਫਿਰ ਮੈਂ ਵੀ ਲੁੱਟਦਾ ਨਾ ਲੋਕਾਂ ਨੂੰ ਅੱਗੇ ਰੇਟ ਵਧਾ ਕੇ, ਜਾਂ ਕਹਿ ਲਓ ਕੁੱਲ ਮਿਲਾ ਕੇ ਹੁਣ ਜੋ ਵੀ ਹੋ ਰਿਹਾ ਵੀ ਕੀ ਕਹੀਏ, ਬਸ ਸਾਇਲੈਂਟ ਰੈਂਚ ਹੀ ਭਲਾ ਹੈ। ਕਿਉਂਕਿ ਆਪਣੇ ਉੱਤੇ ਆਉਂਦੀ ਹੈ ਫਿਰ ਤਾਂ ਇਹ ਲੱਗਦਾ ਹੈ। ਜਿਹਦਾ ਪ੍ਰਾਈਵੇਟ ਹਸਪੀਟਲ ਹੈ ਉਹ ਵਧੀਆ ਨਜ਼ਾਰੇ ਲੈ ਰਿਹਾ, ਪ੍ਰਾਈਵੇਟ ਸਕੂਲ ਹੈ ਜਿਹਦਾ ਨਜ਼ਾਰੇ ਲੈ ਰਿਹਾ। ਸਰ ਤੁਹਾਡਾ ਪ੍ਰਾਈਵੇਟ ਇੰਸਟੀਚਿਊਟ ਹੈ, ਤੁਸੀਂ ਚਲੋ ਮੈਂ ਵੀ ਮਜ਼ੇ ਲੈ ਰਿਹਾ ਹਾਂ ਥੋੜ੍ਹੇ, ਪਰ ਬੱਚੇ ਉਹ ਬਾਕੀ ਬੰਦਿਆਂ ਦਾ ਕੀ ਕਰੀਏ, ਬਾਕੀ ਬੰਦਿਆਂ ਬਾਰੇ ਵੀ ਸੋਚੋ। ਬਿਜ਼ਨਸਮੈਨ ਠੀਕ ਹੈ, ਬਿਜ਼ਨਸ ਗਰਲ ਵੀ ਠੀਕ ਹੋ ਸਰ, ਚਲੋ ਬਿਜ਼ਨਸ ਵਾਲੇ ਸਾਰੇ ਬੰਦੇ ਠੀਕ ਨੇ। ਕੁੱਲ ਮਿਲਾ ਕੇ LPG ਪੋਲਿਸੀ ਕਿਸੇ ਹੱਦ ਤੱਕ ਆਪਣੇ ਟਾਈਮ 'ਚ ਠੀਕ ਰਹੀ, ਕੰਪਲਜਨ ਸੀ, ਜ਼ਰੂਰੀ ਸੀ, ਵਧੀਆ ਸੀ, ਲੇਕਿਨ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਅਸੀਂ ਆਪਣੇ ਆਪ ਨੂੰ ਬਰਬਾਦ ਕਰ ਲਈਏ, ਸਮਰਪਿਤ ਕਰ ਲਈਏ ਕਿਸੇ ਵੀ ਦੂਸਰੇ ਦੇ ਪ੍ਰਤੀ। ਅਸੀਂ ਆਪਣੇ ਆਪ ਨੂੰ ਇੰਨਾ ਸਮਰਪਿਤ, ਇੰਨਾ ਥੱਲੇ ਨਹੀਂ ਸੁੱਟਿਆ। ਅਸੀਂ ਹਲੇ ਵੀ ਇੰਟਰਨੈਸ਼ਨਲ ਮਾਰਕੀਟ 'ਚ ਆਪਣੇ ਆਪ ਨੂੰ ਇੱਕ ਸਟੈਂਡਰਡ ਮੇਨਟੇਨ ਕੀਤਾ। ਅਸੀਂ ਈਸਟ ਇੰਡੀਆ ਵਰਗੀ ਕੰਪਨੀ ਨੂੰ ਦੁਬਾਰਾ ਇੰਡੀਆ 'ਚ ਨਹੀਂ ਆਉਣ ਦਿੱਤਾ, ਜਾਂ ਉਸ ਲੈਵਲ ਤੱਕ ਅਸੀਂ ਆਪਣਾ ਕੰਟਰੋਲ ਇੰਡੀਆ ਦਾ ਨਹੀਂ ਦਿੱਤਾ। ਲੇਕਿਨ ਕੁੱਲ ਮਿਲਾ ਕੇ ਬੱਚੇ ਹੁਣ ਮੋਦੀ ਸਾਹਿਬ ਕਰ ਹੀ ਰਹੇ ਨੇ, ਕਹਿੰਦੇ ਅੰਬਾਨੀ ਅੰਡਾਨੀ ਨੂੰ ਸਾਰਾ ਕੁਝ ਦੇ ਦਿਓ। ਕਿਆ ਬਾਤ ਹੈ, ਕਿੰਨੀ ਦੇਰ ਹੋ ਗਈ ਧਰਨੇ ਨੂੰ। ਇਹ ਗੱਲ ਲਿਖੀ ਹੋਈ ਗਲਤ ਹੋ ਗਈ, ਕਿਉਂਕਿ ਬੁੱਕ ਵਿਚਾਰੀ ਪੁਰਾਣੀ ਹੈ, ਵਿਚਾਰੀ 17-18 'ਚ ਬਣੀ ਹੋਣੀ ਆ। ਹੁਣ ਕਰੋਨਾ ਲਿਆ, ਇਹ ਕਹਿੰਦੇ ਨਹੀਂ ਜੀ ਅਸੀਂ ਆਪਣੀ ਇਕਨੋਮਿਕ ਇੰਟਰਸਟ ਨਾਲ ਕੰਪਰੋਮਾਈਜ਼ ਕਰ ਰਹੇ ਹਾਂ। ਅਸੀਂ ਫੋਰਨਰਸ ਨੂੰ, ਚੱਲ ਫੋਰਨਰ ਨੂੰ ਨਹੀਂ ਦੇ ਰਹੇ, ਇੰਡੀਅਨਸ ਨੂੰ ਦੇ ਰਹੇ ਹਾਂ। ਔਰ ਜਨਾਬ ਕਈ ਬੇਵਕੂਫ ਲੋਕ ਕਹਿੰਦੇ ਨੇ, ਚਲੋ ਮੈਂ ਹੁਣ ਨਹੀਂ ਗੱਲ ਕਰਦਾ ਇਹ ਚੀਜ਼, ਬਾਅਦ 'ਚ ਦੱਸੂਗਾ ਕੀ ਕਹਿੰਦੇ ਬੇਵਕੂਫ ਲੋਕ। ਵੀ ਮਸਟ ਹੀ ਕੁੱਲ ਮਿਲਾ ਕੇ ਬੱਚੇ ਸਾਨੂੰ ਮਤਲਬ ਉਹ ਟਾਈਮ ਨਹੀਂ ਲੈ ਕੇ ਆਉਣਾ ਚਾਹੀਦਾ ਜਦੋਂ ਕੰਪਨੀਆਂ ਦੇਸ਼ ਨੂੰ ਚਲਾਉਣ, ਮਲਟੀਨੈਸ਼ਨਲ ਕੰਪਨੀਆਂ, ਪਰ ਉਹ ਟਾਈਮ ਆ ਰਿਹਾ। ਅਸੀਂ ਚਲੋ ਬੱਚੇ ਬਸ ਫਾਈਨਲੀ ਇਹ ਚੈਪਟਰ ਖਤਮ ਹੋ ਗਿਆ। ਤੁਸੀਂ ਇਹ ਕਹੋਗੇ ਬਹੁਤ ਲੰਬੀ ਵੀਡੀਓ ਬਣਾਤੀ ਸਰ ਨੇ, ਇਹਨੂੰ ਸਪਲਿਟ ਕਰ ਲਿਓ ਬੱਚੇ, 4 ਜਾਂ 3 ਪਾਰਟ ਸਪਲਿਟ ਕਰ ਲਿਓ, ਠੀਕ ਹੈ। ਅਗਲੀ ਵੀਡੀਓ ਤੱਕ ਲਈ ਬਹੁਤ ਬਹੁਤ ਨਮਸਕਾਰ। ਤੁਹਾਡਾ ਆਪਣਾ ਵਰੁਣ VMP ਕਮਰਸ ਹਾਊਸ ਤੋਂ, ਠੀਕ ਹੈ। ਚੈਪਟਰ अपना कंप्लीट हो चुका है वैसे, ठीक है। क्वेश्चन पूछ लियो बच्चे जो कोई ना बच्चे, ठीक है। थैंक यू।